मैं क्या सोने हो? रेडियो चन प्रदेशी दे माण मत्ते श्रोते स्वागत करदे आं तुहाडा रेडियो चन प्रदेशी दी पंजाबी सत्त दे विच। मैं हां तुहाडा दोस्त ते होस्ट सरवण सिंह ठवाणा, अमेरिका दी विंडी ते ठंडी सिटी शिकागो तों। हजे तक ठंडी आ जी, भावे भारत दे विच गर्मी बहुत है, पंजाब दे विच काफी गर्मी वध चुकी है, मौसम बदल चुकिया, मौसम इधरले पासे बदल रहा है। पर कहिंदे ने मैक्सिको वैदर है साडे कोल, कई वारी इह ठंड कई वारी गर्मी, कोई पता नहीं कदे धुप कदे छां। सो दोस्तो अज दे प्रोग्राम दे विच पहले हिस्से दे विच संतोख सिंह गिल साडे नाल नहीं होणगे, उन्हां दी जगह प्रोफेसर रण सिंह धालीवाल पंजाबी यूनिवर्सिटी दे जिहड़े के माहर ने, काफी अर्थशास्त्री भी ने ते पोलीटिकली भी जिहड़े उन्हां दी पड़ी पकड़ है बहुत गल्लां दे विच, यूनिवर्सिटी दे विच लंबा समां उन्हां ने पूरी सेवा निभाई है। ते इक अजिहे मुद्दे दे नाल तुहाडी अज सांझ पावांगे जिस दी सानू आस कदे नहीं सी हो सकती, जिदा दे हुण हालात पैदा हो रहे ने, जिस तरीके दे नाल भारत दे विच खास करके इलैक्शनां दे दिनां दे विच जिहड़े ने हर रोज नवी नवी तरीके नवी नवी जिहड़ी पहुंच अपनाई जा रही है सियासी पार्टियां दे वल्लों, इसे तरह आम जीवन पद्धर है जिहड़ा ओह वी जिहड़ा आम अपने बंदे दे अपने आप तों जिहड़ा थिरकदा लगदा। ते करोना दा वी बहुत भारी प्रकोप जिहड़ा भारत समुचे दे विच चल रहे है। सो प्रोफेसर साहब साडे नाल जुड़ चुके ने, लैके आउने तुहाडे नाल। प्रोफेसर साहब बहुत बहुत शुक्रिया, बहुत बहुत धन्नवाद, की हाल चाल ने तुहाडे? धन्नवाद जी, सारे श्रोतियां नूं सत श्रीकाल जी, धन्नवाद तुहाडा वी जी। प्रोफेसर साहब जे आपां अज गल करिए जे किसानी घोल दी, किसानां दा जिहड़ा घोल है हुण 4 महीने तों उत्ते हो चुके ने, साडी भारत दी सेंटर दी सरकार दे कन्नां ते जूं नहीं सरक रही, भावे 5 सूबयां दे विच इलैक्शन भी चल रही है। कई ए सोचदे ने शायद जिवें जे इलैक्शन दे जिहो जिहे रिजल्ट आउणगे ओहदे मगरों सरकार दा रुख बदल सकदा है, पर जिहड़े किसानी लीडर ने ओह अपनी जगह अड़े होए ने, बड़ी शांतमई तरीके दे नाल जिहड़ा घोल है हुण तक इस मुकाम ते पहुंचे है। बहुत ही सुलझे हुए लीडर राकेश टकैत जी, जिन्हां ने हुण कल्ली दिल्ली दे बार्डरां तक नहीं अपने आप नूं भारत दे वख वखरे सूबयां दे विच जा के किसानां नूं जगाउण दी कोशिश कीती है। राजस्थान दे विच वी जदों गए सी उहनां दी कार ते हमला होया, गुजरात दे विच हुण जा के इक वखरे तरीके दे नाल किसानां नूं उहनां ने जगाया है। ते जिहड़ा कि बीजेपी दा अपना बीजेपी प्रधान सूबा है ते होर कई सूबयां दे विच वी इस तरीके दे नाल ओह गए ने, पहुंचे ने वख वखरे लीडर जिहड़े सारे ने। ਤੇ ਕਿਵੇਂ ਲੈਂਦੇ ਹੋ ਤੁਸੀਂ ਇਸ ਕਿਸਾਨੀ ਘੋਲ ਨੂੰ ਤੇ ਸਰਕਾਰ ਦੀਆਂ ਨੀਤੀਆਂ ਨੂੰ ਕਿਵੇਂ ਲੈਂਦੇ ਹੋ? ਦੇਖੋ ਇਹ ਹੈ ਜੀ, ਇੱਕ ਤੇ ਅੰਤਰਰਾਸ਼ਟਰੀ ਪੱਧਰ ਤੇ ਹੀ ਜਿਹੜਾ ਅੰਤਰਰਾਸ਼ਟਰੀ ਕਾਰਪੋਰੇਟ ਜਗਤ ਹੈ, ਪਿਛਲੇ ਸਮੇਂ ਚ ਆਪਾਂ ਦੇਖਿਆ ਉਹ ਹਥਿਆਰਾਂ ਚ ਪੈਸੇ ਕਮਾਉਂਦਾ ਸੀ, ਹੁਣ ਉਹਨੇ ਆਪਣਾ ਸਟ੍ਰੈਟਜੀ ਬਦਲ ਲਈ ਹੈ, ਹੁਣ ਉਹ ਚਾਹੁੰਦਾ ਹੈ ਕਿ ਮੈਂ ਰਿਟੇਲ ਚ ਜਿਹੜੇ ਇਸ ਤਰ੍ਹਾਂ ਦੇ ਸ਼ੋਭੇ ਨੇ, ਇਸ ਤਰ੍ਹਾਂ ਦੇ ਮਜ਼ਮੂਨ ਨੇ, ਇਨ੍ਹਾਂ ਚ ਪੈਸੇ ਕਮਾਵਾਂ, ਖੇਤੀਬਾੜੀ ਵਾਲਾ ਏਰੀਆ ਵੀ ਪ੍ਰੋਸੈਸ ਫੂਡ ਵੀ ਆ ਜਾਂਦਾ ਉਹਦੇ ਵਿਚ। ਜੀ ਜੀ, ਉਹਦੇ ਕਰਕੇ ਕੱਲੇ ਹਿੰਦੁਸਤਾਨ ਚ ਨੀ, ਸਾਰੀਆਂ ਸਰਕਾਰਾਂ ਚ ਇਹ ਆਲਮੀ ਦੁਨੀਆਂ ਦਾ ਮਸਲਾ, ਕੱਲੇ ਹਿੰਦੁਸਤਾਨ ਚ ਤਾਂ ਜਾਂ ਪੰਜਾਬ ਦਾ ਤਾਂ ਜਾਣ ਬੁੱਝ ਕੇ ਸਾਡੀ ਸਰਕਾਰ ਬਣ ਰਹੀ ਹੈ। ਇਹਨੂੰ ਇੱਕ ਗੱਲ ਮੈਂ ਦੱਸਦਾ ਕਿ ਜੇ ਆਪਾਂ ਪੁਰਾਣਾ ਇਤਿਹਾਸ ਤੇ ਝਾਤ ਮਾਰੀਏ, ਕਿਸਾਨੀ ਘੋਲ ਕਦੇ ਵੀ ਫੇਲ ਨਹੀਂ ਹੋਇਆ, ਬਿਲਕੁਲ ਉਤਾਰ ਚੜਾਉਂਦੇ ਰਹਿਣਗੇ, ਕਦੇ ਨੀਵਾਂ ਕਦੇ ਉੱਚਾਈ ਹੁੰਦਾ ਸੰਘਰਸ਼ ਦੇ ਵਿੱਚ, ਕਦੇ ਵਾਢੀ ਦਾ ਸੀਜ਼ਨ ਆ ਗਿਆ, ਕਦੇ ਰੇਨੀ ਸੀਜ਼ਨ ਆ ਗਿਆ, ਕਦੇ ਕੋਈ ਹੋਰ ਗੱਲ ਹੋ ਗਈ, ਕਦੇ ਘੋਲ ਨੂੰ ਬਦਨਾਮ ਕਰਨ ਚ ਸਰਕਾਰ ਕਾਮਯਾਬ ਹੋ ਗਈ, ਪਰ ਮੈਨੂੰ ਨੀ ਲੱਗਦਾ ਇਹ ਘੋਲ ਨੇ ਫੇਲ ਨੀ ਹੋਣਾ, ਇਹ ਘੋਲ ਨੇ ਆਪਣੇ ਸਪੀਡ ਨਾਲ ਚੱਲੀ ਜਾਣਾ ਤੇ ਅਲਟੀਮੇਟਲੀ ਸਰਕਾਰ ਨੂੰ ਕਿਸਾਨਾਂ ਨਾਲ ਕੁਛ ਸਮਝੌਤੇ ਤੇ ਆਉਣਾ ਪੈਣਾ, ਮੈਨੂੰ ਇਹ ਲੱਗਦਾ ਜੀ, ਕਿਉਂਕਿ ਕਿਸਾਨ ਬੜੇ ਠੰਡੇ ਤਰੀਕੇ ਨਾਲ ਬਹੁਤ ਆਪਦੇ ਠੀਕ ਤਰੀਕੇ ਨਾਲ ਲਾਮਬੰਦ ਕਰਨ ਚ ਕਾਮਯਾਬ ਹੋਏ ਨੇ। ਤੇ ਦੂਸਰਾ ਨਾ, ਆਮ ਲੋਕਾਂ ਨੂੰ ਇਹ ਬਿਲਕੁਲ ਕਲੀਅਰ ਹੈ ਕਿ ਕਿਸਾਨਾਂ ਨੇ ਸਮੇਂ ਸਮੇਂ ਤੇ ਕਲੀਅਰ ਕੀਤਾ ਕਿ ਸਾਡਾ ਕੋਈ ਰਾਜਨੀਤਿਕ ਏਜੰਡਾ ਨਹੀਂ ਹੈ। ਕਈ ਵਾਰੀ ਉਹਨਾਂ ਨੂੰ ਬਦਨਾਮ ਕੀਤਾ ਜਾਂਦਾ ਵੀ ਉਹ ਰਾਜਨੀਤੀ ਜਾਣਾ ਚਾਹੁੰਦੇ ਨੇ, ਫਲਾਉਣਾ ਚਾਹੁੰਦੇ ਨੇ, ਪਰ ਉਹਨਾਂ ਨੇ ਹਾਲੇ ਤੱਕ ਬਹੁਤ ਕਲੀਅਰ ਕੀਤਾ ਹੈ। ਹਾਂ, ਇਹਦਾ ਰਾਜਨੀਤੀ ਤੇ ਅਸਰ ਜ਼ਰੂਰ ਹੋਊਗਾ, ਇਹ ਨੀ ਮੈਂ ਜਿੱਦਾਂ ਜਿੱਦਾਂ ਰਾਜਨੀਤੀ ਤੇ ਅਸਰ ਨਹੀਂ ਹੋਏਗਾ, ਅਸਰ ਤਾਂ ਜ਼ਰੂਰ ਹੋਏਗਾ ਰਾਜਨੀਤੀ ਦੇ, ਔਰ ਉਸ ਕਿਸਮ ਦੀ ਜਿਹੜੀ ਸਿਚੁਏਸ਼ਨ ਹੈ ਉਹ ਚ ਜਿਹੜੀ ਸਮੇਂ ਦੀ ਸਰਕਾਰ ਹੈ ਉਹਨੂੰ ਡਰ ਵੀ ਪੈਦਾ ਹੋਇਆ ਔਰ ਉਹ ਡਰ ਚੋਂ ਬੁਖਲਾਟ ਚ ਵੀ ਹੈ।
असल च जिहड़ा मैनू यह लग रहा है कि इहदे विच जिहड़ी एक वड्डी प्रॉब्लम यह आ रही है कि कांग्रेस वांगू जिवें इंदिरा गांधी ने परसनैलिटी कल्ट दे विच परसनैलिटी अपनी इन्नी डिवेलप कर ली सी कि एक बारी उत्थों दे जिहड़े कांग्रेस दे प्रधान सी मिस्टर बरुआ उहने कहा सी तुहाडे याद होएगा इंदिरा इज इंडिया इंडिया इज इंदिरा बिल्कुल हुण मोदी है तो मुमकिन है कोई बड़ा यह नारे फर्क नहीं है कि बनाता कि मोदी जी ने जेड़े उ बीजेपी ने ते बीजेपी ही मोदी है ते ही सारे भारत नूं है नी सो चीज का नुकसान कांग्रेस ने भी भुगते है ते मैनूं लगता है समय दे ठीक है अज दी हालात सानूं लगता है कि सारा कुछ ठीक है मोदी का अपना ग्रिप है पार्टी ते पर समय नाल जो एक बंदे की पार्टी हो जाती है एक बंदा चिर स्थाई नहीं रह सकता वह पार्टियां नूं समय समय से नुकसान भी उठाना पैना है इस करके किसानी घोल है जिहड़ा उहनूं इस तरह समझ लेना कि वह जी मठा हो गया ढिला हो गया हां हो सकता है गिणती की है गल कदे दो घट गए कदे वध गए पर जिस किस्म नाल उन्होंने एक्टिविटी चलाईयां ने इन्ने दिन उन्होंने सैलीब्रेशन दे विच कदे हिंदुस्तान जाम कदे जड़े कारपोरेट घराणियां लई वखरा प्रोग्राम शहीदां लई वखरा प्रोग्राम पंचायत रैलियां पंचायतां वो वखरा प्रोग्राम क्योंकि अल्टीमेटली जिहड़े मोबिलाइज्ड लोग ने जिहड़े भी लोग इस संग्राम लई इस घोल लई उत्तेजित ने जां अगां वधू आके रोल निभा रहे ने लोग कोई हुंदे ने इस करके उह कदे इधरलियां रैलियां च विचारे नूं आउणा पैंदा कदे उधरलियां रैलियां च जाणा पैंदा इहदा इही कारण है बाकी भी ये घोल जिहड़ा चल रहा है जिवें तुसीं पहलां ही कहा कि आ जिहड़ियां तीन चार स्टेटां दे विच चोणां होण लगियां ने पंज स्टेटां इह चोणां दे रिजल्ट की आउंदे ने इहदा जरूर इस ते असर जरूर पएगा घोल ते सरकार की सोचदी है किवें की परफॉर्मेंस आउंदी है सरकार दी इह चीज किते ना किते किन्ना तय करेगी इह समां दसेगा तय जरूर करेगी पर मैं इह कहना कि किसानी घोल पूरे सिखरां ते है सही दिशा च चल रहे हैं हाले इस तरह की मतलब रिजल्ट कढ़ने के वो ढिला हो गया एवं समय तो पहला दी गल है हाँ बिल्कुल गल तुहाडी सही है पर जिस तरीके दे नाल जिवें किसान आगुआं दे उत्ते हमले कराए जा रहे ने राकेश टकैत जी की कार जिहड़ी आ उहदे उहनूं भन्न तोड़ कीती गई है राजस्थान दे विच ते होर कई जगह दे उत्ते कई बीजेपी आगुआं ने जिहड़े ने जां पहाड़े दे खरीदे हुए बंदिआं ने इस घोल नूं मठा पाउण दे लई कोशिशां कीतियां जा रहियां ने इह आउण वाले समें च किदां दे रंग दिखाई देणगे इस इलैक्शन तों मगरों इहदे विच इह है कि देखो इह आपां सारे समझदे हां कि जदों भी किसे इस तरह दे संघर्ष दे विच हिंसा आ जांदी है वायलेंस हुंदी है तां उदों इस किसे भी घोल नूं सट वजदी है शांतमई घोल कामयाब हुंदा है संघर्ष इहदे विच बीजेपी की चाल भी हो सकती है कि इस तरह जान बुझ के वह किसानां नूं प्रवोक करन प्रोवोकेशन चो जिहड़े उत्तेजित किसान ने जां नौजवान ने जां जिहड़े किसानी दे काडर नाल नहीं जुड़े लोग उह उत्तेजित हो के किसानां दे मुद्दिआं नूं इह समझदे होए कि इह मुद्दे बड़े सही ने ਉਹ ਤੇਜ਼ਤਾ ਵਿੱਚੋਂ ਆਪਣੇ ਨਾਲ ਕਿਸਾਨਾਂ ਦੇ ਸੰਘਰਸ਼ ਨਾਲ ਜੁੜੇ ਨੇ ਉਹ ਕਿਤੇ ਇਸ ਤਰ੍ਹਾਂ ਦੀ ਗਲਤੀ ਕਰ ਜਾਂਦੇ ਨੇ ਤੇ ਉਹਦਾ ਫਾਇਦਾ ਸਰਕਾਰਾਂ ਲੈਂਦੀਆਂ ਨੇ ਇਸੇ ਕਰਕੇ ਹੈ ਕਿ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਵੀ ਜਿਹੜੀ ਉਹ ਘਟਨਾ ਹੋਈ ਹੈ ਉਤੇਜਿਤ ਹੋਏ ਲੋਕਾਂ ਨੇ ਉਹ MLA ਨੂੰ ਘੇਰ ਲਿਆ ਉਹਦੇ ਕੱਪੜੇ ਉਤਾਰਤੇ ਤੇ ਉਹਨੂੰ ਵੱਡਾ ਇਸ਼ੂ ਬਣਾ ਕੇ ਉਹਨਾਂ ਨੂੰ ਇੱਕ ਮੌਕਾ ਮਿਲਦਾ ਕਿ ਆਪਾਂ ਵੀ ਬਰਾਬਰ ਹਮਲੇ ਕਰੋ ਜਦੋਂ ਉਹ ਬਰਾਬਰ ਹਮਲੇ ਕਰਦੇ ਨੇ ਉਹਨਾਂ ਦੀ ਸਪੋਰਟ ਤੇ ਸਾਰਾ ਜਿਹੜਾ ਤੰਤਰ ਹੈ ਪੁਲਿਸ ਹੈ ਐਡਮਿਨਿਸਟ੍ਰੇਸ਼ਨ ਹੈ ਪ੍ਰਸ਼ਾਸਨ ਹੈ ਉਹ ਸਰਕਾਰ ਦੀ ਸਪੋਰਟ ਤੇ ਆ ਜਾਂਦਾ ਤੇ ਉਹਦੇ ਨਾਲ ਉਹ ਅੰਦੋਲਨ ਕੁਚਲਣ ਦੀ ਜਿਹੜੀ ਤਾਕਤ ਨਾਲ ਕੁਚਲਣ ਦੀ ਜਿਹੜੀ ਨੀਤੀ ਹੈ ਉਹਨੂੰ ਆਪਣਾ ਰੂਪ ਦਿੰਦਾ ਉਹਦੇ ਨਾਲ ਕਿਤੇ ਨਾ ਕਿਤੇ ਧੱਕਾ ਵੱਜਦਾ ਅੰਦੋਲਨ ਨੂੰ ਇਸ ਵਿੱਚ ਕੋਈ ਸ਼ੱਕ ਨਹੀਂ ਹੈਗੀ ਪਰ ਐਸੀ ਗੱਲ ਨਹੀਂ ਕਿ ਜਿਹੜੇ ਸਾਡੇ ਕਿਸਾਨੀ ਲੀਡਰ ਨੇ ਟਕੈਤ ਵੀ ਰਾਜੇਵਾਲ ਵੀ ਈਵਨ ਜਿਹੜੇ ਸਾਰੇ ਲੀਡਰ ਬਹੁਤ ਹੀ ਜ਼ਿੰਮੇਵਾਰੀ ਨਾਲ ਤੇ ਸ਼ਾਂਤਮਈ ਤਰੀਕੇ ਨਾਲ ਇਸ ਘੋਲ ਤੋਂ ਵਿਚਰ ਰਹੇ ਨੇ ਮਤਲਬ ਇਹ ਆਪਦੇ ਆਪ ਤੇ ਇਹ ਵੱਡਾ ਵਰਤਾਰਾ ਤੁਸੀਂ ਦੇਖੋ ਨਾ ਇੰਨੀਆਂ ਜਥੇਬੰਦੀਆਂ ਇੱਕ ਪ੍ਰੋਗਰਾਮ ਤੇ ਇਕੱਠੀਆਂ ਹੋ ਕੇ
ਇੰਨਾ ਲੰਮਾ ਸਮਾਂ ਜੇ ਚੱਲ ਰਹੀਆਂ ਨੇ ਇਹਦਾ ਮਤਲਬ ਸਰਕਾਰ ਫੁੱਟਬਾਲ ਚ ਕਾਮਯਾਬ ਦੀ ਹੋਈ ਨਹੀਂ ਪੈਂਦੀ ਹੈ ਜਥੇਬੰਦੀਆਂ ਚੋਂ ਕਿਸੇ ਨਾ ਕਿਸੇ ਜਥੇਬੰਦੀ ਨੂੰ ਸਰਕਾਰ ਖਰੀਦ ਕੇ ਉਕਸਾ ਕੇ ਉਹ ਵਰਤ ਸਕਦੀ ਸੀ ਇਸ ਮਸਲੇ ਚ ਸਰਕਾਰ ਹਾਲੇ ਕਾਮਯਾਬ ਨਹੀਂ ਹੋਈ ਸਰਕਾਰ ਨੂੰ ਮੂੰਹ ਨੀ ਖਾਣੀ ਪਈ ਹੈ ਹਾਂ ਇਹ ਜ਼ਰੂਰ ਹੈ ਕਿ ਆਪਣੀਆਂ ਰਾਜਨੀਤਿਕ ਪਾਰਟੀਆਂ ਦੇ ਸਮੇਂ ਸਮੇਂ ਤੇ ਦੋਸ਼ ਲੱਗਦੇ ਨੇ ਜਿਹੜੀਆਂ ਉਹਦੀਆਂ ਕਦੇ ਭਾਈਵਾਲੀ ਚ ਸੀਗੀਆਂ ਕਦੇ ਨਹੀਂ ਉਹਨਾਂ ਦੇ ਹਾਲੇ ਵੀ ਇਹ ਦੋਸ਼ ਲੱਗਦੇ ਨੇ ਉਹ ਕਿਸੇ ਵੀ ਵੇਲੇ ਉਹ ਯੂ ਟਰਨ ਲੈ ਸਕਦੇ ਨੇ ਪਰ ਕਿਸਾਨ ਬੜੀ ਸਿਆਣਪ ਨਾਲ ਉਹਨਾਂ ਤੇ ਭਰੋਸਾ ਨਹੀਂ ਕਰ ਰਹੇ ਉਹ ਕੋਈ ਵੀ ਪਾਰਟੀ ਹੋਵੇ ਜਿਹੜੀ ਕੱਲ ਉਹਨਾਂ ਨਾਲ ਭਾਈਵਾਲ ਸੀ ਅੱਜ ਨਹੀਂ ਜਾਂ ਜਿਹੜੀ ਅੱਜ ਵਿਰੋਧੀ ਵੀ ਹੈ ਇਹਦਾ ਵੀ ਕੋਈ ਪਤਾ ਨਹੀਂ ਕਿਉਂਕਿ ਜਿਹੜਾ ਇਹ ਇਸ ਤਰ੍ਹਾਂ ਦੀਆਂ ਗੱਲਾਂ ਨੇ ਸਿਆਸੀ ਲੋਕ ਆਪਣੀਆਂ ਸਿਆਸੀ ਚਾਲਾਂ ਦੇ ਵਿੱਚ ਕਦੇ ਵੀ ਕਿਸੇ ਨੂੰ ਫਸਾ ਲੈਂਦੇ ਹੁੰਦੇ ਨੇ ਜਿਹੜੀ ਮਰਜ਼ੀ ਸਿਆਸੀ ਪਾਰਟੀ ਦੇ ਹੋਣ ਪਰ ਹਾਲੇ ਤੱਕ ਜਿਹੜਾ ਬੜਾ ਇਹਨਾਂ ਨੇ ਸਿਆਣਪ ਦਾ ਸਬੂਤ ਦਿੱਤਾ ਕਿਸੇ ਉਹਨਾਂ ਦੀ ਚਾਲ ਚ ਫਸਣ ਲਈ ਕਿਉਂਕਿ ਇੱਕ ਤਾਂ ਉਹ ਜਿਹੜਾ ਇਹ ਏਜੰਡਾ ਬੜਾ ਕਲੀਅਰ ਹੈ ਉਹਨਾਂ ਦਾ ਕਿ ਸਾਡੀ ਕੋਈ ਸਿਆਸੀ ਸੰਸਥਾ ਹਥਿਆਉਣ ਦਾ ਸਾਡੀ ਕੋਈ ਨੀਤੀ ਨਹੀਂ ਹੈਗੀ ਇਹਦਾ ਕੱਲੀ ਬੀਜੇਪੀ ਤੇ ਅਟੈਕ ਕਰਨਾ ਉਹ ਕੁਦਰਤੀ ਹੈ ਕਿਉਂਕਿ ਜਿਹੜੀ ਰਾਜ ਸੱਤਾ ਚ ਹੋਏਗੀ ਪਾਰਟੀ ਮੇਨ ਅਟੈਕ ਤਾਂ ਉਸੇ ਤੇ ਹੋਏਗਾ ਨਾ ਦੇਖੋ ਇਹਦੇ ਇਹਦੇ ਵਿੱਚ ਤਾਂ ਕੋਈ ਦੋ ਰਾਇਆ ਨਹੀਂ ਮਤਲਬ ਇਹ ਗੱਲ ਬੀਜੇਪੀ ਨੂੰ ਚੁਭਦੀ ਬਹੁਤ ਹੈ ਕਿ ਸਾਡੇ ਤੇ ਅਟੈਕ ਕਿਉਂ ਕੁਦਰਤੀ ਹੈ ਜਿਹੜਾ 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 ਉਹ ਸਮਰੱਥਾ ਚ ਹੈ ਇਹ ਘੋਲ ਨੂੰ ਇਹ ਮੰਗਾਂ ਮੰਨਣ ਦੀਆਂ ਜਿਹੜੀ ਜੇ ਸਮਰੱਥਾ ਤਾਂ ਬੀਜੇਪੀ ਕੋਲ ਹੈ ਨਾ ਹੁਣ ਕਾਂਗਰਸ ਜਾਂ ਹੋਰ ਕਿਸੇ ਪਾਰਟੀ ਕੋਲ ਤਾਂ ਇਹ ਸਮਰੱਥਾ ਨਹੀਂ ਹੈਗੀ ਸੋ ਇਸ ਕਰਕੇ ਇਹ ਘੋਲ ਜਿਹੜਾ ਮੈਨੂੰ ਫਿਰ ਮੈਂ ਕਹਿਣਾ ਕਿ ਇਹ ਬਿਲਕੁਲ ਸਹੀ ਦਿਸ਼ਾ ਸਹੀ ਦਸ਼ਾ ਚ ਜਾ ਰਿਹਾ ਹੈ ਸਹੀ ਦਿਸ਼ਾ ਤੇ ਸਹੀ ਦਿਸ਼ਾ ਤੇ ਦਸ਼ਾ ਵੱਲ ਜਾ ਰਿਹਾ ਹੈ ਵੱਡੀ ਗੱਲ ਹੈ ਤੁਹਾਡੀ ਇਹ ਪਰ ਜਿਵੇਂ ਕਿ ਅੱਜ ਦੀ ਜਿਹੜੀ ਮੇਜਰ ਖ਼ਬਰ ਵੀ ਆਈ ਭਾਜਪਾ ਦੇ ਆਗੂ ਨੇ ਕਮਲਜੀਤ ਸਿੰਘ ਚਾਵਲਾ ਜਿਹੜੇ ਕਿ ਐਸਸੀ ਵਿੰਗ ਦੇ ਸਾਬਕਾ ਪ੍ਰਧਾਨ ਵੀ ਰਹੇ ਨੇ ਉਹਨਾਂ ਨੇ ਵੀ ਕਿਸਾਨੀ ਘੋਲ ਦੀ ਜਿਹੜੀ ਜਿਹੜੀ ਹਮਾਇਤ ਹੈ ਜਿਹੜੀ ਉਹ ਕਰ ਦਿੱਤੀ ਹੈ ਤੇ ਉਹਦੇ ਨਾਲ ਇਹਦਾ ਵੀ ਫਰਕ ਮਿਲਿਆ ਕਿਉਂਕਿ ਉਹਨਾਂ ਨੇ ਕਿਹਾ ਵੀ ਸਰਕਾਰ ਦੇ ਖੇਤੀ ਸਬੰਧੀ ਫੈਸਲੇ ਕਿਸਾਨਾਂ ਮਜ਼ਦੂਰਾਂ ਤੇ ਆੜ੍ਹਤੀਆਂ ਸਣੇ ਹਰ ਵਰਗ ਨੂੰ ਨੁਕਸਾਨ ਪਹੁੰਚਾਉਣਗੇ ਜਿੱਥੇ ਤੱਕ ਇਹ ਕਿਸਾਨੀ ਘੋਲ ਦੇ ਵਿਚ ਇਕ ਸਿਆਸੀ ਜਿਹੜਾ ਰੰਗ ਦੇਖਣ ਨੂੰ ਮਿਲਿਆ ਚਾਹੇ ਬੰਗਾਲ ਦੀ ਗੱਲ ਕਰ ਲੋ ਚਾਹੇ ਕਰਨਾਟਕਾ ਦੀ ਗੱਲ ਕਰ ਲੋ ਤਮਿਲਨਾਡੂ ਦੀ ਗੱਲ ਕਰ ਲੋ ਜਾਂ ਆਸਾਮ ਦੀ ਉਥੇ ਵੀ ਕਿਸਾਨਾਂ ਨੇ ਇਨ੍ਹਾਂ ਇਲੈਕਸ਼ਨਾਂ ਤੋਂ ਪਹਿਲਾਂ ਆਪਣੇ ਜਾ ਕੇ ਰੈਲੀਆਂ ਕੀਤੀਆਂ ਨੇ ਉਥੇ ਮੰਚ ਸਜਾਏ ਨੇ ਤੇ ਨਾਲ ਦੀ ਨਾਲ ਹੀ ਗੁਜਰਾਤ ਦੇ ਵਿਚ ਜਿਸ ਤਰੀਕੇ ਦੇ ਨਾਲ ਟਕੈਤ ਜੀ ਨੇ ਉਥੇ ਆਪਣੀ ਰੈਲੀ ਕੀਤੀ ਆ ਉਥੇ ਦੇ ਕਿਸਾਨਾਂ ਨੂੰ ਨਾਲ ਜੋੜਿਆ ਤੇ ਉਹ ਵੀ ਆਪਣੇ ਆਪ ਦੇ ਵਿਚ ਵੱਡੀ ਗੱਲ ਹੈ ਇਕ ਪਾਸੇ ਕੱਲੀ ਇਹ ਨਹੀਂ ਹੈ ਕੱਲੇ ਨਾਰੇ ਮਾਰ ਕੇ ਜਾਂ ਪ੍ਰੈਸ਼ਰ ਪਾ ਕੇ ਇਕੱਠ ਕਰਕੇ ਦਿਖਾਉਣਾ ਨਾਲ ਦੀ ਨਾਲ ਸਿਆਸੀ ਚਾਲ ਵੀ ਕਿਸਾਨ ਆਗੂ ਜਿਹੜੇ ਨੇ ਉਹ ਖੇਡ ਰਹੇ ਨੇ ਜਿਹਦੇ ਕਰਕੇ ਸਰਕਾਰ ਜਿਹੜੀ ਆ ਹਿੱਲੀ ਹੋਈ ਆ ਥੋੜੀ ਬਹੁਤ ਕੀ ਖਿਆਲ ਤੁਹਾਡਾ ਕਿਸਾਨਾਂ ਨੂੰ ਦੇਖੋ ਸਿਆਸੀ ਚਾਲ ਇਹਨੂੰ ਮੈਂ ਨਹੀਂ ਕਹਿੰਦਾ ਪਰ ਮੈਂ ਇਹਨੂੰ ਹੀ ਕਹਿੰਦਾ ਕਿ ਰਾਜਨੀਤਿਕ ਤੌਰ ਤੇ ਰਾਜਨੀਤਿਕ ਪਾਰਟੀ ਜਿਹੜੀ ਸੱਤਾ ਚ ਹੈ ਉਹਨੂੰ ਸੱਟ ਮਾਰਨੀ ਤਾਂ ਪਊਗੀ ਕਿਸਾਨਾਂ ਨੂੰ ਅਦਰਵਾਈਜ਼ ਕੋਈ ਵੀ ਰਾਜਨੀਤਿਕ ਪਾਰਟੀ ਜਿਹੜੀ ਕਾਬੂ ਨਹੀਂ ਆਉਂਦੀ ਹੁੰਦੀ ਤੇ ਉਹ ਜਿਹੜੀ ਸੱਟ ਮਾਰਨ ਚ ਕਿਸਾਨ ਕਾਮਯਾਬ ਹੋਏ ਨੇ ਇਹਦਾ ਇੱਕ ਹੋਰ ਜਿਹੜਾ ਇਹਦਾ ਪਹਿਲੂ ਹੈ ਜੇ ਆਪਾਂ ਇਹਨੂੰ ਥੋੜਾ ਜਿਹਾ ਧਿਆਨ ਨਾਲ ਇਹਦਾ ਵਿਸ਼ਲੇਸ਼ਣ ਕਰੀਏ ਉਹ ਇਹ ਹੈ ਕਿ ਜਿੱਥੇ ਜਿੱਥੇ ਕਿਸਾਨਾਂ ਨੇ ਵੱਡੀਆਂ ਰੈਲੀਆਂ ਕੀਤੀਆਂ ਨੇ ਉੱਥੇ ਉੱਥੇ ਜਿੱਥੇ ਕਿਤੇ ਕੋਈ ਵੀ ਆਪੋਜੀਸ਼ਨ ਪਾਰਟੀ ਆਪਣਾ ਏਜੰਡਾ ਲੈ ਕੇ ਉਹ ਕਿਤੇ ਆਪਣੀ ਰੈਲੀ ਕਰ ਰਹੀ ਹੈ ਇਹਦੇ ਨਾਲ ਜੇ ਮੈਂ ਤੁਹਾਨੂੰ ਕਹਾਂ ਪੰਜਾਬ ਚ ਵੀ ਇਹ ਉਦਾਹਰਣ ਮਿਲਦੀ ਹੈ ਮੈਂ ਇਹ ਨਹੀਂ ਹਲੇ ਕਹਿ ਰਿਹਾ ਕਿ ਬਾਦਲ ਦਲ ਹੈ ਜਿਹੜਾ ਉਹ ਬਹੁਤ ਵੱਡੀ ਗਿਣਤੀ ਚ ਕਾਮਯਾਬੀ ਵੱਲ ਵੱਧ ਰਿਹਾ ਇਸ ਤਰ੍ਹਾਂ ਦੀ ਗੱਲ ਨਹੀਂ ਮੈਂ ਕਹਿ ਰਿਹਾ ਇਹ ਧਿਆਨ ਰੱਖਣਾ ਪਰ ਜਦੋਂ ਬਾਦਲ ਦਲ ਵੀ ਰੈਲੀ ਕਰਦਾ ਜਿੱਦੇ ਦਾ ਬੀਜੇਪੀ ਤੋਂ ਬਾਹਰ ਆਇਆ ਉਸ ਦੀ ਰੈਲੀ ਵਿੱਚ ਵੀ ਭੀੜ ਗੁਜ਼ਾਰੇ ਜੋਗੀ ਭੀੜ ਕਿਸਾਨਾਂ ਜਿੰਨੀ ਭਾਵੇਂ ਨਹੀਂ ਗੁਜ਼ਾਰੇ ਜੋਗੀ ਭੀੜ ਉਹਦੀ ਰੈਲੀ ਚ ਵੀ ਆਉਣ ਲੱਗੀ ਹੈ ਇਸ ਤਰ੍ਹਾਂ ਹੀ ਪੰਜਾਬ ਤੋਂ ਬਾਹਰਲੇ ਸੂਬਿਆਂ ਵਿੱਚ ਜਿਹੜੀ ਰਾਜਨੀਤਿਕ ਪਾਰਟੀ ਬੀਜੇਪੀ ਦੇ ਪ੍ਰੋਗਰਾਮ ਦੇ ਵਿਰੁੱਧ ਬੋਲਦੀ ਹੈ ਉਹਨਾਂ ਦੀਆਂ ਰੈਲੀਆਂ ਵਿੱਚ ਵੀ ਭੀੜ ਆਉਣ ਲੱਗੀ ਹੈ ਇਹਨੂੰ ਮੈਂ ਇਹ ਸਮਝਦਾ ਕਿ ਇਹ ਬੁਖਲਾਟ ਵੀ ਬੀਜੇਪੀ ਦੇ ਵਿੱਚ ਹੈ ਇਹ ਪਹਿਲਾਂ ਤਾਂ ਇਕੱਲੇ ਕਿਸਾਨ ਸੀ ਹੁਣ ਜਿਹੜਾ ਉਹਨਾਂ ਦੇ ਉਲਟ ਉਹਨਾਂ ਦੇ ਵਿਰੁੱਧ ਰਾਜਨੀਤਿਕ ਮੰਚ ਨੇ ਉਹਨਾਂ ਤੇ ਭੀੜ ਇਕੱਠੀ ਹੋਣ ਦਾ ਮਤਲਬ ਸੰਕੇਤ ਇਹ ਹੈ ਕਿ ਬੀਜੇਪੀ ਦੀ ਜ਼ਮੀਨ ਜ਼ਿਆਦਾ ਹਿੱਲੀ ਹੈ ਪੈਰਾਂ ਹੇਠੋਂ ਉਹਨਾਂ ਦੀ ਸਿਆਸੀ ਜ਼ਮੀਨ ਹੈ ਜਿਹੜੀ ਉਹ ਖਿਸਕੀ ਹੈ ਜਿਹਦਾ ਉਹਨਾਂ ਨੂੰ ਇਹ ਮਲਾਲ ਵੀ ਹੈ ਜਿਹਦਾ ਉਹਨਾਂ ਨੂੰ ਦੁੱਖ ਵੀ ਹੈ ਔਰ ਇਸੇ ਕਰਕੇ ਉਹ ਏਦਾਂ ਦੀਆਂ ਚਾਲਾਂ ਚੱਲ ਰਹੇ ਨੇ ਕਿ ਕਿਸੇ ਤਰ੍ਹਾਂ ਇਹਨੂੰ ਰੋਕਣ ਲਈ ਕਿਸਾਨੀ ਘੋਲ ਤੇ ਹਮਲਾ ਕੀਤਾ ਜਾਵੇ ਤੇ ਦੂਸਰਾ ਉਹ ਸਟੈਂਡ ਏਡਾ ਵੱਡਾ ਲੈ ਗਏ ਨੇ ਕਿ ਅਸੀਂ ਇੱਥੇ ਮੰਨਣਾ ਹੀ ਨਹੀਂ ਕਿਉਂਕਿ ਅਸਲ ਚ ਪਿੱਛੇ ਕਾਰਪੋਰੇਟ ਘਰਾਣਿਆਂ ਦਾ ਦਬਾਓ ਹੈ
ਉਹਦੇ ਵਿੱਚ ਸਟੈਂਡ ਲੈਣ ਤੋਂ ਜੇ ਮੁੜਦੇ ਨੇ ਉਹਨਾਂ ਨੂੰ ਤਾਂ ਵੀ ਇਸ ਗੱਲ ਦੀ ਚਿੰਤਾ ਹੈ। ਉਹ ਚਿੰਤਾ ਸਭ ਤੋਂ ਵੱਡੀ ਫਿਰ ਮੈਂ ਕਹਿਣਾ ਉਹੀ ਗੱਲ ਹੈ ਜੇ ਪਾਰਟੀਆਂ ਦੇ ਵਿੱਚ ਏਦਾਂ ਹੁੰਦਾ ਜੇ ਰਾਜਨੇਤਾ ਆਉਂਦੇ ਜਾਂਦੇ ਰਹਿੰਦੇ ਨੇ ਜੇ ਕੋਈ ਨੇਤਾ ਬਦਲ ਲੈਣ ਬਦਲ ਲਿਆ ਜਾਵੇ ਤਾਂ ਉਹ ਗੱਲ ਹੋਰ ਤਰ੍ਹਾਂ ਦੀ ਬਣ ਜਾਂਦੀ ਹੈ। ਮੇਰੇ ਖਿਆਲ ਮੁਤਾਬਕ ਮੈਂ ਤੁਹਾਨੂੰ ਪ੍ਰੋਗਰਾਮ 'ਚ ਵੀ ਕਿਹਾ ਸੀ ਕਿ ਜਿਹੜਾ ਉਹ ਗਵਰਨਰ ਵਾਲਾ ਇਸ਼ੂ ਸੀ ਗਵਰਨਰ ਨੇ ਜੋ ਕੁਛ ਬੋਲਿਆ ਉਹ ਬੋਲ ਕੇ ਚੁੱਪ ਕਰ ਗਿਆ ਉਸ ਤੋਂ ਬਾਅਦ ਖੜਗੀ ਗੱਲ ਉਹ ਵੀ ਮੇਰਾ ਖਿਆਲ ਹੈ ਇਹੀ ਸੀ ਕਿ ਬਦਲਵਾਂ ਜਿਹੜਾ ਪ੍ਰਬੰਧ ਹੈ ਪੈਦਾ ਕਰਦੀ ਗਿਆ ਸੀ ਪਰ ਉਹ 'ਚ ਵੀ ਕਿਤੇ ਬੀਜੇਪੀ ਕਾਮਯਾਬ ਨਹੀਂ ਹੋਈ ਸਮਝ ਨਹੀਂ ਲੱਗੀ ਉਹ ਤੋੜ ਨਹੀਂ ਸਕੇ ਜਿਹੜਾ ਉਹ ਹਮਲਾ ਸੀ ਬਿਲਕੁਲ ਜਿਹੜੇ ਗਵਰਨਰ ਸੀਗੇ ਉਹ ਬੋਲੇ ਸੀ ਹਾਂ ਉਹ 'ਚ ਕੋਈ ਬਾਹਲੇ ਕਾਮਯਾਬ ਨਹੀਂ ਪਰ ਫਿਰ ਵੀ ਇਹ ਮੈਂ ਕਹਿਣਾ ਕਿ ਜਿਹੜਾ ਮੀਡੀਆ ਹੈ ਸਪੈਸ਼ਲੀ ਜਿਹੜਾ ਸਾਡੇ ਟੀਵੀ ਮੀਡੀਆ ਇੰਡੀਆ ਦਾ ਉਹ ਪੂਰੀ ਤਰ੍ਹਾਂ ਇੱਕ ਪਾਸੜ ਝੁੱਕ ਗਿਆ ਤੇ ਉਹ ਟੀਵੀ ਤੇ ਸਾਡੇ ਬਿਲਕੁਲ ਪ੍ਰਚਾਰ ਕਰ ਰਿਹਾ। ਮੈਂ ਵੀ ਜਦੋਂ ਟੀਵੀ ਤੋਂ ਖ਼ਬਰਾਂ ਦੇਖਦੇ ਹਾਂ ਉਹ ਤੋਂ ਬਿਲਕੁਲ ਇਹ ਲੱਗਦਾ ਵੀ ਸਾਰੀਆਂ ਸਟੇਟਾਂ 'ਚ ਬੀਜੇਪੀ ਹੁਣ ਜਾਂ ਫੇਰ ਜਿੱਤੋਂ ਦੀ ਹੋ ਰਹੀ ਹੈ ਪਰ ਜਦੋਂ ਜਿਹੜਾ ਪ੍ਰਿੰਟ ਮੀਡੀਆ ਤੇ ਯੂਟਿਊਬ ਮੀਡੀਆ ਜਿਹੜਾ ਆਪਣੇ ਆਪ 'ਚ ਇੱਕ ਹੋਰ ਮੀਡੀਆ ਬਣ ਗਿਆ ਸੋਸ਼ਲ ਮੀਡੀਆ ਕਹਿੰਦੇ ਜਿਹਨੂੰ ਤੁਸੀਂ ਉਹਦੇ ਤੋਂ ਜਦੋਂ ਖ਼ਬਰਾਂ ਦੇਖਦੇ ਹਾਂ ਉਦੋਂ ਇਹ ਲੱਗਦਾ ਕਿ ਬੀਜੇਪੀ ਸਾਰੀਆਂ ਦੀਆਂ ਸਾਰੇ ਦੇ ਸਾਰੇ ਸੂਬਿਆਂ 'ਚ ਹਾਰ ਰਹੀ ਹੈ ਤੇ ਹਾਰ ਦੇ ਡਰ ਤੋਂ ਇਹੀ ਜਿਹੀ ਬੁਖਲਾਟ ਹੈ ਉਹਨਾਂ ਦੇ ਵਿੱਚ ਤੇ ਉਹ ਐਕਸ਼ਨ ਦਿਨ ਬ ਦਿਨ ਕੋਈ ਇਸ ਤਰ੍ਹਾਂ ਦੇ ਐਕਸ਼ਨ ਕਰ ਰਹੇ ਨੇ ਜਿਹਦੇ ਨਾਲ ਘਬਰਾਹਟ ਸਾਫ਼ ਜ਼ਾਹਰ ਹੁੰਦੀ ਹੈ। ਜਿਵੇਂ ਅਸਾਮ ਦੇ ਵਿੱਚ ਤੁਸੀਂ ਦੇਖੋ ਉੱਥੇ ਉਹ ਜਿਹੜੀਆਂ ਮਸ਼ੀਨਾਂ ਹੀ ਪਕੜੀਆਂ ਗਈਆਂ ਉਹਨਾਂ ਦੀਆਂ ਉਹ ਬੀਜੇਪੀ ਦੇ ਲੀਡ ਮਤਲਬ ਜਿੱਥੇ ਵੀ ਈਵੀਐਮ ਮਸ਼ੀਨਾਂ ਜਿੱਥੇ ਵੀ ਨਜਾਇਜ਼ ਕਬਜ਼ੇ 'ਚੋਂ ਫੜੀਆਂ ਜਾਂਦੀਆਂ ਨੇ ਉਹ ਇਕੱਲੇ ਬੀਜੇਪੀ ਦੇ ਜੇਕਰ ਇਹ ਧਾਂਦਲੀ ਹੋਵੇ ਨਾ ਇਲੈਕਸ਼ਨ ਸਿਸਟਮ 'ਚ ਅਸੀਂ ਮੰਨੀਏ ਫਿਰ ਉਹ ਮਸ਼ੀਨਾਂ ਬਾਕੀ ਰਾਜਨੀਤਿਕ ਪਾਰਟੀਆਂ ਤੋਂ ਵੀ ਕਿਤੇ ਨਾ ਕਿਤੇ ਮੰਨ ਲਓ ਬਹੁ ਗਿਣਤੀ ਇਹਨਾਂ ਨਾਲ ਤੰਤਰ ਹੈ ਇਹਨਾਂ ਨਾਲ ਪ੍ਰਸ਼ਾਸਨ ਹੈ ਹੋ ਸਕਦਾ ਵੀ 20-30 ਮਸ਼ੀਨਾਂ ਇਹਨਾਂ ਤੋਂ ਮਿਲਣ 2-4 ਦੂਜੀ ਪਾਰਟੀ ਤੋਂ ਵੀ ਮਿਲ ਜਾਣ ਕਿਤੇ ਪਰ ਇਕੱਲੇ ਇਹਨਾਂ ਦਾ ਇੰਨਾ ਉੱਪਰ ਹੀ ਕਿਉਂ ਦੋਸ਼ ਲੱਗਦਾ ਇਹ ਹੀ ਕਿਵੇਂ ਉਹ ਮਸ਼ੀਨਾਂ ਚੋਰੀ ਕਰਨ 'ਚ ਜਾਂ ਮਸ਼ੀਨਾਂ ਨੂੰ ਵਰਤਣ ਦੇ ਵਿੱਚ ਇਹ ਹੀ ਕਿਵੇਂ ਕਾਮਯਾਬ ਹੁੰਦੇ ਨੇ ਸੋ ਇਸ ਤਰ੍ਹਾਂ ਇਹ ਤੋਂ ਸਮਝ ਤਾਂ ਆਉਂਦੀ ਹੈ ਕਿ ਬਹੁਤ ਵੱਡੀ ਬੁਖਲਾਹਟ ਹੈ ਬੀਜੇਪੀ ਦੇ ਵਿੱਚ। ਇੱਕ ਜਿਹੜੀ ਗੱਲ ਟਵਾੜਾ ਸਾਹਿਬ ਮੈਂ ਸਮਝਦਾ ਜੀ ਉਹ ਇਹ ਹੈ ਕਿ ਸਾਡੀ ਰਾਜਨੀਤੀ ਦੇ ਵਿੱਚ ਮੋਦੀ ਜੀ ਨੇ ਆਪਣੇ ਆਪ ਐਡਾ ਵੱਡਾ ਚੈਲੰਜ ਲੈ ਲਿਆ ਕਿ ਹਰ ਇੱਕ ਸਟੇਟ 'ਚ ਮੈਂ ਹੀ ਜਿੱਤੂਗਾ ਤੇ ਮੈਂ ਜਿੱਤ ਕੇ ਦਿਖਾਊਂਗਾ ਇਹ ਇੱਕ ਵੱਡਾ ਚੈਲੰਜ ਲੈ ਲਿਆ ਉਹ ਜਦੋਂ ਤੋਂ ਪਿੱਛੇ ਹਟਦੇ ਨੇ ਫਿਰ ਵੀ ਮੋਦੀ ਜੀ ਨੂੰ ਖਤਰਾ ਹੁੰਦਾ ਕਿ ਕਿਉਂਕਿ ਇਕੱਲੇ ਬੰਦੇ ਦੀ ਪਾਰਟੀ ਬਣ ਗਈ ਫਿਰ ਇਹ ਲੱਗਦਾ ਵੀ ਯਾਰ ਇਹ ਤਾਂ ਫਿਰ ਮੋਦੀ ਹਾਰ ਗਿਆ। ਮੈਂ ਹੈਰਾਨ ਹੁੰਦਾ ਪ੍ਰਧਾਨ ਮੰਤਰੀ ਨੂੰ ਏਦਾਂ ਦੇ ਸਟੈਂਡ ਨਹੀਂ ਲੈਣੇ ਚਾਹੀਦੇ ਬੀਇੰਗ ਪ੍ਰਾਈਮ ਮਿਨਿਸਟਰ ਹੈਦਰਾਬਾਦ ਦੀ ਜੇ ਉੱਥੋਂ ਦੀ ਮਤਲਬ ਮੈਂ ਇਹੀ ਕਹੂੰਗਾ ਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ ਉੱਥੇ ਹੋਮ ਮਿਨਿਸਟਰ ਪ੍ਰਾਈਮ ਮਿਨਿਸਟਰ ਨੂੰ ਜਾ ਕੇ ਰੈਲੀਆਂ ਕਰਨੀਆਂ ਫਿਰ ਉਹ ਇਲੈਕਸ਼ਨ ਹਾਰ ਜਾਣੀ ਮੇਰੇ ਖਿਆਲ ਮੁਤਾਬਕ ਇਹ ਬੇਇੱਜ਼ਤੀ ਵਾਲੀ ਗੱਲ ਹੁੰਦੀ ਹੈ। ਮਤਲਬ ਜਿਹੜੇ ਵੀ ਲੋਕਲ ਮੁੱਦੇ ਨੇ ਉਹ ਵੱਖ ਵੱਖ ਤਰ੍ਹਾਂ ਦੇ ਹੁੰਦੇ ਨੇ ਹਰ ਇੱਕ ਸਟੇਟ ਦੇ ਆਪਣੇ ਮੁੱਦੇ ਨੇ ਜ਼ਰੂਰੀ ਨਹੀਂ ਉਹ ਸਾਰਿਆਂ 'ਚ ਲੋਕ ਬੀਜੇਪੀ ਨੂੰ ਲਾਈਕ ਕਰਦੇ ਹੋਣ ਪਰ ਉਹਦੇ ਨਾਲ ਪ੍ਰਧਾਨ ਮੰਤਰੀ ਜਦੋਂ ਆਪ ਫਸ ਜਾਂਦਾ ਜਾ ਕੇ ਉਹਦਾ ਉਹਨਾਂ ਨੂੰ ਨੋ ਡਾਊਟ ਫਾਇਦਾ ਵੀ ਮਿਲਦਾ ਮੈਂ ਇਸ ਤਰ੍ਹਾਂ ਨਹੀਂ ਕਹਿੰਦਾ ਪਰ ਮੈਨੂੰ ਇਹ ਲੱਗਦਾ ਕਿ ਜਿੰਨਾ ਚਿਰ ਫਾਇਦਾ ਮਿਲਦਾ ਠੀਕ ਹੈ ਜਦੋਂ ਨੁਕਸਾਨ ਝੱਲਣਾ ਪਿਆ ਨੁਕਸਾਨ ਵੀ ਬਹੁਤ ਵੱਡਾ ਝੱਲਣਾ ਪਊਗਾ। ਇਹ ਮੋਦੀ ਜੀ ਦੀ ਜਿਹੜੀ ਸਟ੍ਰੈਟਜੀ ਹੈ ਜ਼ਰੂਰ ਉਹਦੇ ਜਿਹੜੇ ਰਣਨੀਤੀ ਬਣਾਉਂਦੇ ਨੇ ਲੋਕ ਉਹਨਾਂ ਨੂੰ ਦੱਸਦੇ ਹੋਣਗੇ ਵੀ ਜੇ ਤੁਸੀਂ ਇਲੈਕਸ਼ਨ 'ਤੇ ਜਾਓਗੇ ਵੱਡੀ ਜਿੱਤ ਹੋਏਗੀ ਔਰ ਇਸ ਤਰ੍ਹਾਂ ਦੇ ਰਿਜ਼ਲਟ ਆਏ ਵੀ ਨੇ ਸਮੇਂ ਸਮੇਂ 'ਤੇ ਪਰ ਮੈਨੂੰ ਇਹ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਸ਼ਾਇਦ ਇਹ ਰਿਜ਼ਲਟ ਨਾ ਆਉਣ ਤੇ ਉਹਦੇ ਨਾਲ ਜਿਹੜਾ ਉਹਨਾਂ ਦਾ ਕੱਦ ਹੈ ਮੋਦੀ ਜੀ ਦਾ ਉਹਨੂੰ ਝਟਕਾ ਆਊਗਾ ਇੱਧਰ ਨੂੰ ਰਾਜਨੀਤੀ ਜਿਹੜੀ ਮੈਨੂੰ ਲੱਗ ਰਹੀ ਹੈ ਕਿ ਵੱਧ ਰਹੀ ਹੈ। ਇੱਕ ਪਾਸੇ ਸਿਆਸਤ ਵਾਲੀਆਂ ਗੱਲਾਂ ਦੂਜੇ ਪਾਸੇ ਧਾਰਮਿਕ ਗੱਲਾਂ ਦਾ ਪੱਤਾ ਵੀ ਖੇਡਿਆ ਜਾ ਰਿਹਾ ਸਾਡੀ ਸਿਆਸਤ ਦੇ ਵਿੱਚ ਗੱਲ ਭਾਵੇਂ ਅਸੀਂ ਕਿਸਾਨਾਂ ਤੇ ਕਰਦੇ ਹਾਂ। ਇੱਕ ਪਾਸੇ ਨਾਲ ਦੀ ਨਾਲ ਹੀ ਰਾਮ ਮੰਦਰ ਦੇ ਉੱਤੇ ਰਾਮ ਦੇ ਨਾਂ ਦੇ ਉੱਤੇ ਸਿਆਸਤ ਖੇਡੀ ਜਾ ਰਹੀ ਹੈ ਪਰ ਰਾਮਚੰਦਰ ਜੀ ਬੜੀ ਜੰਗ ਉਮਰ ਦੇ ਸੀ ਜਦੋਂ ਵੀ ਜਿੱਥੇ ਵੀ ਆਪਾਂ ਉਹਨਾਂ ਦੀਆਂ ਤਸਵੀਰਾਂ ਦੇਖਦੇ ਹਾਂ ਜੰਗ ਉਮਰ ਜਾਂ ਦੇਖਦੇ ਹਾਂ ਜਿਹਨੂੰ ਸੀਤਾ ਦੀਆਂ ਵੀ ਜੰਗ ਉਮਰ ਜਾਂ ਤਸਵੀਰਾਂ ਨੇ ਪਰ ਜਦੋਂ ਮੋਦੀ ਜੀ ਗੱਲ ਕਰਦੇ ਨੇ ਹਮੇਸ਼ਾ ਹੀ ਉਹ ਹਿੰਦੂ ਤਬ ਦੀ ਤੇ ਰਾਮ ਦੀ ਗੱਲ ਕਰਦੇ ਨੇ ਪਰ ਸ਼ਕਲ ਇਹਨਾਂ ਦੀ ਜ਼ਿਆਦਾ ਜਿਹੜੀ ਆ ਸਾਈਂ ਬਾਬੇ ਨਾਲ ਜ਼ਿਆਦਾ ਮਿਲਦੀ ਹੁੰਦੀ ਹੈ ਕਿਉਂ ਸਾਈਂ ਬਾਬੇ ਵਰਗੇ ਜ਼ਿਆਦਾ ਲੱਗਦੇ ਨੇ ਫਿਰ ਉੱਥੇ ਮਾਰ ਖਾ ਜਾਂਦੇ ਨੇ ਫਿਰ ਥੋੜਾ ਜਿਹਾ ਪੰਗਾ ਤਾਂ ਪੈਂਦਾ ਹੀ ਰਹਿੰਦਾ। ਹੁਣ ਜੇ ਗੱਲ ਆਪਾਂ ਪੰਜਾਬ ਦੀ ਕਰੀਏ ਥੋੜੀ ਜਿਹੀ ਇੱਥੇ 2 ਮਿੰਟ ਦਾ ਸਮਾਂ ਹੋਰ ਲਾਵਾਂਗੇ ਫਿਰ ਉਸ ਮੁੱਦੇ ਤੇ ਗੱਲ ਕਰਾਂ ਜਿਹੜਾ ਕਿਸੇ ਨੇ ਚੱਕਿਆ ਨਹੀਂ ਨਾ ਚੱਕਣਾ।
ਕਿ ਇਹ ਸਿਆਸ ਚੱਲ ਕੇ ਦੇਵੇ ਜਿਹਦੀ ਆਪਾਂ ਵੇਟ ਕਰ ਰਹੇ ਹਾਂ, ਜਿਹੜਾ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਅੱਜ ਲੱਭ ਕੇ ਲੈ ਕੇ ਆਏ ਹੋ। ਸੁਖਦੇਵ ਸਿੰਘ ਢੀਂਡਸਾ, ਕਾਫੀ ਸਮਝ ਆ ਤੁਹਾਡੀ ਉਹਦੇ ਬਾਰੇ। ਢੀਂਡਸਾ ਸਾਹਿਬ ਹੁਣ ਫੇਰ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਵਾਂਗੂ ਪੈਰੀ ਸਿਰ ਹੋਏ ਨੇ। ਅੱਗੇ ਕਈ ਵਾਰੀ ਤਾਂ ਇਹ ਕਹਿੰਦੇ ਸੇ ਤਾਂ ਲਾਊਡ ਨਹੀਂ ਕਰਦੀ, ਮੁੰਡਾ ਹੀ ਕਰੂਗਾ ਜੋ ਵੀ ਕਰੂਗਾ। ਢੀਂਡਸਾ ਸਾਹਿਬ ਅੱਗੇ ਆ ਗਏ, ਹੁਣ ਪਤਾ ਲੱਗਿਆ ਸੰਤ ਅਜੀਤ ਸਿੰਘ ਦੇ ਨਾਲ ਮੁਲਾਕਾਤ ਉਹਨਾਂ ਨੇ ਕੀਤੀ ਆ ਸਪੈਸ਼ਲ, ਤੇ ਹੁਣ ਬਾਬਿਆਂ ਦਾ ਸਹਾਰਾ ਹਰੇਕ ਲੀਡਰ ਲੈਂਦਾ ਫਿਰਦਾ, ਕੀ ਹੈ ਇਹਦੇ ਪਿੱਛੇ? ਜੀ ਦੇਖੋ, ਇਹਦੇ ਵਿੱਚ ਇਹ ਹੈ ਕਿ ਜਿਹੜਾ ਅਕਾਲੀ ਦਲ ਆਪਦੇ ਆਪ ਚ ਇੱਕ ਰਾਜਨੀਤਿਕ ਪਾਰਟੀ ਹੈ ਜੀ, ਪਰ ਅਕਾਲੀ ਦਲ ਦਾ ਜਿਹੜਾ ਬੇਸ ਹੈ ਉਹ ਨਾਲ ਨਾਲ ਧਾਰਮਿਕ ਮੁੱਦੇ ਨੂੰ ਲੈ ਕੇ ਚੱਲਦਾ ਹੈ। ਤੇ ਅਕਾਲੀ ਦਲ ਜੋ ਟੁੱਟ ਕੇ ਜੇ ਢੀਂਡਸਾ ਵੀ ਇੱਕ ਨਵਾਂ ਅਕਾਲੀ ਦਲ ਦੇ ਰੂਪ ਚ ਆਉਂਦੇ ਨੇ ਤਾਂ ਕੁਦਰਤੀ ਹੈ ਕਿ ਉਹ ਪੰਜਾਬ ਦੇ ਕਿਸਾਨ ਤੇ ਸਿੱਖ ਵੋਟਰ ਨੂੰ ਜਿਹੜੀ ਉਹਦੀ ਅਪੀਲ ਹੋਊਗੀ ਤਾਂ ਹੀ ਕਾਮਯਾਬ ਹੋਣਗੇ ਉਹ, ਜੇ ਇਹ ਇਹਦਾ ਵੱਡਾ ਹਿੱਸਾ ਉਹਨਾਂ ਨਾਲ ਜੁੜਦਾ ਹੈ। ਤੇ ਉਹ ਹੁਣ ਤੱਕ ਐਸ ਜੀ ਪੀ ਸੀ ਤੇ ਕਿਸੇ ਤਰ੍ਹਾਂ ਉਹ ਕਾਮਯਾਬ ਹੈ ਬਾਦਲ ਅਕਾਲੀ ਦਲ। ਜੇ ਢੀਂਡਸਾ ਸਾਹਿਬ ਨੇ ਜਿੱਤਣਾ ਹੈ ਜਾਂ ਮਤਲਬ ਆਪਦੇ ਆਪ ਚ ਬਲ ਦਿਖਾਉਣਾ ਉਹਨਾਂ ਦੇ ਬਰਾਬਰ, ਤਾਂ ਸ਼ੁਰੂ ਚੋਂ ਹੀ ਇੱਕ ਵੱਡਾ ਦਲ ਹੈ ਜਿਹੜਾ ਅਕਾਲੀ ਦਲ ਦੇ ਧਾਰਮਿਕ ਪ੍ਰੋਗਰਾਮਾਂ ਤੋਂ ਸੰਤੁਸ਼ਟ ਨਹੀਂ ਹੈ, ਜਿਹਨੂੰ ਅਸੀਂ ਕਈ ਵਾਰੀ ਸੰਤ ਸਮਾਜ ਕਹਿ ਦਿੰਦੇ ਹਾਂ, ਕਈ ਵਾਰੀ ਜਿਹੜੀ ਵੱਖ ਵੱਖ ਸੰਪਰਦਾਵਾਂ ਦੇ ਹੇਠ ਸਿੱਖਾਂ ਦਾ ਪ੍ਰਭਾਵ ਹੈ ਉਹਨੂੰ ਵਰਤਣ ਦੀ ਗੱਲ ਹੈ। ਕੁਦਰਤੀ ਹੈ ਉਹਦੇ ਵਿੱਚ ਜਿਹੜੇ ਇਹ ਨੇ ਸੁਖਦੇਵ ਸਿੰਘ ਜੀ ਢੀਂਡਸਾ, ਉਹ ਰਾਜਨੀਤੀ ਦੀ ਸਮਝ ਪਹਿਲਾਂ ਰੱਖਦੇ ਨੇ ਤੇ ਉਹਨਾਂ ਦਾ ਰਿਲੇਟਿਵਲੀ ਜਿਹੜਾ ਉਹਨਾਂ ਦਾ ਅਕਸ਼ ਹੈ ਰਾਜਨੀਤਿਕ ਉਹਨਾਂ ਦਾ ਅਕਸ਼ ਹੈ ਉਹ ਸਾਫ਼ ਸੁਥਰਾ ਹੈ। ਮਤਲਬ ਜਿਹੜਾ ਬਾਦਲ ਪਰਿਵਾਰ ਦਾ ਜਿਹੜਾ ਅਕਸ਼ ਹੈ ਉਸ ਤੇ ਕਾਫੀ ਕਈ ਤਰ੍ਹਾਂ ਦੇ ਧੱਬੇ ਨੇ ਕਰਪਸ਼ਨ ਦੇ ਵੀ ਪਿਛਲੇ ਸਮੇਂ ਚ, ਮੈਂ ਨਹੀਂ ਕਹਿੰਦਾ ਕਿ ਉਹਨਾਂ ਨੇ ਕਰਪਸ਼ਨ ਕੀਤੀ ਹੈ ਜਾਂ ਨਹੀਂ, ਪਰ ਉਹਨਾਂ ਤੇ ਬਹੁਤ ਸਾਰੇ ਜਿਹੜੇ ਇਲਜ਼ਾਮ ਇਸ ਗੱਲ ਦੇ ਲੱਗਦੇ ਨੇ ਔਰ ਆਮ ਜਨਤਾ ਜੇ ਚਰਚਾ ਹੈ। ਅਤੇ ਇਸ ਤਰ੍ਹਾਂ ਹੀ ਜਿਹੜੇ ਉਹ ਜਿਹੜੇ ਸਾਡੇ ਧਾਰਮਿਕ ਵੱਖ ਵੱਖ ਛੋਟੇ ਛੋਟੇ ਸੈਕਟਰ ਨੇ ਜਾਂ ਵੱਖ ਛੋਟੀਆਂ ਛੋਟੀਆਂ ਸੰਪਰਦਾਵਾਂ ਨੇ ਉਹਨਾਂ ਚ ਵੀ ਕਿਤੇ ਬਾਦਲ ਦਲ ਪ੍ਰਤੀ ਇਸ ਤਰ੍ਹਾਂ ਦਾ ਗੁੱਸਾ ਹੈ ਤੇ ਕੁਦਰਤੀ ਹੈ ਉਹਨੂੰ ਢੀਂਡਸਾ ਸਾਹਿਬ ਨਾਲ ਜੋੜ ਕੇ ਆਪਣੀ ਤਾਕਤ ਵਧਾਉਣ ਦੇ ਵਿੱਚ ਮੈਨੂੰ ਲੱਗਦਾ ਕਾਮਯਾਬ ਹੋਣਗੇ। ਤੇ ਢੀਂਡਸਾ ਸਾਹਿਬ ਨੇ ਵੀ ਆਪਣੀਆਂ ਸਰਗਰਮੀਆਂ ਵੱਢ ਦਿੱਤੀਆਂ ਨੇ, ਜਿਹੜੀ ਗੱਲ ਮੈਂ ਪਹਿਲਾਂ ਕਹਿ ਚੁੱਕਿਆ ਕਿ ਹੁਣ ਜਿਹੜੀ ਵੀ ਪਾਰਟੀ ਬੀਜੇਪੀ ਦੇ ਖਿਲਾਫ ਕਿਤੇ ਆਪਣਾ ਪ੍ਰੋਗਰਾਮ ਦਿੰਦੀ ਹੈ ਤਾਂ ਉਹਦੇ ਵਿੱਚ ਸ਼ਾਇਦ ਬੀਜੇਪੀ ਦੇ ਵਿਰੁੱਧ ਗੁੱਸੇ ਕਰਕੇ ਜਿਹੜੀ ਭੀੜ ਹੈ ਉਹ ਆਉਂਦੀ ਹੈ। ਤੇ ਮੈਨੂੰ ਲੱਗਦਾ ਜੇ ਢੀਂਡਸਾ ਸਾਹਿਬ ਸ਼ੁਰੂ ਕਰਨਗੇ ਬਰਾਬਰ ਆਉਣ ਵਾਲੇ ਸਮੇਂ ਚ ਪਤਾ ਲੱਗ ਜਾਏਗਾ ਜੇ ਉੱਥੇ ਭੀੜ ਜੁੱਟਦੀ ਹੈ ਤਾਂ ਕੁਦਰਤੀ ਹੈ ਬਾਦਲਾਂ ਨੂੰ ਵੱਡਾ ਚੈਲੰਜ ਦੇਣਗੇ। ਤੇ ਬਾਦਲ ਇੰਨੀ ਘਬਰਾਹਟ ਚ ਨੇ, ਪਹਿਲਾਂ ਉਹਨਾਂ ਦਾ ਇੱਕ ਸਟ੍ਰੈਟਜੀ ਉਹਨਾਂ ਨੇ ਬੜੀ ਨਵੀਂ ਚੱਲੀ ਹੈ ਸੁਖਬੀਰ ਸਿੰਘ ਬਾਦਲ ਨੇ ਸਪੈਸ਼ਲੀ, ਇਹ ਇੱਕ ਤੇ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਦੇ ਦੋਸ਼ ਲੱਗਦਾ ਕਿ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਤਰੀਕਾ ਉਹ ਹੈ ਨਹੀਂ, ਉਹਨਾਂ ਦੇ ਸਾਰੇ ਜਿਹੜੇ ਨਾਂ ਨੇ ਉਹ ਲਿਫਾਫੇ ਚੋਂ ਨਿਕਲਦੇ ਨੇ। ਪਰ ਹੁਣ ਲਿਫਾਫੇ ਦੀ ਵੀ ਬਜਾਏ ਹੁਣ ਉਹਨਾਂ ਦਾ ਕੋਈ ਪਾਰਲੀਮੈਂਟਰੀ ਬੋਰਡ ਨਹੀਂ, ਕੋਈ ਉਹਨਾਂ ਦੀ ਕਮੇਟੀ ਨਹੀਂ, ਉਹਨਾਂ ਕੋਲ ਕੋਈ ਪਾਵਰਾਂ ਨਹੀਂ, ਜਿੱਥੇ ਰੈਲੀ ਕਰਦੇ ਆ ਉੱਥੇ ਅਨਾਊਂਸ ਕਰ ਦਿੰਦੇ ਆ ਕਿ ਇੱਥੇ ਇਹ ਕੈਂਡੀਡੇਟ ਹੋਏਗਾ। ਇਹ ਕਦੇ ਨਹੀਂ ਦੱਸਦੇ ਵੀ ਕਿਹਦਾ ਫੈਸਲਾ ਕਿਹਨੇ ਲਿਆ, ਕਿਹੜੀ ਕਮੇਟੀ ਨੇ ਲਿਆ, ਇਹ ਕੋਈ ਪਾਰਲੀਮੈਂਟਰੀ ਬੋਰਡ ਨੇ ਲਿਆ ਜਾਂ ਕੋਈ ਉੱਚ ਪੱਧਰੀ ਕਮੇਟੀ ਹੈ, ਜਾਂ ਇਕੱਲੇ ਸੁਖਬੀਰ ਬਾਦਲ ਵੀ ਮਤਲਬ ਆਟੋਕ੍ਰੈਟਿਕ ਤਰੀਕੇ ਨਾਲ ਇੱਦਾਂ ਅਨਾਊਂਸ ਕਰਦੇ ਜਾਣਗੇ। ਇਹਦਾ ਤਰੀਕਾ ਇਹ ਹੈ ਕਿ ਉੱਥੇ ਜਦੋਂ ਬੰਦਾ ਅਨਾਊਂਸ ਕਰਨਾ ਹੁੰਦਾ ਹੈ ਉਹ ਬਹੁਤ ਜ਼ੋਰ ਨਾਲ ਆਪਦੀ ਤਾਕਤ ਲਾਉਂਦਾ ਹੈ ਕਿ ਅੱਜ ਮੈਂ ਵੱਡੀ ਰੈਲੀ ਕਰ ਲਾਂ। ਸ਼ਾਇਦ ਇਹਨਾਂ ਦੀ ਇਹ ਸਟ੍ਰੈਟਜੀ ਹੈ ਕਿ ਹਾਲ ਦੀ ਘੜੀ ਲੋਕਾਂ ਨੂੰ ਅਸੀਂ ਦਿਖਾਈਏ ਕਿ ਸਾਡੇ ਵੀ ਭੀੜ ਆਉਣ ਲੱਗ ਗਈ, ਸੋ ਉਹ ਸਾਰੇ ਪੰਜਾਬ ਤੋਂ ਕਿਵੇਂ ਨਾ ਕਿਵੇਂ ਇਕੱਠੇ ਕਰ ਲੈਂਦਾ ਕੁਛ ਬੰਦੇ ਜਾਂ ਆਪਣੇ ਸਾਧਨ ਵਰਤ ਕੇ, ਤੇ ਜਦੋਂ ਉਹਨੂੰ ਪਤਾ ਕਿ ਮੇਰੀ ਟਿਕਟ ਅਨਾਊਂਸ ਹੋਣੀ ਹੈ। ਇਹ ਇੱਕ ਨਵਾਂ ਤਰੀਕਾ ਪੰਜਾਬ ਦੀ ਸਿਆਸਤ ਦੇ ਵਿੱਚ, ਨੋ ਡਾਊਟ ਢੀਂਡਸਾ ਸਾਹਿਬ ਕਾਫੀ ਵੱਡਾ ਚੈਲੰਜ ਦੇਣਗੇ ਬਾਦਲ ਗਰੁੱਪ ਨੂੰ। ਇਹ ਸਮਾਂ ਦੱਸੇਗਾ ਕਿ ਕੀ ਬਣਦਾ ਹੁਣ, ਇਸ ਸਮੇਂ ਤੋਂ ਪਹਿਲਾਂ ਦੀ ਗੱਲ ਹੈ। ਬਿਲਕੁਲ ਸਹੀ ਗੱਲ ਹੈ ਤੁਹਾਡੀ, ਇਹ ਚ ਕੋਈ ਸ਼ੱਕ ਨਹੀਂ, ਗੱਲ ਸਮੇਂ ਤੋਂ ਪਹਿਲਾਂ ਦੀ ਗੱਲ ਹੈ। ਹੁਣ ਆਵਾਂਗੇ ਅਸਲੀ ਮੁੱਦੇ ਵੱਲ, ਉਹ ਮੁੱਦਾ ਜਿਹੜਾ ਕਿ ਬਹੁਤ ਹੀ ਜਿਹਨੂੰ ਕਿ ਕਹਿੰਦੇ ਆ ਇੱਕ ਚਰਚਾ ਬਣੀ ਹੋਈ ਆ, ਜਿਹਦੇ ਕਰਕੇ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਇਹ ਹੋਇਆ ਕੀ, ਹਰ ਇੱਕ ਬੰਦਾ ਅਫਸੋਸ ਜ਼ਾਹਰ ਕਰ ਰਿਹਾ ਉਹਦੇ ਉੱਤੇ ਤੇ ਕਰਨਾ ਵੀ ਬਣਦਾ। ਪਰ ਇੱਕ ਛੋਟੀ ਜਿਹੀ ਬ੍ਰੇਕ ਤੋਂ ਮਗਰੋਂ
ਜੁੜੇ ਰਹੋ ਲਾਈਨ ਦੇ ਨਾਲ ਛੋਟੀ ਜਿਹੀ ਬ੍ਰੇਕ ਤੋਂ ਅੱਜ ਡਿਨਰ ਬਾਹਰ ਕਰਨ ਚੱਲੀਏ ਇੰਨਾ ਟਾਈਮ ਹੈ ਨੀ ਅੱਜ ਦਾ ਆਪਾਂ ਘਰ ਦੀ ਗਰੋਸਰੀ ਲੈਣ ਵੀ ਜਾਣਾ ਫੇਰ ਤੁਹਾਨੂੰ ਪਤਾ ਹੀ ਹੈ ਜਦੋਂ ਗਰੋਸਰੀ ਲੈਣ ਜਾਓ ਤੇ ਟਾਈਮ ਲੱਗ ਹੀ ਜਾਂਦਾ ਉਹ ਤਾਂ ਹੀ ਤਾਂ ਕਹਿਣਾ ਹੈ ਅੱਜ ਆਪਾਂ ਡਿਨਰ ਬਾਹਰ ਹੀ ਕਰਾਂਗੇ ਤੇ ਘਰ ਦਾ ਸਮਾਨ ਵੀ ਲੈ ਲਾਂਗੇ ਤੇ ਨਾਲੇ ਆਪਣਾ ਡਿਨਰ ਵੀ ਹੋਜੂ ਤੁਸੀਂ ਰਹਿ ਨੀ ਦੋ ਲੈ ਰਹਿਣ ਕਿਵੇਂ ਦਿਓ ਜਦੋਂ ਇੰਡੀਅਨ ਫੂਡ ਤੇ ਗਰੋਸਰੀ ਸਟੋਰ ਇੱਕੋ ਥਾਂ ਤੇ ਹੋਵੇ ਉਹ ਕਿੱਥੇ ਮੇਰਾ ਮਿੱਤਰ ਰੇਸ਼ਮ ਉਹਨੇ ਦੱਸਿਆ ਸੀ ਲੱਕੀ ਇੰਡੀਅਨ ਰੈਸਟੋਰੈਂਟ ਤੇ ਗਰੋਸਰੀ ਸਟੋਰ ਬਾਰੇ ਹੈ ਨਾ ਸੋਨੇ ਤੇ ਸੁਹਾਗੇ ਵਾਲੀ ਗੱਲ ਕੋਕੋਮੋ ਇੰਡੀਆਨਾ ਦੇ ਲੋਕਾਂ ਲਈ ਖੁਸ਼ਖਬਰੀ ਲੱਕੀ ਇੰਡੀਅਨ ਰੈਸਟੋਰੈਂਟ ਦੇ ਨਾਲ ਓਪਨ ਹੋ ਗਿਆ ਹੈ ਗਰੋਸਰੀ ਸਟੋਰ ਸੋ ਹੁਣ ਤੁਸੀਂ ਇੰਜੋਏ ਕਰ ਸਕਦੇ ਹੋ ਇੰਡੀਅਨ ਫੂਡ ਇੰਡੀਅਨ ਸਵੀਟਸ ਤੇ ਨਾਲ ਹੀ ਬਾਏ ਕਰ ਸਕਦੇ ਹੋ ਆਪਣੇ ਘਰ ਦੀ ਹਰ ਜ਼ਰੂਰਤ ਦਾ ਸਾਮਾਨ ਲੱਕੀ ਇੰਡੀਅਨ ਰੈਸਟੋਰੈਂਟ ਤੇ ਗਰੋਸਰੀ ਸਟੋਰ ਤੋਂ ਹਰ ਤਰ੍ਹਾਂ ਦਾ ਫਰੈਸ਼ ਮੀਟ ਵੀ ਤੁਸੀਂ ਬਾਏ ਕਰ ਸਕਦੇ ਹੋ ਫੂਡ ਪੈਕ ਕਰਵਾਉਣਾ ਹੋਵੇ ਜਾਂ ਬਹਿ ਕੇ ਖਾਣਾ ਹੋਵੇ ਜਾਂ ਗੱਲ ਹੋਵੇ ਕੈਟਰਿੰਗ ਦੀ ਫੰਕਸ਼ਨ ਦੂਰ ਹੋਵੇ ਜਾਂ ਨੇੜੇ ਸਹੂਲਤ ਪੂਰੀ ਹੈ ਤਾਂ ਹੀ ਤਾਂ ਟਰੱਕਾਂ ਵਾਲੇ ਵੀਰਾਂ ਦੀ ਫੇਵਰੇਟ ਲੋਕੇਸ਼ਨ ਹੈ ਲੱਕੀ ਇੰਡੀਅਨ ਰੈਸਟੋਰੈਂਟ ਤੇ ਗਰੋਸਰੀ ਸਟੋਰ ਜੇ ਤੁਸੀਂ ਕੋਕੋਮੋ ਸ਼ਹਿਰ ਦੇ ਵਿੱਚ ਹੋ ਜਾਂ ਨੇੜੇ ਤੇੜੇ ਦੀ ਜਾ ਰਹੇ ਹੋ ਜਾਂ ਹੋ ਹਾਈਵੇ 31 ਤੇ ਤਾਂ ਆਉਣਾ ਨਾ ਭੁੱਲਣਾ ਲੱਕੀ ਇੰਡੀਅਨ ਰੈਸਟੋਰੈਂਟ ਤੇ ਗਰੋਸਰੀ ਸਟੋਰ ਅੱਜ ਹੀ ਕਾਲ ਕਰੋ 765-865-8194 765-865-8194 ਲੱਕੀ ਇੰਡੀਅਨ ਰੈਸਟੋਰੈਂਟ ਤੇ ਗਰੋਸਰੀ ਸਟੋਰ ਕੋਕੋਮੋ ਇੰਡੀਆਨਾ ਪ੍ਰੋਫੈਸਰ ਸਾਹਿਬ ਜੀ ਆਪਾਂ ਅਗਲੀ ਗੱਲ ਕਰੀਏ ਹੁਣੇ ਹੁਣੇ ਜਿਹੜਾ ਕਿ ਛੱਤੀਸਗੜ੍ਹ ਦੇ ਵਿਚ 400 ਨਕਸਲੀਆਂ ਨੇ ਸੁਰੱਖਿਆ ਬਲਾਂ ਨੂੰ ਘੇਰ ਕੇ 100 ਮੀਟਰ ਦੀ ਦੂਰੀ ਤੋਂ ਇਨਸਾਸ ਅਤੇ AK-47 ਅੰਨੇ ਵਾਹ ਗੋਲੀਆਂ ਚਲਾ ਕੇ ਮੇਰਾ ਖਿਆਲ ਜੇ ਜਾਂਦਾ ਨਹੀਂ ਤਾਂ ਕਾਫੀ ਬਾਅਦ ਤੇ ਹੀ ਜਿਹੜੇ ਸਾਡੇ ਜਿਹੜੇ ਆਪਣੇ ਫੌਜੀ ਵੀਰ ਨੇ ਉਹਨਾਂ ਨੂੰ ਹਾਂਜੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਇਹ ਸਾਰਾ ਕੁਛ ਜੋ ਕੁਛ ਹੋਇਆ ਤੇ ਸਾਡੇ ਗ੍ਰਹਿ ਮੰਤਰੀ ਨੇ ਜਿਹੜੇ ਕਿ ਆਪਣੇ ਅਮਿਤ ਸ਼ਾਹ ਜੀ ਉਹਨਾਂ ਨੇ ਆਪਣਾ ਦੌਰਾ ਆਸਾਮ ਦਾ ਬੰਦ ਕਰਕੇ ਉਹ ਵਾਪਸ ਉਧਰ ਆ ਗਏ ਨੇ ਹਾਲ ਚਾਲ ਪੁੱਛਣ ਵੀ ਗਏ ਨੇ ਜਿਹੜੇ ਇੱਕ ਦੋ ਜਖਮੀ ਹੋਏ ਨੇ ਇਹ ਸਾਰਾ ਕੁਛ ਇਲੈਕਸ਼ਨਾਂ ਦੇ ਦਿਨਾਂ ਦੇ ਵਿਚ ਹੀ ਕਿਉਂ ਵਾਪਰਦਾ ਤੁਹਾਨੂੰ ਚੇਤਾ ਹੋਣਾ ਪਿੱਛੇ ਜੇ ਬਸਤਰ ਦੇ ਵਿਚ 22 ਫੌਜੀਆਂ ਦੀ ਮੌਤ ਦਾ ਜਿਹੜਾ ਹਾਦਸਾ ਹੋਇਆ ਹੁਣੀ ਹੁਣੀ ਉਹਨੂੰ ਪੁਲਵਾਮਾ ਦਾ ਜਿਹੜਾ ਇੱਕ ਵਾਰੀ ਤੁਹਾਨੂੰ ਚੇਤਾ ਹੋਣਾ 2019 ਦੇ ਵਿਚ ਉਹ ਹਮਲੇ ਨਾਲ ਜੋੜਿਆ ਜਾ ਰਿਹਾ ਜਿਹਨੂੰ ਚੋਣ ਜਿੱਤਣ ਦਾ ਇੱਕ ਚਾਲ ਵਜੋਂ ਪੇਸ਼ ਕੀਤਾ ਜਾ ਰਿਹਾ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਚੋਣ ਮਾਹਰ ਨੇ ਹਮਲਾ ਹੋਣ ਤੋਂ ਪਹਿਲਾਂ ਹੀ ਇਹਦੇ ਬਾਰੇ ਇੰਡੀਆ ਜਿਹੜਾ ਕਿ NDTV ਤੇ ਇੰਡੀਆ ਟੀਵੀ ਤੇ ਇਹ ਖਾਲਸਾ ਪ੍ਰਗਟਾਤਾ ਸੀ ਹਮਤਾ ਪਹਿਲਾਂ ਜਦ ਡਰ ਠੀਕ ਸਾਬਤ ਹੋ ਗਿਆ ਤਾਂ ਹੁਣ ਜਾਪਦਾ ਕਿ ਹਿੰਸਾ ਸਾਡੀ ਚੋਣ ਦਾ ਹਿੰਸਾ ਬਣ ਗਿਆ ਜੀ ਜਿਹੜਾ ਮੁੱਦਾ ਬਹੁਤ ਹੀ ਸੰਗੀਨ ਹੈ ਤੇ ਬਹੁਤ ਹੀ ਅਹਿਮ ਹੈ ਇਹ ਕੀ ਹੋਇਆ ਨਾ ਕਿ ਜਦੋਂ ਪੁਲਵਾਮਾ ਦੀ ਘਟਨਾ ਹੋਈ ਉਹ ਕਿਵੇਂ ਹੋਈ ਕਿਹਨੇ ਕਰਵਾਈ ਜਾਂ ਸਾਡੀਆਂ ਫੋਰਸਾਂ ਦੇ ਵਿਚ ਜਾਂ ਸਾਡੇ ਐਡਮਿਨਿਸਟ੍ਰੇਸ਼ਨ ਦੇ ਵਿਚ ਕਿੰਨੀ ਢਿੱਲ ਰਹੀ ਇਹ ਜਾਂਚ ਦਾ ਵਿਸ਼ਾ ਸੀਗਾ ਇਹ ਬਾਅਦ ਚ ਇਹਦੇ ਤੇ ਆਪਾਂ ਕੋਈ ਕਮੈਂਟ ਨਹੀਂ ਕਰ ਸਕਦੇ ਪਰ ਸਾਰੇ ਰਾਜਨੀਤਿਕ ਵਿਸ਼ਲੇਸ਼ਣ ਦੇ ਵਿੱਚੋਂ ਇਹ ਗੱਲ ਉੱਭਰ ਕੇ ਆਈ ਕਿ ਉਹ ਜਿਹੜੀ ਘਟਨਾ ਸੀ ਉਹਦਾ BJP ਨੂੰ ਸਮੇਂ ਦੀ ਉਸ ਰਾਜਨੀਤਿਕ ਪਾਰਟੀ ਨੂੰ ਬਹੁਤ ਵੱਡਾ ਫਾਇਦਾ ਮਿਲਿਆ ਲੋਕਾਂ ਦੀ ਹਮਦਰਦੀ ਉਸ ਗੱਲ ਨਾਲ ਜੁੜੀ ਕਿਉਂਕਿ ਸਮੇਂ ਦੀ ਜਿਹੜੀ ਵਿਰੋਧੀ ਪਾਰਟੀ ਨੇ ਜਦੋਂ ਤੇ ਸਵਾਲ ਕੀਤਾ ਕਿ ਇਹ ਜਿਹੜੇ ਸਾਡੇ ਫੌਜੀ ਵੀਰ ਸ਼ਹੀਦ ਹੋਏ ਨੇ ਪੁਲਵਾਮਾ ਚ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਦੇਸ਼ ਧਰੋਹੀ ਕਹਿ ਕੇ ਸਮੇਂ ਦੀ ਜਿਹੜੀ BJP ਪਾਰਟੀ ਸੀ ਇਹਨੇ ਇੰਨਾ ਨਿੰਦਿਆ ਉਹਦਾ ਉਹਨਾਂ ਨੂੰ ਬਹੁਤ ਫਾਇਦਾ ਮਿਲਿਆ ਹੁਣ ਇਹ ਕਹਿਣਾ ਤਾਂ ਬਹੁਤ ਔਖਾ ਹੈ ਕਿ ਇਹ ਜਿਹੜਾ ਨਵਾਂ ਇਸ ਇਲੈਕਸ਼ਨ ਦੇ ਦੌਰਾਨ ਇਹ ਘਟਨਾ ਹੋ ਗਈ ਜਿਹਦੇ ਵਿੱਚ ਪੈਰਾਮਿਲਟਰੀ CRP ਜਾਂ BSF ਵਗੈਰਾ ਜਿਹੜੀਆਂ ਇਹ ਸਾਡੀਆਂ ਫੋਰਸਿਸ ਨੇ ਇਹਨਾਂ ਦੇ 22 ਜਵਾਨ ਮਾਰੇ ਗਏ ਮਾਈਨਸ ਵੀ ਉਹਦੇ ਵਿੱਚ ਪਤਾ ਲੱਗਿਆ ਤੇ ਨਕਸਲੀਆਂ ਵੱਲੋਂ ਗੋਲੀਆਂ ਚਲਾਉਣ ਦੇ ਹਮਲੇ ਦੀ ਵੀ ਖਬਰਾਂ ਆਈਆਂ ਨੇ ਪਰ ਇਹਦੇ ਵਿੱਚ ਇੱਕ ਕਮਾਲ ਦੀ ਗੱਲ ਜਿਹੜੀ ਤੁਸੀਂ ਇਸ਼ਾਰੇ ਵਜੋਂ ਕਹੀ ਹੈ ਕਿ ਇੱਕ ਬਹੁਤ ਹੀ ਮਸ਼ਹੂਰ ਰਣਨੀਤੀ ਬਣਾਉਣ ਲਈ ਮਾਹਰ ਨੇ ਰਾਜਨੀਤਿਕ
ਚੋਣਾਂ ਦੀ ਮਤਲਬ ਰਣਨੀਤੀ ਮੈਂ ਕਹੂੰਗਾ ਉਹ ਹੈ ਪ੍ਰਸ਼ਾਂਤ ਕਿਸ਼ੋਰ। ਠੀਕ ਹੈ, ਪ੍ਰਸ਼ਾਂਤ ਕਿਸ਼ੋਰ ਦਾ ਸਭ ਨੂੰ ਪਤਾ ਹੈ ਕਿ ਪਹਿਲਾਂ ਉਹ ਪੰਜਾਬ ਦੇ ਵਿੱਚ ਮਹਾਰਾਜਾ ਅਮਰਿੰਦਰ ਸਿੰਘ ਦੀ ਨੀਤੀ ਉਹਨੇ ਬਣਾਈ, ਹੁਣ ਫੇਰ ਉਹ ਮਹਾਰਾਜਾ ਅਮਰਿੰਦਰ ਸਿੰਘ ਨਾਲ ਜੁੜੇ ਹੋਏ ਨੇ, ਨਤੀਸ਼ ਨਾਲ ਉਹ ਜੁੜੇ, ਬੀਜੇਪੀ ਨੇ ਵੀ ਇੱਕ ਸਮੇਂ ਤੇ ਉਹਦਾ ਫਾਇਦਾ ਲਿਆ, ਤੇ ਉਹ ਬੰਦਾ ਪ੍ਰੋਫੈਸ਼ਨਲ ਹੈ, ਕੋਈ ਏਦਾਂ ਨੀ ਹੈਗਾ ਕਿ ਉਹ ਵੈਸੇ ਕਿਸੇ ਪਾਰਟੀ ਨਾਲ ਜੁੜਦਾ, ਉਹ ਬੰਦਾ ਆਪਦੀ ਕੀਮਤ ਲੈ ਕੇ ਪੈਸੇ ਲੈ ਕੇ ਇੱਕ ਨੀਤੀ ਬਣਾਉਂਦਾ। ਹੁਣ ਜੇ ਮੈਂ ਤੁਹਾਨੂੰ ਕਹਾਂ ਉਹ ਚ ਸਰੋਤਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਸਮਝ ਲੈਣਾ ਚਾਹੀਦਾ ਉਹ ਨੀਤੀ ਕੀ ਬਣਾਉਂਦਾ। ਜਿਵੇਂ ਆਪਾਂ ਸਮਾਨ ਵੇਚਣ ਵੇਲੇ ਕਹਿੰਦੇ ਹਾਂ ਨਾ, ਇੱਕ ਹੁੰਦਾ ਸੇਲ ਪਰਚੇਜ, ਇੱਕ ਹੁੰਦੀ ਆ ਮਾਰਕੀਟਿੰਗ। ਸੇਲ ਪਰਚੇਜ ਦਾ ਕੰਮ ਇਹ ਹੁੰਦਾ ਕਿ ਤੁਹਾਡੇ ਕੋਲ ਜਿਹੜਾ ਸਮਾਨ ਬਣਿਆ ਤੁਸੀਂ ਓਨਾ ਕੁ ਪੈਦਾ ਕੀਤਾ ਜਿੰਨੀ ਕੁ ਡਿਮਾਂਡ ਹੈ, ਇਸ ਕਰਕੇ ਉਹਨੇ ਓਨਾ ਕੁ ਵਿਕ ਜਾਣਾ, ਤੁਹਾਨੂੰ ਬਾਹਲਾ ਖਰਚਾ ਕਰਨ ਦੀ ਜ਼ਰੂਰਤ। ਪਰ ਜਦੋਂ ਤੁਸੀਂ ਮਾਰਕੀਟਿੰਗ ਅਸੀਂ ਕਹਿੰਦੇ ਹਾਂ ਕਿ ਨਹੀਂ ਸਾਡੇ ਕੋਲ ਸਮਾਨ ਬਹੁਤ ਬਣਿਆ ਪਿਆ, ਅਸੀਂ ਡਿਮਾਂਡ ਪੈਦਾ ਕਰਨੀ ਹੈ, ਆਪਦੇ ਨਵੇਂ ਤਰੀਕੇ ਨਾਲ ਮੁੱਦਿਆਂ ਨੂੰ ਉਭਾਰਨਾ, ਨਵੇਂ ਤਰੀਕੇ ਨਾਲ ਲੋਕਾਂ ਚ ਚੀਜ਼ ਨੂੰ ਲੈ ਕੇ ਜਾਣਾ, ਤਾਂ ਕਿ ਲੋਕ ਧੜਾ ਧੜ ਬਿਨਾਂ ਲੋੜ ਤੋਂ ਵੀ ਉਹ ਚੀਜ਼ ਨੂੰ ਲੋੜ ਬਣਾ ਲੈਣ। ਇਸ ਤਰ੍ਹਾਂ ਦੇ ਮਾਰਕੀਟਿੰਗ ਦੇ ਮਾਹਰ ਹੈ, ਉਹਨੇ ਇਹ ਸਟ੍ਰੈਟਜੀ ਇਲੈਕਸ਼ਨ ਚ ਲੈ ਕੇ ਆਉਂਦੀ ਕਿ ਇਲੈਕਸ਼ਨ ਦੇ ਵਿੱਚ ਉਹਦੀ ਇਹ ਕਲਾ ਹੈ ਬੰਦੇ ਦੀ ਕਿ ਜਿਹੜਾ ਮੁੱਦਾ ਅਸਲ ਹੈ ਉਸ ਮੁੱਦੇ ਨੂੰ ਡਾਈਵਰਟ ਕਰਕੇ ਉਸ ਮੁੱਦੇ ਨੂੰ ਪਿੱਛੇ ਸੁੱਟ ਕੇ ਜੇਕਰ ਤੁਸੀਂ ਇੱਕ ਨਵਾਂ ਮੁੱਦਾ ਦੇ ਦਿਓ ਤਾਂ ਉਸ ਮੁੱਦੇ ਨਾਲ ਵੀ ਇਲੈਕਸ਼ਨਾਂ ਜਿੱਤੀਆਂ ਜਾ ਸਕਦੀਆਂ ਨੇ। ਔਰ ਉਸ ਨੇ ਇਹ ਸਫਲਤਾਪੂਰਵਕ ਦਿਖਾਇਆ ਕਿ ਜਿਹੜੇ ਜਿਹੜੇ ਮੁੱਦੇ ਉਹਦੀ ਸਟ੍ਰੈਟਜੀ ਮੁਤਾਬਕ ਉਭਾਰ ਕੇ ਤੇ ਉਹਨੇ ਸਮੇਂ ਸਮੇਂ ਦੀਆਂ ਇਲੈਕਸ਼ਨਾਂ ਜਿਤਾਈਆਂ ਰਾਜਨੀਤਿਕ ਪਾਰਟੀਆਂ ਨੂੰ ਕਾਮਯਾਬ ਰਿਹਾ। ਤੇ ਉਸ ਨੇ ਇੱਕ ਇੰਟਰਵਿਊ ਜਿਹੜੀ ਤੁਸੀਂ ਕਹਿ ਰਹੇ ਹੋ ਇੱਕ ਪੱਤਰਕਾਰ ਨਾਲ, ਰਾਹੁਲ ਹੈ ਪੱਤਰਕਾਰ ਦਾ ਨਾਂ, ਉਹਨੇ ਉਹਨੂੰ ਸਵਾਲ ਪੁੱਛਿਆ, ਉਹ ਕਹਿੰਦਾ ਕਿ ਬੀਜੇਪੀ ਹੈ ਜਿਹੜੀ ਬੰਗਾਲ ਦੇ ਵਿੱਚ 100 ਸੀਟਾਂ ਤੋਂ ਜ਼ਿਆਦਾ ਕਿਸੇ ਵੀ ਕੀਮਤ ਤੇ ਨਹੀਂ ਜਿੱਤ ਸਕਦੀ। ਅੱਛਾ, ਉਹ ਪੱਤਰਕਾਰ ਨੇ ਬੜਾ ਕਿਹੜਾ ਸਵਾਲ ਕੀਤਾ ਕਿ ਮਤਲਬ ਜੇ ਜਿੱਤ ਗਈ, ਉਹ ਕਹਿੰਦਾ ਵੀ ਮੇਰਾ ਵਿਸ਼ਲੇਸ਼ਣ ਇਹ ਕਹਿੰਦਾ, ਮੇਰਾ ਅਨਾਲਿਸਿਸ ਇਹ ਕਹਿੰਦਾ ਕਿ ਨਹੀਂ ਜਿੱਤ ਸਕਦੀ। ਫਿਰ ਪੱਤਰਕਾਰ ਨੇ ਉਹ ਸਵਾਲ ਦੁਹਰਾਇਆ ਕਿ ਜਿਹੜੀ ਬੀਜੇਪੀ ਹੈ ਉਹ ਹਰ ਹਰਬੇ ਹਰ ਤਰੀਕੇ ਨਾਲ ਇਲੈਕਸ਼ਨ ਜਿੱਤਣਾ ਚਾਹੁੰਦੀ ਹੈ, ਕੋਈ ਏਦਾਂ ਦਾ ਫਾਰਮੂਲਾ ਹੈ ਜਿਹਦੇ ਨਾਲ ਉਹ ਇਸ ਤੋਂ ਵੱਧ ਸੀਟਾਂ ਲੈ ਜਾਵੇ। ਤੇ ਇਹ ਗੱਲ ਲਗਭਗ ਅਪ੍ਰੈਲ ਦੇ ਮੁੱਢਲੇ ਦਿਨ ਦੀ ਹੋਏ, ਮੇਰਾ ਖਿਆਲ ਸ਼ਾਇਦ 1 ਅਪ੍ਰੈਲ ਦੀ ਹੋਵੇ। ਤੇ ਉਸਨੇ ਇਹ ਗੱਲ ਕਹੀ ਉਹ ਇੰਟਰਵਿਊ ਦੇ ਵਿੱਚ, ਉਹ ਵਾਇਰਲ ਹੋਈ ਹੈ ਬਹੁਤ ਇੰਟਰਵਿਊ, ਮੈਂ ਵੀ ਸੁਣੀ ਹੈ। ਤੇ ਉਹਦੇ ਵਿੱਚ ਉਹਨੇ ਇਹ ਗੱਲ ਕਹੀ ਹੈ ਜਿਹੜੀ ਇੰਟਰਵਿਊ ਸੀ, ਕਿ ਇਹ ਇੱਕ ਕਾਰਨ ਹੋ ਸਕਦਾ ਕਿ ਜੇਕਰ ਕੋਈ ਪੈਰਾਮਿਲਟਰੀ ਫੋਰਸਿਸ ਜਾਂ ਆਰਮੀ ਦੇ ਉੱਤੇ ਵੱਡਾ ਹਮਲਾ ਹੋ ਜਾਵੇ, ਵਾਹ, ਫਿਰ ਬੀਜੇਪੀ ਇਸ ਤੋਂ ਵੱਧ ਸੀਟਾਂ ਜਿੱਤ ਸਕਦੀ ਹੈ। ਕਿਆ ਬਾਤ, ਕਿਆ ਬਾਤ। ਤੇ ਉਹਨੇ ਮਤਲਬ ਇਹ ਗੱਲ ਬਿਲਕੁਲ ਕੈਟਾਗਰੀਕਲੀ ਕਹੀ ਕਿ ਮੈਂ ਇਹ ਦੋਸ਼ ਨਹੀਂ ਲਾ ਰਿਹਾ ਕਿ ਬੀਜੇਪੀ ਏਦਾਂ ਕਰਵਾਏਗੀ, ਪਰ ਮੈਨੂੰ ਇੱਕ ਸਥਿਤੀ ਇਸ ਤਰ੍ਹਾਂ ਦੀ ਦਿਸਦੀ ਹੈ ਕਿ ਜੇਕਰ ਇਸ ਸਿਚੁਏਸ਼ਨ ਦੇ ਵਿੱਚ ਏਦਾਂ ਹੋ ਜਾਵੇ ਤਾਂ ਬੀਜੇਪੀ ਵੱਧ ਸੀਟਾਂ ਜਿੱਤੇ ਸਕਦੀ ਹੈ। ਤੇ ਉਹ ਹਮਲਾ ਜੀ ਹੋ ਗਿਆ। ਮੈਂ ਨੀ ਕਹਿੰਦਾ ਕਿ ਸਿੱਧਾ ਹੱਲ ਦੀ ਘੜੀ ਕੋਈ ਦੋਸ਼ ਨੀ ਲਾਇਆ ਜਾ ਸਕਦਾ ਵੀ ਇਹ ਕਿਸੇ ਨੇ ਕਰਵਾਤਾ ਕੀ ਹੋ ਗਿਆ ਕੀ ਨਹੀਂ, ਪਰ ਕਿਉਂਕਿ ਜਿਵੇਂ ਮੈਂ ਪਹਿਲਾਂ ਕਹਿੰਦਾ ਤੁਹਾਨੂੰ, ਇਸ ਵਿਸ਼ਲੇਸ਼ਣ ਦੇ ਵਿੱਚ ਜਿਹੜਾ ਪੁਲਵਾਮਾ ਦਾ ਹਮਲਾ ਹੋਇਆ ਉਹਦੇ ਵਿੱਚ ਹਰ ਇੱਕ ਰਾਜਨੀਤਿਕ ਵਿਸ਼ਲੇਸ਼ਣ ਦੇ ਵਿੱਚ ਇਹ ਗੱਲ ਉੱਭਰ ਕੇ ਆਈ ਹੈ ਕਿ ਪੁਲਵਾਮਾ ਦਾ ਹਮਲਾ ਕਿਹਨੇ ਕਰਵਾਇਆ ਇਹ ਵੱਖਰਾ ਵਿਸ਼ਾ, ਕਿਵੇਂ ਹੋਇਆ ਵੱਖਰਾ ਵਿਸ਼ਾ, ਪਰ ਉਸ ਹਮਲੇ ਦਾ ਫਾਇਦਾ ਬੀਜੇਪੀ ਨੂੰ ਮਿਲਿਆ ਇਹ ਤੱਥ ਬਿਲਕੁਲ ਉੱਭਰ ਕੇ ਸਾਹਮਣੇ ਆਏ। ਤੇ ਹੁਣ ਇਹ ਫੇਰ ਇਸ ਨਾਲ ਜਿਹੜੀਆਂ ਚਿੰਤਾ ਦੀਆਂ ਲਕੀਰਾਂ ਨੇ, ਤੇ ਸੇਮ ਤਰ੍ਹਾਂ ਦਾ ਜਿਹੜਾ ਇਹ ਹਮਲਾ ਹੈ ਇਹ ਇਲੈਕਸ਼ਨ ਦੇ ਦੌਰਾਨ ਵਾਪਰਿਆ ਹੈ, ਤੇ ਮੇਰਾ ਖਿਆਲ ਹੈ ਕਿ ਇਸ ਦੇ ਜਿਹੜਾ ਸਰਕਾਰ ਨੂੰ ਲੱਗ ਰਿਹਾ ਸੀ, ਜਿਵੇਂ ਪਹਿਲਾਂ ਪ੍ਰਸ਼ਾਂਤ ਕਿਸ਼ੋਰ ਨੇ ਕਿਹਾ ਇਹ ਗੱਲ ਕਿ ਸਰਕਾਰ ਨੂੰ ਇਹਦਾ ਫਾਇਦਾ ਮਿਲ ਸਕਦਾ, ਮੇਰਾ ਖਿਆਲ ਜੇ ਮੀਡੀਆ ਨੂੰ ਇਹ ਗੱਲ ਆ ਗਈ ਮੀਡੀਆ ਦੇ ਰਾਹੀਂ ਬਾਹਰ, ਤਾਂ ਇਹਦਾ ਨੁਕਸਾਨ ਵੀ ਹੋ ਸਕਦਾ ਸਰਕਾਰ ਨੂੰ, ਔਰ ਇਹਦੇ ਵਿੱਚ ਇਹ ਰੋਸ ਵੀ ਜਨਤਾ ਦੇ ਵਿੱਚ ਜਾ ਸਕਦਾ ਕਿ ਜੇਕਰ ਸੱਚ ਹੈ ਇਹ, ਮੈਂ ਨੀ ਕਹਿੰਦਾ, ਮੈਂ ਦੁਬਾਰਾ ਕਹਿ ਰਿਹਾ ਕਿ ਮੈਂ ਇਹ ਦੋਸ਼ ਨਹੀਂ ਲਾ ਰਿਹਾ, ਪਰ ਜੇਕਰ ਇਹ ਸੱਚ ਦੇ ਕਿਸੇ ਪਾਸੇ ਮਾੜਾ ਮੋਟਾ ਵੀ ਨੇੜੇ ਹੈ ਤਾਂ
सरकार नू शायद इस बार इसका मुल उल्टे रूप च देना पै सकता है, क्योंकि ये दोष तो सरकार से मैं भी लाऊंगा। ये तो सच है ना कि है तो सरकार की ढिल, मतलब जे हमला होया जो थोड़े याद हो, मोदी जी ये कहने ने कि जदों बारले पाकिस्तान के घुसपैठिए भारत में आते ने तो मनमोहन सिंह की करते सी, तो ये दोष तो हम मोदी जी से भी लगेगा कि जो हम ऐसा दी गल हो रही ने तो हिंदुस्तान का गृह मंत्री हिंदुस्तान का प्रधानमंत्री की करता है, जिम्मेवारी की है, जिम्मेवारी तो सरकार से फिक्स होगी ना, ये तो साफ दिख रहा है। फिर मैं कहना कि मैं दोष नहीं ला रहा, पर जिम्मेवारी तो सरकार को लेनी पड़ेगी कि किते ना किते सरकार दियां जिहड़ियां फेल हुई नीतियां कारण ये हमले होंदे ने जिहदे नाल लोकां नूं भुगतना पैंदा है। पर यह अपने आप च यह विशा एडा गंभीर बन गया तो अहम बन गया कि एन मौके पर आके जिहड़ी मैं भी कह रहा हां ये गल तां कि इहदे विच लोकां नूं इक खदशा इह जांदा है, क्योंकि ये चोण मोदी जी बना लेंदे ने कि सारी मैं लड़ रहा है, जे हारूंगा तो मैं हारूंगा, तो फिर वो जदों इदां दा कोई हरबा वरत्या जांदा है कोई जां नहीं वरत्या जांदा सुते सिद्ध वापर जांदा है, तो कुदरती है ये लोकां दे मन च इदां दी गल आएगी कि मतलब इथों तक सियासत च जे गिरावट आती है तो यह बहुत ही बुरी गल है, बहुत ही बुरी गल है और बहुत ही निंदन योग है। ते इस नाल ये जरूर है कि जिस किस्म नाल ममता ते हमले हो रहे ने, बाकी स्टेटा च तो कुछ लग नहीं रहा, असाम दे विच भी इदां दीआं खबरां आ रही ने कि बीजेपी शायद लूज कर रही है, पर बंगाल ते बड़ा जोर लाया होया है। उहदा कारण मैनूं ये लग रहा है कि बंगाल दे विच शायद कंपीटीशन तो बहुत सख्त होएगा, पर बीजेपी नूं एक फायदे की गल है कि उन्हां कोले सिर्फ 3 MLA ने, जेकर 3 तो वह 100 ते भी चले जाते हैं तो उन्होंने इसको प्रचार बहुत करना है, सरकार शायद उन्होंने ना बने पर यह प्रचार बहुत कर रहा है कि असी जे 3 तो मैं क्या 70 ते भी चले जाए तो भी बहुत बड़ी प्राप्ति है, तो 3 तो 70 पर बीजेपी ने इस चीज को प्रोजेक्ट नहीं करना कि उन्होंने 18 MP जीते हुए ने, 18 मुताबक उन्होंने 125-150 सीट जीतनी चाहिए है, तो जे इनिया नहीं जीतते तो बीजेपी की हार है, पर यह गल उन्होंने प्रोजेक्ट नहीं करना, प्रोजेक्ट इस गल को करना है कि साढ़े 3 MLA से 3 MLA को असी 60 ते 70 ते 100 ते जिन्या उन्होंने सीटा होनगिया असी पहुंच गए, तो उदों तक होर भी जोर लाएंगे। और यह दोष भी बीजेपी से लगता है कि उसे 8 गेड़ा के चोणा करा चोणा इस करके कराइया गई ने कि असी आराम मैनेज कर सकते, नहीं तो वो 2-3 गेड़ा के चोणा हो सकती सी, गल 2-3 गेड़ा दी चोणा नी, साडे प्रधानमंत्री इत्थे तक भी कह चुके ने कि विधानसभा ते लोक सभा दी चोणा इको बारी करावांगे भारत दे विच सारे देश दे विच जी, ओ किन्ने गेड़ा च होण जां मेरा ख्याल पता ही नहीं हैगा, कहिंदे सारा साल ए होई जाण अज इत्थे अज उत्थे इह गेड़ दीआं जे जिस तरीके दे नाल इक इक सूबे ते करा रहे ने। जे आप दूजी गल करिए कहो की कह रहे जी, मैं कह लग्या सी उस गल च फेल हो गए ने, मतलब यह हर एक गल नूं प्रचार करते कि हिंदुस्तान दे विच एक कानून GST लाया, एक टैक्स, फिर उन्होंने कहा भी एक चोणा एक संविधान, ਇਹ ਇੱਕ ਕਾਨੂੰਨ ਦੇ ਵਿੱਚ ਪਹਿਲੀ ਗੱਲ ਤਾਂ ਕ੍ਰਿਸ਼ੀ ਕਾਨੂੰਨ ਚ ਫੇਲ ਹੋ ਗਿਆ, ਹਰ ਸਟੇਟ ਦੀ ਆਪਣੀ ਆਪਣੀ ਲੋੜ ਹੈ, ਇਹ ਇਹ ਚ ਹੀ ਫੇਲ ਹੋ ਗਈ। ਦੂਸਰਾ ਜਿਹੜਾ ਨਾ GST ਚ ਫੇਲ ਹੋ ਗਏ, ਜਦੋਂ ਕਹਿੰਦੇ ਨੇ ਇੱਕ ਕਾਨੂੰਨ ਫਿਰ ਪੈਟਰੋਲ ਪੰਪ ਪੈਟਰੋਲ ਡੀਜ਼ਲ ਤੇ ਕਿਉਂ ਨੀ ਲਾਉਂਦੇ ਇੱਕ ਕਾਨੂੰਨ, ਉੱਥੇ ਇਹ ਫੇਲ ਹੋਏ ਨੇ, ਉਹ ਸਾਰੇ ਲੋਕਾਂ ਨੂੰ ਸਮਝ ਆ ਰਹੀ ਹੈ ਵੀ ਇਹ ਕਹਿਣ ਦੀਆਂ ਗੱਲਾਂ ਨੇ, ਤੇ ਚੋਣਾਂ ਵੀ ਇੱਕ ਸੰਭਵ ਨਹੀਂ ਹੈਗੀਆਂ, ਇਹਦੇ ਵਿੱਚ ਸੰਵਿਧਾਨ ਦੇ ਵਿੱਚ ਵੱਡੀ ਤਬਦੀਲੀ ਕਰਨੀ ਪਊਗੀ, ਮਤਲਬ ਜਿਵੇਂ ਇਹ ਸਰਕਾਰਾਂ ਤੋੜ ਲੈਂਦੇ ਨੇ ਰਸਤੇ ਚ, ਜਿਹੜੀ ਸਰਕਾਰ ਟੁੱਟ ਗਈ ਫਿਰ ਉਸ ਸਟੇਟ ਦੇ ਵਿੱਚ ਕਿਤੇ 2.5-3 ਸਾਲ ਵੇਟ ਕਰਨਗੇ, ਫਿਰ ਚੋਣਾਂ ਕਰਾਉਣਗੇ, ਇੱਕ ਚੋਣਾਂ ਤਾਂ ਫਿਰ ਹੋਣਗੀਆਂ ਨਾ। ਇਹ ਜਿਹੜਾ ਨਾ ਅਮੈਰੀਕਾ ਦਾ ਸਿਸਟਮ ਹੈ, ਜਿਵੇਂ ਜਿਹੜਾ ਪ੍ਰੈਜੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ ਹੈ, ਉਹ ਕਿਤੇ ਸੰਭਵ ਹੋ ਸਕਦਾ ਹੈ ਕਿ ਉਹਨਾਂ ਦੇ ਵਿੱਚ ਵਿਚਾਲੇ ਜਿਮਨੀ ਚੋਣ ਨਹੀਂ ਹੁੰਦੀ, ਪਰ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਇਹ ਮੈਨੂੰ ਲੱਗ ਰਿਹਾ ਹੈ ਕਿ ਔਖਾ ਕੰਮ ਹੈ, ਔਖਾ ਹੀ ਨਹੀਂ ਅਸੰਭਵ ਹੈ ਕਿ ਸਟੇਟਾਂ ਦੀਆਂ ਚੋਣਾਂ ਇਕੱਠੀਆਂ ਹੋ ਜਾਣ, ਪਰ ਇਹ ਹੈ ਵੀ ਇਹ ਇਸ ਗੱਲ ਨੂੰ ਪ੍ਰਚਾਰ ਕਰਦੇ ਆ ਕਿ ਅਸੀਂ ਕੱਲ ਨੂੰ ਫਿਰ ਇੱਕ ਰਿਲੀਜਨ ਦੀ ਗੱਲ ਵੀ ਕਹਿਣਗੇ
ਇਹ ਉਧਰ ਨੂੰ ਵਧਾਉਣਗੇ ਗੱਲ ਜਿਹੜੀ ਗੱਲ ਮੇਰਾ ਖਿਆਲ ਨਹੀਂ ਮਨਜ਼ੂਰ ਕਰਕੇ ਮੈਨੂੰ ਜੀ ਪ੍ਰੋਫੈਸਰ ਸਾਹਿਬ ਜੇ ਦੇਖਿਆ ਜਾਵੇ ਜਿਹੜੇ ਪੰਜ ਸਟੇਟ ਨੇ ਜਿਹਨਾਂ ਚ ਬੰਗਾਲ ਹੈ ਕੇਰਲਾ ਹੈ ਤਾਮਿਲਨਾਡੂ ਹੈ ਆਸਾਮ ਹੈ ਈਵਨ ਪਾਂਡੂਚੇਰੀ ਵੀ ਹੈਗੀ ਹੈ ਪਾਂਡੂਚੇਰੀ ਵੀ ਕਹਿ ਦਿੰਦੇ ਉਹਨੂੰ ਮੇਰਾ ਖਿਆਲ ਕਾਫੀ ਹੱਦ ਤੱਕ ਲੋਕ ਪੜ੍ਹੇ ਲਿਖੇ ਨੇ ਸਮਝਦਾਰ ਲੋਕ ਬਹੁਤ ਨੇ ਇਹਨਾਂ ਏਰੀਏ ਦੇ ਵਿਚ ਇਕ ਪਾਸੇ ਤਾਂ ਇਹਨਾਂ ਦਾ ਉਹ ਸਮਝਦਾਰ ਲੋਕਾਂ ਦੇ ਵਿਚ ਆਪਣੇ ਜੁਮਲੇ ਛੱਡਣ ਦੀ ਜਿਹੜੀ ਇਹਨਾਂ ਦੀ ਆਦਤ ਹੈ ਉਹ ਕੰਮ ਨਹੀਂ ਆ ਰਹੀ ਦੂਜੇ ਪਾਸੇ ਉਹ ਪੁਲਵਾਮਾ ਵਾਲਾ ਜਿਹੜਾ ਕਿ ਹੈ ਇਕ ਕਿਸਮ ਦਾ ਉਹੀ ਹਥਿਆਰ ਫੇਰ ਵਰਤ ਲੈਣਾ ਜਿਵੇਂ ਕਿ ਪ੍ਰਸ਼ਾਂਤ ਕਿਸ਼ੋਰ ਨੇ ਗੱਲ ਕਹੀ ਸੀ ਪੁਲਵਾਮਾ ਵਾਲਾ ਇਸ ਲਈ ਵਰਤ ਲਿਆ ਇਹਨਾਂ ਨੇ ਕਿ ਸਾਰੇ ਦੇਸ਼ ਦੇ ਖਿਲਾਫ਼ ਸੀ ਦੇਸ਼ ਦੇ ਠੀਕ ਕਿਹਾ ਵੀ ਡਾਕਟਰ ਮਨਮੋਹਨ ਸਿੰਘ ਕੁਛ ਨਹੀਂ ਸੀ ਕਰ ਸਕੇ ਛਪੰਜਾ ਜੀ ਛਾਤੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ ਸਰਜੀਕਲ ਸਟਰਾਈਕ ਕਰਤੀ ਜਾ ਕੇ ਪਾਕਿਸਤਾਨ ਦੇ ਉੱਤੇ ਨਾਲ ਦੀ ਨਾਲ ਜੀ ਕਹਿੰਦੇ ਅਸੀਂ ਬਦਲਾ ਲੈ ਲਿਆ ਹੁਣ ਸਤੀਸ਼ਗੜ੍ਹ ਦੇ ਵਿਚ ਕਿਹਾ ਜਾ ਬਦਲਾ ਲੈ ਲੈਣਗੇ ਨਕਸਲੀਆਂ ਤੋਂ ਉਹਨਾਂ ਦੀ ਪੱਟੀ ਸੁਰੰਗ ਦੇ ਵਿਚ ਜਦ ਬਣਨ ਦੀ ਕੋਸ਼ਿਸ਼ ਕੀਤੀ ਅਗਲਿਆਂ ਨੇ ਉਹ ਇਕ ਮਿੰਟ ਨਹੀਂ ਆਇਆ ਫਿਰ ਹੁਣ ਦੇਖਿਆ ਜਾਵੇ ਜੇ ਸਾਡੇ ਉਹ ਵੀਰ ਸਾਡੇ ਉਹ ਭਰਾ ਜਿਹੜੇ ਕਿ ਵਿਚਾਰੇ ਹਮੇਸ਼ਾ ਹੀ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਨੇ ਦੇਸ਼ ਲਈ ਲੜਦੇ ਨੇ ਦੇਸ਼ ਲਈ ਮਰਦੇ ਨੇ ਇਹਨਾਂ ਦੇ ਦੋ ਕੁ ਮਿੰਟ ਦੇ ਹੰਝੂ ਜਿਹੜੇ ਉਹਨਾਂ ਦੀ ਜ਼ਿੰਦਗੀ ਨੂੰ ਸਵਾਰ ਨਹੀਂ ਸਕਦੇ ਕੁਛ ਹੋਰ ਵਧੀਆ ਨਹੀਂ ਬਣਾ ਸਕਦੇ ਪਰ ਜੇ ਦੇਖਿਆ ਜਾਵੇ ਵੀ ਜਿਹੜਾ ਆਹ ਹੈ ਜਿਵੇਂ ਕਿ ਤੁਸੀਂ ਕਿਹਾ ਕਿ ਵਾਕਈ ਕਿਤੇ ਉਲਟਾ ਅਸਰ ਨਾ ਪੈ ਜਾਵੇ ਇਹ ਜਿਹੜੇ ਚਾਰ ਪੰਜ ਸੂਬੇ ਪੜ੍ਹੇ ਲਿਖੇ ਲੋਕ ਨੇ ਉੱਥੇ ਇਹਨਾਂ ਦੀਆਂ ਸਿਆਸੀ ਚਾਲਾਂ ਨੂੰ ਸਮਝੋਗੇ ਸਮਝ ਜਾਣ ਜੇ ਕਿਤੇ ਆਉਣ ਵਾਲੇ ਸਮਿਆਂ ਚ ਫਿਰ ਇੱਦਾਂ ਦੇ ਕੰਮ ਨਾ ਆਉਣ ਤੇ ਕਿਵੇਂ ਲੱਗਦਾ ਤੁਹਾਨੂੰ ਕਿ ਇਹ ਗੱਲ ਅਸਰ ਹੋਊਗਾ ਕਿ ਨਹੀਂ ਦੇਖੋ ਇਸ ਦੇ ਵਿਚ ਜਿਹੜਾ ਵਿਸ਼ਲੇਸ਼ਣ ਜੇ ਕਰੀਏ ਜੋ ਰਿਪੋਰਟਸ ਆ ਰਹੀਆਂ ਨੇ ਉਹਨਾਂ ਦੇ ਵਿਚ ਇਹ ਹੈ ਕਿ ਕੋਈ ਵੀ ਚੈਨਲ ਜਾਂ ਬੀਜੇਪੀ ਦਾ ਆਪਦਾ ਵੀ ਵਿਸ਼ਲੇਸ਼ਣ ਇਹ ਨਹੀਂ ਦਿਖਾ ਰਿਹਾ ਕਿ ਕਰਨਾਟਕ ਤੇ ਕੇਰਲਾ ਦੇ ਵਿਚ ਉਹਨਾਂ ਦੀ ਸਰਕਾਰ ਦਾ ਕੁਛ ਕੋਈ ਨੇੜੇ ਤੇੜੇ ਵੀ ਨਹੀਂ ਹੈਗੇ ਜਿਹੜੀ ਇਹਨਾਂ ਦੀ ਧਿਰ ਨਾਲ ਜੁੜੇ ਹੋਏ ਸੀ ਪਹਿਲਾਂ ਉਹ ਐਨਐਲਡੀਐਮਕੇ ਅੰਨਾ ਡੀਐਮਕੇ ਨਾਲ ਤਾਮਿਲਨਾਡੂ ਚ ਉੱਥੇ ਉਹ ਬੁਰੀ ਤਰ੍ਹਾਂ ਹਾਰ ਰਹੇ ਨੇ ਔਰ ਉੱਥੇ ਪਹਿਲਾਂ ਰਿਕਾਰਡ ਵੀ ਹੈ ਇੱਕ ਵਾਰੀ ਉਹਦੀ ਸਰਕਾਰ ਇੱਕ ਵਾਰੀ ਉਹਦੀ ਸਰਕਾਰ ਤੇ ਡੀਐਮਕੇ ਜਿਹੜੇ ਬੀਜੇਪੀ ਦੇ ਉਲਟ ਹੈ ਕੇਰਲ ਦੇ ਵਿਚ ਇਹ ਬਿਲਕੁਲ ਕਿਤੇ ਨੇੜੇ ਤੇੜੇ ਵੀ ਨੀ ਉੱਥੇ ਜਿਹੜੀ ਲੜਾਈ ਹੈ ਉਹ ਲੈਫਟ ਤੇ ਕਾਂਗਰਸ ਦੇ ਵਿਚਾਲੇ ਲੜਾਈ ਹੈ ਬੀਜੇਪੀ ਕੋਲ ਇੱਕ ਅੱਧੀ ਸੀਟ ਸ਼ਾਇਦ ਇੱਕ ਸੀਟ ਹੈ ਪਹਿਲਾਂ ਵੱਧ ਤੋਂ ਵੱਧ ਕੋਈ ਦੋ ਹੋ ਸਕਦੀਆਂ ਨੇ ਹਾਲੇ ਤੱਕ ਪ੍ਰੋਜੈਕਸ਼ਨ ਇਹ ਹੈ ਉੱਥੇ ਕਿਤੇ ਨੇੜੇ ਤੇੜੇ ਵੀ ਨੀ ਹੈਗੇ ਜਿਹੜੀ ਹੈਗੀ ਪੋਂਡੇਚੇਰੀ ਉਹ ਇੱਕ ਬਹੁਤ ਛੋਟੀ ਜਿਹੀ ਸਟੇਟ ਹੈ ਉਹ ਸੀਟਾਂ ਨੇ ਪਹਿਲਾਂ ਕਾਂਗਰਸ ਦੀ ਸਰਕਾਰ ਸੀ ਇਹਨਾਂ ਨੇ ਤੋੜਤੀ ਸੀ ਉੱਥੇ ਇੱਕ ਪਾਰਲੀਮੈਂਟ ਦੀ ਸੀਟ ਹੈ ਬੜੀ ਛੋਟੀ ਜਿਹੀ ਸਟੇਟ ਹੈ ਉਹ ਮੈਨੂੰ ਲੱਗਦਾ ਬਾਹਲਾ ਮੈਟਰ ਨਹੀਂ ਕਰਦੀ ਪਰ ਉੱਥੇ ਵੀ ਪ੍ਰੋਜੈਕਸ਼ਨ ਇਹ ਆ ਰਹੀ ਹੈ ਕਿ ਕਾਂਗਰਸ ਦੀ ਸਰਕਾਰ ਦੁਆਰਾ ਰਿਪੀਟ ਹੋ ਰਹੀ ਹੈ ਇਸ ਤੋਂ ਬਿਨਾਂ ਆਸਾਮ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਜਿਹਦੀ ਕੰਪੀਟੀਸ਼ਨ ਮੁਕਾਬਲਾ ਇੰਨਾ ਸਖ਼ਤ ਹੈ ਕਿ ਸੰਭਾਵਨਾ ਹੈ ਵੀ ਬੀਜੇਪੀ ਦੀ ਸਰਕਾਰ ਸ਼ਾਇਦ ਦੁਬਾਰਾ ਨਹੀਂ ਆਏ ਅੱਛਾ ਅਲਟੀਮੇਟਲੀ ਗੱਲ ਆ ਕੇ ਮੁੱਕਦੀ ਹੈ ਬੰਗਾਲ ਤੇ ਬੰਗਾਲ ਦੇ ਵਿੱਚ ਇਹਨਾਂ ਨੇ ਪ੍ਰਚਾਰ ਬਹੁਤ ਜ਼ਿਆਦਾ ਕੀਤਾ ਉਹਦੇ ਵਿੱਚ ਹੁਣ ਖ਼ਬਰਾਂ ਇਹ ਆ ਰਹੀਆਂ ਨੇ ਵੀ ਸ਼ਾਇਦ ਜਿਹੜੇ ਬਚਦੇ ਗੇੜ ਨੇ ਉਹਦੇ ਵਿੱਚ ਕਾਂਗਰਸ ਤੇ ਮਮਤਾ ਵੀ ਪਰਦੇ ਦੇ ਪਿੱਛੇ ਜਿਹਨੂੰ ਆਪਾਂ ਕਹਿੰਦੇ ਹਾਂ ਸਟ੍ਰੈਟਜਿਕ ਅਲਾਇੰਸ ਕਹਿੰਦੇ ਹਾਂ ਅਸੀਂ ਉਹਨੂੰ ਕਿ ਪਰਦੇ ਦੇ ਪਿੱਛੇ ਅਲਾਇੰਸ ਕਰ ਲੈਣ ਵੈਸੇ ਤਾਂ ਉਹਨਾਂ ਦਾ ਅਲਾਇੰਸ ਨਹੀਂ ਹੈ ਕਿ ਜਿੱਥੇ ਜਿੱਥੇ ਉਹਨਾਂ ਦੇ ਵੀਕ ਕੈਂਡੀਡੇਟ ਨੇ ਉੱਥੇ ਉਹ ਏਦਾਂ ਸਟ੍ਰੈਟਜਿਕ ਸਪੋਰਟ ਦੇ ਕੇ ਸ਼ਾਇਦ ਉਹ ਬੀਜੇਪੀ ਨੂੰ ਸੱਟ ਮਾਰਨ ਔਰ ਇਸੇ ਵਿੱਚ ਸਿਆਣ ਪਊਗੀ ਦੋਨੇ ਧਿਰਾਂ ਦੀ ਕਿਉਂਕਿ ਜਦੋਂ ਆਪੋਜੀਸ਼ਨ ਚ ਐਡੀ ਇਸ ਤਰ੍ਹਾਂ ਦੀ ਗੱਲ ਹੈ ਨਾ ਉਹਨਾਂ ਨੂੰ ਇਕੱਠਾ ਹੋਣਾ ਲੋਕ ਵੀ ਆਸ ਕਰਦੇ ਆ ਵੀ ਘੱਟੋ ਘੱਟੋ ਤੁਹਾਨੂੰ ਇਕੱਠੇ ਹੋਣਾ ਚਾਹੀਦਾ ਉਹਦਾ ਇੱਕ ਇਹ ਹੈ ਕਿ ਨੈਸ਼ਨਲ ਲੈਵਲ ਤੇ ਬਦਲ ਤਾਂ ਹੀ ਬਣੇਗਾ ਜੇ ਸਾਰੀਆਂ ਆਪੋਜੀਸ਼ਨ ਪਾਰਟੀਆਂ ਇਕੱਠੀਆਂ ਹੋਣ ਜੇ ਉਹ ਏਦਾਂ ਦਾ ਕੋਈ ਸੰਕੇਤ ਦੇਣ ਤੇ ਜੇਕਰ ਬੰਗਾਲ ਦੇ ਵਿੱਚ ਬੀਜੇਪੀ ਟਵਾਣਾ ਸਾਹਿਬ ਹਾਰ ਜਾਂਦੀ ਹੈ ਸਰਕਾਰ ਨਹੀਂ ਬਣਾਉਂਦੀ ਬੀਜੇਪੀ ਸ਼ਾਇਦ ਬੰਗਾਲ ਦੀ ਹਾਰ ਤੋਂ ਇਸ ਕਰਕੇ ਨਹੀਂ ਡਰਦੀ ਕਿ ਬੰਗਾਲ ਚ ਇਹਨਾਂ ਦਾ ਕੀ ਹਾਲ ਹੋਊਗਾ ਜਾਂ ਨਹੀਂ ਹੋਊਗਾ ਮੇਰੇ ਮੁਤਾਬਕ ਇਹ ਜਿਹੜੀ ਪੰਜ ਸਟੇਟਾਂ ਦੀ ਇਲੈਕਸ਼ਨ ਹੈ ਇਹ ਤੈਅ ਕਰੇਗੀ ਜਿਹੜੀ ਆਉਣ ਵਾਲੇ ਅਗਲੇ ਸਾਲ ਮਾਰਚ ਦੇ ਵਿੱਚ ਯੂਪੀ ਦੀ ਇਲੈਕਸ਼ਨ ਆਉਣੀ ਹੈ ਉਹਦਾ ਇਸ ਤੇ ਪ੍ਰਭਾਵ ਜ਼ਰੂਰ ਆਏਗਾ ਬੀਜੇਪੀ ਉਸ ਤੋਂ ਜ਼ਿਆਦਾ ਚਿੰਤਾ ਤੁਰ ਹੈ ਕਿਉਂਕਿ ਵੈਸਟਰਨ ਯੂਪੀ ਜਿਹਨੂੰ ਅਸੀਂ ਕਹਿੰਦੇ ਹਾਂ ਪੰਚਾਇਤ ਦਾ ਜਿਹੜਾ ਏਰੀਆ ਇੱਥੇ ਬੀਜੇਪੀ ਦਾ ਜਿਹੜਾ ਜ਼ਮੀਨ ਹੈ ਸਿਆਸੀ ਜ਼ਮੀਨ ਉਹ ਬਿਲਕੁਲ ਖਿਸਕ ਗਈ ਹੈ ਉਹਦੇ ਪੈਰਾਂ ਦੇ ਥੱਲੋਂ ਔਰ ਉਹ ਪੂਰੀ ਬੁਖਲਾਟ ਤੇ ਬੀਜੇਪੀ ਤੇ ਹੌਲੀ ਹੌਲੀ ਉਹਨਾਂ ਨੂੰ ਡਰ ਲੱਗ ਰਿਹਾ ਹੈ ਕਿ ਵੀ ਕਿਤੇ
ਇਹ ਨਾ ਹੋਵੇ ਇਹ ਯੂਪੀ ਸਾਡੇ ਕੋਲੋਂ ਖਿਸਕ ਜਾਵੇ ਕਿਉਂਕਿ ਯੂਪੀ ਦੀਆਂ 80 ਸੀਟਾਂ ਚੋਂ 70 ਤੋਂ ਵੱਧ ਕੱਲੀ ਬੀਜੇਪੀ ਨੇ ਪਾਰਲੀਮੈਂਟ ਚ ਜਿੱਤੀਆਂ ਹੋਈਆਂ ਨੇ ਇਹ ਬਹੁਤ ਵੱਡਾ ਸੂਬਾ ਮਤਲਬ ਜੇ ਆਪਾਂ ਕਹੀਏ ਇਲੈਕਸ਼ਨਾਂ ਚ ਇਹਨਾਂ ਨੂੰ ਸਹੇ ਦੀ ਨਹੀਂ ਇਹਨਾਂ ਨੂੰ ਪਹੇ ਦੀ ਹੈ ਇਹਨਾਂ ਨੂੰ ਪਤਾ ਹੈ ਕਿ ਇਹ 5 ਸੂਬਿਆਂ ਦੇ ਵਿੱਚ ਬੀਜੇਪੀ ਦਾ ਕੋਈ ਬਹੁਤ ਜ਼ਿਆਦਾ ਕੁਛ ਮਿਲਣ ਵਾਲਾ ਨਹੀਂ ਹੈ ਬੀਜੇਪੀ ਨੂੰ ਮੈਨੂੰ ਫਿਰ ਲੱਗਦਾ ਹੈ ਕਿ ਬੰਗਾਲ ਚ ਵੀ ਐਵੇਂ ਭਰਮਾਇਆ ਹੋਇਆ ਬੰਗਾਲ ਚ ਮੁਕਾਬਲੇ ਚ ਬੀਜੇਪੀ ਦੂਜੇ ਨੰਬਰ ਤੇ ਆਉਣ ਵਾਲੀ ਪਾਰਟੀ ਹੋ ਸਕਦੀ ਹੈ ਔਰ ਬੀਜੇਪੀ ਲਈ ਇਹ ਵੱਡੀ ਪ੍ਰਾਪਤੀ ਹੈ ਉਹ ਦੂਜੇ ਨੰਬਰ ਤੇ ਵੀ ਆਵੇ ਕਿਉਂਕਿ ਫਿਰ ਮੈਂ ਕਹਿਣਾ ਕਿ 294 ਲਗਭਗ 300 ਦੇ ਨੇੜੇ ਉਹਨਾਂ ਦੇ 294 ਜਾਂ 290 ਤੋਂ ਵੱਧ MLA ਨੇ ਮੈਨੂੰ ਐਗਜੈਕਟ ਨਹੀਂ ਯਾਦ ਤੇ ਇੰਨਿਆਂ ਦੇ ਵਿੱਚੋਂ ਜੇਕਰ ਉਹਨਾਂ ਦੇ ਪਹਿਲਾਂ 3 ਨੇ ਤੁਸੀਂ ਸੋਚੋ ਨਾ ਜੇ ਮੈਂ ਤਾਂ ਕਹਿੰਦਾ ਜੇ 3 ਤੋਂ 30 ਤੇ ਵੀ ਚਲੇ ਜਾਣ ਤਾਂ ਵੀ ਬਹੁਤ ਵੱਡੀ ਪ੍ਰਾਪਤੀ ਹੈ ਬਿਲਕੁਲ 100 ਤਾਂ ਬਹੁਤ ਵੱਡੀ ਗੱਲ ਇਹ ਤਾਂ ਕੁਛ ਸੋ ਇਸ ਕਰਕੇ ਬੀਜੇਪੀ ਨੂੰ ਇਹ ਕਲੀਅਰ ਹੈ ਮੈਨੂੰ ਲੱਗਦਾ ਨੀ ਹੈਗਾ ਕਿ ਏਦਾਂ ਇਲੈਕਸ਼ਨ ਜਿੱਤਣ ਵਾਲੀ ਗੱਲ ਹੈ ਹਾਂ ਜ਼ੋਰ ਬਹੁਤ ਲਾਇਆ ਹੈ ਪਰ ਜਿਹੜਾ ਤੁਸੀਂ ਇਹ ਮੁੱਦੇ ਦੀ ਆਪਾਂ ਗੱਲ ਕਰਦੇ ਹਾਂ ਇਹ ਮੁੱਦੇ ਦੇ ਵਿੱਚ ਅਜੇ 3 ਨੇ ਕਿਉਂਕਿ ਇਹਦੇ ਵਿੱਚ ਮੀਡੀਆ ਚ ਬੜਾ ਕੁਛ ਆਇਆ ਹੈ ਕਿ ਜਿਹੜਾ ਉਹ ਛੱਤੀਸਗੜ੍ਹ ਦਾ ਮੁੱਖ ਮੰਤਰੀ ਸੀ ਉਹ ਵੀ ਇਲੈਕਸ਼ਨ ਕੰਪੇਨ ਤੇ ਸੀਗਾ ਕਿਸੇ ਹੋਰ ਸੂਬੇ ਚ ਉਹ ਤੁਰੰਤ ਛੱਡ ਕੇ ਵਾਪਸ ਆਇਆ ਲੇਕਿਨ ਅਮਿਤ ਸ਼ਾਹ ਜੀ ਜਿਹੜੇ ਸਾਡੇ ਗ੍ਰਹਿ ਮੰਤਰੀ ਨੇ ਉਹ ਘਟਨਾ ਹੋਣ ਤੋਂ ਬਾਅਦ 3 ਰੈਲੀਆਂ ਨੂੰ ਸੰਬੋਧਨ ਕਰਕੇ ਫਿਰ ਉਹਨੂੰ ਮਤਲਬ ਇਹ ਸਮਝ ਪਈ ਵੀ ਨਹੀਂ ਮੈਨੂੰ ਉੱਧਰ ਜਾਣਾ ਮੇਰਾ ਜ਼ਰੂਰੀ ਹੈ ਤਦ ਆਇਆ ਔਰ ਇਹਦੀ ਵੀ ਮੀਡੀਆ ਚ ਬਹੁਤ ਆਲੋਚਨਾ ਹੋ ਰਹੀ ਹੈ ਕਿ ਮਤਲਬ ਸਾਡੇ ਗ੍ਰਹਿ ਮੰਤਰੀ ਵਰਗੇ ਬੰਦੇ ਜਾਂ ਸਾਡੇ ਇੰਨੇ ਸਨਮਾਨਯੋਗ ਅਹੁਦਿਆਂ ਤੇ ਬੈਠੇ ਵਿਅਕਤੀ ਮਤਲਬ ਉਹਨਾਂ ਦੀ ਪ੍ਰਾਇਓਰਿਟੀ ਇਲੈਕਸ਼ਨ ਹੈ ਉਹਨਾਂ ਦੀ ਪ੍ਰਾਇਓਰਿਟੀ ਦੇਸ਼ ਨਹੀਂ ਹੈਗਾ ਐਡਾ ਵੱਡਾ ਹਮਲਾ ਹੋਇਆ ਤੁਸੀਂ ਉੱਥੇ ਆ ਕੇ ਮੌਕੇ ਤੇ ਸਥਿਤੀ ਨੂੰ ਸੰਭਾਲੋ ਉਸ ਤੋਂ ਬਾਅਦ ਉਹ 3 ਰਾਜਨੀਤਿਕ ਰੈਲੀਆਂ ਸੰਬੋਧਨ ਕਰਕੇ ਫਿਰ ਵਾਪਸ ਉਹਨੂੰ ਲੱਗਿਆ ਵੀ ਨਹੀਂ ਕਿਉਂਕਿ ਉੱਥੇ ਦੂਜਾ ਉਹ ਕਾਂਗਰਸ ਦਾ ਮੁੱਖ ਮੰਤਰੀ ਪਹੁੰਚ ਗਿਆ ਫਿਰ ਉਹਨੂੰ ਮੀਡੀਆ ਚ ਸਮਝ ਆਈ ਔਰ ਕੋਈ ਟਵੀਟ ਨਹੀਂ ਕਰਨਾ ਕੋਈ ਖਬਰ ਨਹੀਂ ਦੇਣੀ ਉਹਦੇ ਬਾਰੇ ਮੈਨੂੰ ਇਹ ਲੱਗਦਾ ਸੀ ਕਿ ਇਸ ਤਰ੍ਹਾਂ ਦੇ ਇਸ਼ੂ ਤੇ ਉਹਨਾਂ ਨੌਜਵਾਨਾਂ ਨੂੰ ਸਾਡੇ ਪੈਰਾਮਿਲਟਰੀ ਦੇ ਨੌਜਵਾਨਾਂ ਨੂੰ ਹੌਸਲਾ ਦੇਣ ਲਈ ਸਾਡੀ ਸਰਕਾਰ ਨੂੰ ਤੁਰੰਤ ਰਿਐਕਟ ਕਰਨਾ ਚਾਹੀਦਾ ਇਹ ਇਹ ਬੜੀ ਵੱਡੀ ਗੱਲ ਹੈ ਮੀਡੀਆ ਚ ਇਸ ਦੀ ਆਲੋਚਨਾ ਹੋ ਰਹੀ ਹੈ ਸੋ ਇਸ ਕਰਕੇ ਮੈਂ ਹਾਲੇ ਸਮੇਂ ਤੋਂ ਪਹਿਲਾਂ ਦੀ ਗੱਲ ਹੈ ਫਿਰ ਪਰ ਹੋ ਸਕਦਾ ਇਸ ਦਾ ਨੁਕਸਾਨ ਵੀ ਹੋ ਸਕਦਾ ਸਰਕਾਰ ਬਿਲਕੁਲ ਜੀ ਗੱਲ ਤੁਹਾਡੀ ਸਹੀ ਹੈ ਦੇਖੋ ਜਿਹੜੇ ਇਸ ਘਟਨਾ ਦੇ ਵਿਚ ਜਿਹੜਾ ਕਿ ਨਕਸਲੀ ਕਮਾਂਡਰ ਸੀ 22 ਜਵਾਨਾਂ ਦੀ ਜਿਹਨੇ ਜਾਨ ਲਈ ਹੈ ਖਤਰਨਾਕ ਨਕਸਲੀ ਕਮਾਂਡਰ ਜਿਹਨੂੰ ਕਹਿੰਦੇ ਨੇ ਹਿਡਮਾ ਸਿਰਫ 24 ਸਾਲ ਦਾ ਹੈ 24 ਸਾਲ ਉਮਰ ਦੀ ਉਸ ਬੰਦੇ ਦੀ ਜਵਾਨਾਂ ਦੀਆਂ ਲਾਸ਼ਾਂ ਤੋਂ ਕੱਪੜੇ ਤੇ ਬੂਟ ਤਾਰ ਕੇ ਵੀ ਲੈ ਗਏ ਨੇ ਤਾਂ ਕਿ ਉਨ੍ਹਾਂ ਦੇ ਅੱਗੇ ਅਮਲੇ ਹਮਲੇ ਕਰਨ ਦੇ ਵਿਚ ਉਨ੍ਹਾਂ ਦੇ ਕੰਮ ਆਉਣਗੇ ਇਹ ਲਾਲ ਗਲਿਆਰਾ ਹੈ ਜਿੱਥੇ ਬੰਦੂਕ ਦੀ ਗੋਲੀ ਨਾਲ ਸਤਾ ਹਿੱਲਦੀ ਹੈ ਇਹਦੇ ਵਿੱਚ ਇੱਕ ਹੋਰ ਗੱਲ ਮੈਂ ਭੁੱਲ ਗਿਆ ਜਿਹੜੀ ਕਰਨੀ ਇਹਦੇ ਵਿੱਚ ਇੱਕ ਇੰਟਰਵਿਊ ਨਾ ਉਹਨਾਂ ਦੇ ਪੈਰਾਮਿਲਟਰੀ ਦੇ ਸੀਨੀਅਰ ਆਫਿਸਰ ਦੀ ਆਈ ਹੈ ਔਰ ਜਿਹਨੇ ਇਹ ਮੰਨਿਆ ਕਿ ਸਾਡੇ ਇੱਕ ਪਲ ਪਲ ਦੀ ਜਿਹੜੀ ਖਬਰ ਹੈ ਉਹ ਨਕਸਲਾਈਟਸ ਕੋਲ ਜਾ ਰਿਹਾ ਜਿੱਦਾਂ ਦਾ ਇਹ ਹਮਲਾ ਇਹ ਸਾਬਤ ਕਰਦਾ ਕਿ ਸਾਡੇ ਨਾਲੋਂ ਵੀ ਵੱਧ ਖਬਰ ਸਾਡੀ ਉਸ ਨੂੰ ਹੈ ਔਰ ਇਹ ਸਿੱਧਾ ਸਿੱਧਾ ਸਰਕਾਰ ਤੇ ਦੋਸ਼ ਹੈ ਵੱਡਾ ਫੇਲੂਅਰ ਹੈ ਸਰਕਾਰ ਦਾ ਇਹ ਖਬਰ ਕੌਣ ਦੇ ਰਿਹਾ ਫਿਰ ਉਹਨਾਂ ਨੂੰ ਹੋਰ ਵੀ ਗੰਭੀਰ ਗੱਲ ਜੇ ਦੇਖਿਆ ਜਾਵੇ ਨਾ ਆਪਣੇ ਕੋਲ ਸਮੇਂ ਦੀ ਘਾਟ ਹੈ ਹੁਣ ਸਮਾਂ 1-2 ਮਿੰਟ ਦਾ ਹੀ ਆ ਵੱਧ ਵੱਧ ਇਦੋਂ ਆਪਾਂ ਗਾਹਾਂ ਦੀ ਗੱਲ ਨੂੰ ਵਧਾ ਸਕਦੇ ਪਰ ਮੈਂ ਇਹ ਵੀ ਗੱਲ ਕਰਨੀ ਚਾਹੁੰਦਾ ਸੀ ਤੁਹਾਡੇ ਨਾਲ ਅੱਜ ਇਹ ਇਸ ਗੱਲ ਦੇ ਉੱਤੇ ਹੀ ਵੀ ਪੰਜਾਬ ਦੇ ਬਾਰੇ ਪੰਜਾਬ ਦੇ ਪਤਾ ਲੱਗਿਆ ਵੀ ਕੁਝ ਸੂਬਿਆਂ ਨੂੰ ਤੋੜ ਕੇ ਜਿਵੇਂ ਪਠਾਨਕੋਟ ਨੂੰ ਛੱਡ ਕੇ ਹਿਮਾਚਲ ਚ ਮਿਲਾਉਣਾ ਜਾਂ ਹੋਰ ਪਾਸੇ ਗੱਲਾਂ ਕਰਨੀਆਂ ਕਈ ਪੰਜਾਬ ਨੂੰ ਕਿੰਨਾ ਛੋਟਾ ਬਣਾ ਦੇਣਾ ਉਹਨੂੰ ਯੂਨੀਅਨ ਟੈਰੀਟਰੀ ਬਣਾ ਦੇਣਾ ਏਦਾਂ ਦੀਆਂ ਗੱਲਾਂ ਵੀ ਚੱਲ ਰਹੀਆਂ ਪਰ ਇੱਕ ਬੇਨਤੀ ਹੈ ਸਾਡੇ ਸਰੋਤਿਆਂ ਨੇ ਬੇਨਤੀ ਕੀਤਾ ਤੁਸੀਂ ਹਫ਼ਤੇ ਚ ਇੱਕ ਵਾਰੀ ਜ਼ਰੂਰ ਆਇਆ ਕਰੋ ਕਾਫੀ ਸਰੋਤਿਆਂ ਦੇ ਮੈਸੇਜ ਮੈਨੂੰ ਆ ਰਹੇ ਨੇ ਤੇ ਸ਼ੁਕਰਾ ਉਹਨਾਂ ਦੇ ਵੱਲੋਂ ਧੰਨਵਾਦ ਹੈ ਪ੍ਰੋਫੈਸਰ ਸਾਹਿਬ ਸਾਡੇ ਆਪਣੇ ਨੇ ਜਦੋਂ ਜੀ ਕਿਤਾ ਨੇ ਉਠਾਲ ਲੈਂਦਾ ਪ੍ਰੋਫੈਸਰ ਸਾਹਿਬ ਹੁਣ ਸਮਾਂ ਨਹੀਂ ਦੇ ਰਿਹਾ ਇਜਾਜ਼ਤ ਪਰ ਇੱਕ ਗੱਲ ਜ਼ਰੂਰ ਹੈ ਜਿਹੜੀ ਗੱਲ ਮੈਂ ਅਸਲੀ ਕਰਨੀ ਚਾਹੁੰਦਾ ਸੀ ਉਹ ਸੀ ਮੀਡੀਆ ਦਾ ਰੋਲ ਇਲੈਕਸ਼ਨਾਂ ਦੇ ਵਿੱਚ ਇੱਕ ਮੀਡੀਆ ਨੂੰ ਛੱਡ ਕੇ ਜਿੰਨੀ ਖ਼ਬਰ ਇੱਥੇ ਤੱਕ ਲਿਆਂਦੀ ਆ ਕੱਢ ਕੇ ਬਾਕੀ ਦਾ ਮੀਡੀਆ ਚੁੱਪ ਕਿਉਂ ਬੈਠੇ ਪ੍ਰਿੰਟਡ ਮੀਡੀਆ ਜਿਹਨੂੰ ਆਪਾਂ ਅਸੀਂ ਅਖਬਾਰ ਕਹਿੰਦੇ ਹਾਂ ਉਹ ਜ਼ਰੂਰ ਉਹ ਆਪਣੇ ਸੰਪਾਦਕੀ ਨੋਟਾਂ ਦੇ ਵਿੱਚ ਗੱਲਾਂ ਕਰ ਰਹੇ ਨੇ ਕਾਫੀ ਪਰ ਜਿਹੜਾ ਮਤਲਬ ਜੀ ਇਹਦੇ ਵਿੱਚ ਮੈਂ ਤਾਂ ਮਤਲਬ ਇਹ ਕਹੂੰਗਾ ਜੀ ਕਿ ਮੀਡੀਆ ਬਕਾਊ ਹੋ ਗਿਆ ਮੀਡੀਆ ਵਿਕ ਗਿਆ ਜੀ ਇਹਦਾ ਜਿਹੜਾ ਤੀਸਰਾ ਸਤੰਭ ਸੀ ਚੌਥਾ ਸਤੰਭ ਸੀ ਉਹ ਗਿਰ ਗਿਆ
ਤੇ ਤਰੇੜਾਂ ਆਈਆਂ ਨੇ। ਮੈਂ ਤਾਂ ਇਹੀ ਕਹੂੰਗਾ, ਮਤਲਬ ਮੀਡੀਆ ਬੁਰੀ ਤਰ੍ਹਾਂ ਇੰਨਾ ਪ੍ਰਭਾਵਿਤ ਹੋਇਆ, ਪਤਾ ਨੀ ਉਹ ਸਰਕਾਰ ਤੋਂ ਇੰਨਾ ਡਰਿਆ ਕਿਉਂ ਹੈ। ਔਰ ਇੰਨੇ ਕਾਰਟੂਨ ਸਾਡੇ ਉਹ ਜਿਹੜੇ ਮਹਾਨ ਗੋਸਵਾਮੀ ਵਰਗੇ ਮਹਾਨ ਪੱਤਰਕਾਰ, ਮਤਲਬ ਜਿਸ ਕਿਸਮ ਨਾਲ ਉਹ ਗਿਰੇ ਨੇ, ਮਤਲਬ ਮਹਾਨ ਪੱਤਰਕਾਰ ਲੜ ਤਾਂ ਪੈ ਰਹੀਆਂ ਨੇ, ਐਸੀ ਗੱਲ ਨੀ ਹੈਗੀ। ਮੀਡੀਆ ਨੂੰ ਆਪਦਾ ਰੋਲ ਨਿਭਾਉਣਾ ਚਾਹੀਦਾ, ਔਰ ਇਹਦਾ ਸਰਕਾਰ ਨੂੰ ਨੁਕਸਾਨ ਹੋਏਗਾ। ਮੈਂ ਦੱਸਦਾ ਆਉਣ ਵਾਲੇ ਸਮੇਂ ਚ ਜਿਹੜੀਆਂ ਇਹ ਚੀਜ਼ਾਂ ਨੂੰ ਆਪਾਂ ਕੰਟਰੋਲ ਕਰ ਲੈਂਦੇ ਹਾਂ ਨਾ, ਕਿਉਂਕਿ ਜਦੋਂ ਇਹਨਾਂ ਨੂੰ ਆਦਤ, ਜਿਹੜੇ ਮੈਂ ਪੰਜਾਬੀ ਚ ਕਹੂੰਗਾ, ਜਿਹੜੇ ਕੁੱਤੇ ਦੇ ਲਹੂ ਮੂੰਹ ਲੱਗ ਗਿਆ ਨਾ, ਤੇ ਉਹ ਮਾਲਕ ਦਾ ਨੀ ਰਹਿੰਦਾ, ਫਿਰ ਇਹ ਵੀ ਸੋਚ ਲੈਣਾ ਚਾਹੀਦਾ। ਬਿਲਕੁਲ ਬਿਲਕੁਲ, ਇਸ ਕਰਕੇ ਜਿਹਨੂੰ ਮਰਜ਼ੀ ਵੱਢ ਸਕਦਾ। ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਦਿਓ ਇਜਾਜ਼ਤ, ਠੀਕ ਹੈ ਜੀ, ਥੈਂਕ ਯੂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਇਹ ਸੀ ਸਰਦਾਰ ਰਣ ਸਿੰਘ ਧਾਲੀਵਾਲ ਐਜ ਏ ਪ੍ਰੋਫੈਸਰ ਪੰਜਾਬੀ ਯੂਨੀਵਰਸਿਟੀ ਪਟਿਆਲਾ। ਬੜੇ ਹੰਡੇ ਹੋਏ, ਬੜੇ ਹੀ ਤੋਲ ਤੋਲ ਕੇ ਗੱਲਾਂ ਕਹਿਣ ਵਾਲੇ। ਸੋ ਤੁਸੀਂ ਸੁਣ ਹੀ ਲਿਆ, ਕਈ ਵਾਰੀ ਅੱਗੇ ਵੀ ਸਾਡੇ ਨਾਲ ਹਾਜ਼ਰੀ ਲਵਾਉਂਦੇ ਨੇ। ਸੋ ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਤੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਫਿਰ ਵੀ ਲੈ ਕੇ ਆਉਣ ਦੀ ਕਦੇ ਨਾ ਕਦਾਈ। ਤੇ ਹੁਣ ਚੱਲਦੇ ਜੀ ਅੱਗੇ ਵੱਧਦੇ ਆ ਮੈਨੂੰ ਤਾਂ ਸਮਝ ਨੀ ਲੱਗਦੀ ਵੀ ਜੇ ਬੰਦੇ ਨੇ ਫੈਮਿਲੀ ਫੰਕਸ਼ਨ ਕਰਨਾ ਹੋਵੇ ਤਾਂ ਕਿੱਥੇ ਕਰੇ। ਸਿੰਪਲ ਹੈ ਜੀ, ਬਿਗ ਬਾਜ਼ਾਰ ਪਲਾਜ਼ਾ। ਤੇ ਜੇ ਗਰੋਸਰੀ ਲੈਣੀ ਹੋਵੇ ਤਾਂ ਬਿਗ ਬਾਜ਼ਾਰ ਪਲਾਜ਼ਾ। ਤੇ ਜੇ ਜਵੈਲਰੀ ਲੈਣੀ ਹੋਵੇ ਬਿਗ ਬਾਜ਼ਾਰ ਪਲਾਜ਼ਾ। ਤੇ ਜੇ ਦਿਲ ਕਰੇ ਇੰਡੀਅਨ ਫੂਡ ਖਾਣ ਦਾ ਸਿੰਪਲ ਹੈ ਜੀ, ਬਿਗ ਬਾਜ਼ਾਰ ਪਲਾਜ਼ਾ। ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਕਿ ਬਿਗ ਬਾਜ਼ਾਰ ਪਲਾਜ਼ਾ 'ਚ ਇੰਨਾ ਕੁਝ ਮਿਲ ਸਕਦਾ। ਮਿਲੂਗਾ ਜੀ, ਮਿਲੂਗਾ, 100% ਹੀ ਮਿਲੂਗਾ। ਬਿਗ ਬਾਜ਼ਾਰ ਪਲਾਜ਼ਾ ਕੈਟਰਿੰਗ ਦੀ ਸਰਵਿਸ ਵੀ ਪ੍ਰੋਵਾਈਡ ਕਰਦਾ ਹੈ। ਸੋ ਫੈਮਿਲੀ ਫੰਕਸ਼ਨਸ ਅਤੇ ਕਾਰਪੋਰੇਟ ਇਵੈਂਟਸ ਲਈ ਹਮੇਸ਼ਾ ਯਾਦ ਰੱਖੋ ਬਿਗ ਬਾਜ਼ਾਰ ਪਲਾਜ਼ਾ। ਬਿਗ ਬਾਜ਼ਾਰ ਪਲਾਜ਼ਾ 'ਚ ਬਲੂ ਡਾਇਮੰਡ ਬੈਂਕਟ ਹਾਲ 'ਚ ਕਾਲ ਕਰਨ ਲਈ ਨੰਬਰ ਨੋਟ ਕਰ ਲਓ 317-406-9924, 317-406-9924। ਬਿਗ ਬਾਜ਼ਾਰ ਤੋਂ ਇੰਡੀਅਨ ਗਰੋਸਰੀ, ਸਵੀਟਸ ਜਾਂ ਕੈਟਰਿੰਗ ਸਰਵਿਸ ਲਈ ਨੰਬਰ ਨੋਟ ਕਰ ਲਓ 317-640-2400, 317-640-2400। ਬਿਗ ਬਾਜ਼ਾਰ ਪਲਾਜ਼ਾ ਦਾ ਪਤਾ ਨੋਟ ਕਰ ਲਓ, ਨੀਅਰ 465 ਐਮਰਸਨ ਐਕਸਿਟ, 5425 ਈਸਟ ਥੋਮਸਨ ਰੋਡ, ਇੰਡੀਅਨ ਐਪਲਸ, ਇੰਡੀਆਨਾ 46237। ਜਸੀ ਆ ਕੀ, ਅਸੀਂ ਪਹੁੰਚ ਵੀ ਗਏ, ਤੁਸੀਂ ਹਜੇ ਤਿਆਰ ਨਹੀਂ ਹੋਏ। ਜਾਣਾ ਨੀ ਜਸਮੀਤ ਹੋਰਾਂ ਦੀ ਪਾਰਟੀ ਚ? ਤਿਆਰ ਕੀ ਹੋਵਾ, ਪ੍ਰੀਤ ਦੇ ਪਾਪਾ ਤਾਂ ਆਏ ਨੀ। ਕਿਉਂ, ਕੀ ਹੋ ਗਿਆ? ਹੋਣਾ ਕੀ ਆ, ਉਹਨਾਂ ਨੂੰ ਤਾਂ ਆਪਣੇ ਪਿਆਰੇ ਟਰੱਕ ਦੀਆਂ ਸਮੱਸਿਆਵਾਂ ਤੋਂ ਹੀ ਵੇਲ ਨਹੀਂ ਮਿਲਦੀ। ਘਰੇ ਤਾਂ ਆਉਣਾ ਨੀ, ਜਦੋਂ ਦੇਖੋ ਖਰਾਬ ਹੀ ਰਹਿੰਦਾ। ਅਕਾਲ ਟਰੱਕ ਐਂਡ ਟ੍ਰੇਲਰ ਕੈਨੇਡਾ ਵਾਲਿਆਂ ਦਾ ਨੀ ਪਤਾ ਹੋਣਾ ਉਹਨੂੰ, ਤਾਂ ਹੀ ਇੰਨਾ ਟਾਈਮ ਵੇਸਟ ਕਰਦਾ ਉਹ। ਉਹਨੂੰ ਅੱਜ ਹੀ ਕਹਿ ਕਿ ਅਕਾਲ ਟਰੱਕ ਤੇ ਟ੍ਰੇਲਰ ਵਾਲਿਆਂ ਦੇ ਜਾ ਤੇ ਆਪਣੇ ਟਰੱਕ ਨੂੰ 9x9 ਬਣਾ। ਜੀ ਹਾਂ, ਅਕਾਲ ਟਰੱਕ ਐਂਡ ਟ੍ਰੇਲਰ ਸੈਂਟਰ ਵਿਨੀਪੈਗ ਕੈਨੇਡਾ, ਜਿਹੜੇ ਹਰ ਤਰ੍ਹਾਂ ਦੀ ਮੇਜਰ ਤੇ ਮਾਈਨਰ ਟਰੱਕ ਐਂਡ ਟ੍ਰੇਲਰ ਰਿਪੇਅਰ ਕਰਦੇ ਹੈ, DOT ਸੇਫਟੀ ਇੰਸਪੈਕਸ਼ਨ ਕਰਦੇ ਹੈ। ਇਹ ਹਰ ਤਰ੍ਹਾਂ ਦੀ ਬ੍ਰੇਕਾਂ ਦੇ ਕੰਮ ਤੋਂ ਲੈ ਕੇ ਸਸਪੈਂਸ਼ਨ, ਟਾਇਰ ਇੰਸਟਾਲੇਸ਼ਨ, ਇਲੈਕਟ੍ਰਿਕ ਐਂਡ ਡਾਇਗਨੋਸ, ਰੀਬਿਲਡ ਟ੍ਰਾਂਸਮਿਸ਼ਨ, ਡਿਫਰੈਂਸ਼ੀਅਲ ਤੇ ਕਲਚ ਜੋਬਸ, ਆਇਲ ਚੇਂਜ, ਹਰ ਇੱਕ ਕੰਮ ਬੜੀ ਤਸੱਲੀ ਨਾਲ ਕਰਦੇ ਹੈ ਜੀ। ਇਹ MPI ਅਪਰੂਵਡ ਨੇ, ਔਰ ਹਾਂ, ਇਹ ਸੀਜ਼ਨਲ ਸਰਵਿਸਿਸ ਵੀ ਪ੍ਰੋਵਾਈਡ ਕਰਦੇ ਹੈ। 24 ਘੰਟੇ 7 ਦਿਨ ਦੀ ਸਰਵਿਸਿਸ ਲਈ ਤੇ ਵਧੇਰੇ ਜਾਣਕਾਰੀ ਲਈ ਕਾਲ ਕਰੋ 204-4962000 ਜਾਂ ਫਿਰ ਕਾਲ ਕਰੋ 204-770-0460। ਰੇਡੀਓ ਚੰਨ ਪਰਦੇਸੀ ਦਾ ਨਾਂ ਲੈਣ ਤੇ ਸਪੈਸ਼ਲ ਡਿਸਕਾਊਂਟ ਵੀ ਪਾਓ। ਅਕਾਲ ਟਰੱਕ ਐਂਡ ਟ੍ਰੇਲਰ ਸੈਂਟਰ ਵਿਨੀਪੈਗ ਕੈਨੇਡਾ। ਟੈਣਾ ਸਾਹਿਬ, ਸਤਿ ਸ੍ਰੀ ਅਕਾਲ ਜੀ, ਗੁਡ ਮਾਰਨਿੰਗ, ਕੀ ਹਾਲ ਚਾਲ ਨੇ ਤੁਹਾਡੇ? ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ, ਟੈਣਾ ਸਾਹਿਬ ਕਰਦੇ ਖਰਾ, ਚੜ੍ਹਦੀ ਕਲਾ ਚਾਹੀਦੀ ਹੈ। ਟੈਣਾ ਸਾਹਿਬ, ਕੀ ਕਹਿੰਦਾ ਮੌਸਮ ਬਹਾਰ ਪੰਜਾਬ ਦਾ? ਦੇਖੋ, ਪੰਜਾਬ ਦਾ ਮੌਸਮ ਜਿਹੜਾ ਟੈਣਾ ਸਾਹਿਬ, ਉਹ ਪਿਛਲੇ 24 ਘੰਟਿਆਂ ਤੋਂ ਥੋੜਾ ਜਿਹਾ ਬਦਲਿਆ ਹੋਇਆ।
लंघे कल सवेर के वे तो पंजाब थोड़ी थोड़ी हवा चलती है, कल बदलवाई भी रही है। मौसम विभाग ने यह गल कही है भी आने चार दिन पंजाब बदलवाई रह सकती है, कई थावान उत्ते किलमिल किलमिल हो सकती है, बूंदाबांदी की संभावना हैगी है, क्योंकि राजस्थान के वल धूड़ भरी हनेरी चल रही है तो उसका असर पंजाब के विच भी है। कल भी इतने थोड़ी जी हवा चली गई है, धूड़ भरी जी मौसम गंभीरा जा रहा, बाकी वक्त दसूगा की बनता, पर जेकर कोई किलमिल किलमिल होंगी है तो यह किसानों का मैं बड़ा वड्डा नुकसान मानता, क्योंकि कणक की वाढ़ी शुरू हो चुकी है पंजाब के विच, हुण मौसम साफ ही रहना जरूरी है, जेकर मौसम साफ नहीं रहा तो नुकसान। बिल्कुल इस कोई शक। दूजे पासे कोरोना ने अपना कहर मचाया होया सारे भारत दे विच, मरीजां दी गिनती च रिकॉर्ड तोड़ वाधा होया, लख तों वध नवे केस। हाँ बिल्कुल जी, भारत दे विच कोरोना दा कहर बेहद वड्डा हो चुकिया, लख दे करीब केस आ जाना यह कोई छोटी गल नहीं है, बहुत वड्डी गल है, बड़े दुख की गल है, पर गल यह जी कि यह सारा कुछ हो भी साडियां सरकारां ते साडियां अपणियां गलत गल्लां करके हो रहा, उसका कारण यह है भी असं कह दें भी भाई रैलिया कीतिया जा रही, रैलियां वाले कह दें धार्मिक थावान से कट करना, धार्मिक थावान वाले कह दें जी फलानिया थावान से भी इदा, वह कह दें जी बाजारा च भी इदा, वह कह दें जी रेलवे स्टेशन से भी इदा, यह मतलब कहने का यह है भी कोई भी इतने भारत के विषय ना तो यह सोच के राजी है भी जेकर फलाना बंदा मूर्खता करी जाता मैं ना करा, अगला कह दें जे उन्होंने करने की आज्ञा फिर मैंने क्यों नहीं की। दूजी गल यह है भी जिस तरीके के नाल मोदी साहब ने रैलियां के रिकॉर्ड पैदा किए, तो जो पंजाब के हर रोज इस वक्त अकाली दल के वालों रैलियां कीतिया जा रही, देखो गल एक पार्टी की नहीं, गल तो यह है भी भावें कोई भी करता हो इस वक्त इकट्ठ माड़ा ही माड़ा जेकर कोरोना है तो, पर नहीं लोग समझते, लोग सारा कुछ करी जाते हैं, लोगों को बड़ी चिंता है नहीं। बिल्कुल बिल्कुल कोई शक नहीं। दूजे पासे जी गल हुण किसानी कोल दी आ जी, आ गई जी, किसानां ने FCI दे दफ्तर घेरे ने समुचे पंजाब दे विच, मंडी कर्मचारी पल्लेदार मनीम आड़तीए ते ट्रांसपोर्टर सारे उन्हां सपोर्ट ते आ गए जी। देखो गल यह जी कि इस वक्त जदों किसानी नूं बहुत वड्डियां चुनौतियां दा सामना करना पै रहा है, तां हर रोज केंद्र दी सरकार दे वल्लों कोई ना कोई नवां इहो जिहा पंगा खड़ा कीता जा रहा जिहदे करके जिहड़ा किसान आ उहदा तराह निकलदा भी यार हुण साडे लई आ भी नवी गल लिआंदी आ, साडे लई आ भी इहनां ने नवी गल लिआंदी आ, पर उह विचारे जाण तां किथे जाण, उहनां दे कोल इक सिरड़ी आ ते उह उस सिरड़ी दे राही मुकाबला कर रहे आ, जिन्ना चिर उहनां दा दम नहीं भुलदा उह लगे पए आ ते उह लगे रहण, ते असीं भी कामना करदे ते जित हासिल करन इह भी कामना। हुण पिछले कुछ क हफ्तिआं तों जिस तरीके दे नाल केंद्र दी सरकार ने नग बल पाउणा शुरू कीता किसान नूं, क्योंकि यह गल कही हुई है भी जेकर तुसी अपनिया जमीना का रिकॉर्ड नहीं जमा करवाते तो फिर तुहाडी फसल की खरीद नहीं होनी, जे तुहाडी फसल की खरीद होगी तो तुहाडे खाते दे विच अदायगी नहीं आनी, तो असी तुहाडे खाते दे विच सीधे पैसे भेजने हैं, असी किसी होर नूं भेजने नहीं गए। इस मामले के उत्ते बड़ा वड्डा रौला, हुण मन लो जिहड़े तां बंदे मेरे नाम के उत्ते जमीन आ उहनूं तां जदों खाते दे विच आ जाऊगा सारा कुछ, पर जिहड़े बंदे ने ठेके दे उत्ते जमीन दित्ती है, जिहड़ा बंदा काश्तकार आ पर फसल का वो मालक हैगा खेत का मालक नहीं है, तो उहदे खाते दे विच की आऊगा, हुण जदों इह सवाल पैदा हुंदा तां इहदा उत्तर देण वाला कोई भी नहीं है। सो इस करके संयुक्त किसान मोर्चे दे सदस्य उत्ते यह जिहड़ा बहुत वड्डे पद्धर दे उत्ते लंघे कल FCI दे दफ्तर घेरन का प्रोग्राम बनाया गया सीगा ते घेरिया भी गया। सो वह घोर घेर के दफ्तर यह गल कही गई है जी कि असी FCI नूं भी बचाउण की कोशिश कर रहे हैं, क्योंकि सरकार दे वल्लों इहदा भी कम कर दिता गया समझो, क्योंकि सरकार इस वक्त हर चीज नूं वेचण ते तुरी हुई है। मैं तो इस गल दे उत्ते हैरान हाँ भई पहला तो इस तों इहनां ने लाल किले नूं ठेके ते दिता, डालमिया ग्रुप नूं दिता लाल किला ठेके दिते, लाल किले की मर्यादा की गल कर ली, लाल किला क्यों कर रहे हैं, लाल किले से झंडा क्यों लहराया, लाल किला इदा, पर इस वक्त तो लाल किला ठेके के उत्ते दिता होया, यह कि मर्यादा की गल करते हैं, किड़े सदमान की गल करते हैं, उन्हों इन्होंने काफी महंगा करोड़ों रुपये के हिसाब के नाल ठेके से दिता, तो हूँ उस तो बाद ताजमहल ठेके से देने की तैयारी चल रही है। भारत दिया बहुत व्डिया व्डिया जायदादा वो इस वक्त ठेके से देने की तैयारी है, भारत में कई मशहूर स्टेडियम
कई मशहूर गुफावान जड़िया आप देखने के लिए होर थावान होंगे इतिहास गुफावान समेत ताजमहल इन्होंने ठेके के उत्ते देने की तैयारी मुकम्मल हो चुकी है। यह हो सकता भी छे महीने से ठेके दे दे हो सकता भी चार महीने से दे दे पर अंदर खाते सारा काम कद निबड़ चुका है। पता लगता जी के 25,000 करोड़ रुपया जोड़ा वो ये राही इन्होंने वालों एकत्र किया जाना। सो इस वक्त देश दायदादा उन्होंने खतरा पैदा होया गया कद कह देंगे जी कि असी तो ताजमहल का ना ही बदल देना कद कह देंगे जी ठेक दे रहना तो कह रहे कि असल जायदादा जड़िया ये घाटेबंदियां साबित हो रही असी इस करके ठेके से दे रहे हैं क्योंकि खजाने के उत्ते बोझ पाऊंगा। हूँ सोचने वाली गलत वाले सब यह है भी जेडे बिजनेसमैन इन्हों ठेके उत्ते लेंगे वो घाटे बंदा सौदा किमें कर लेंगे जे कोई चीज नुकसान के ठेके लेने वाला उन्होंने यह पता हो गया जी कि ये बचना कुछ भी गा तो फिर वह बंदा करोड़ों रुपया ठेका क्यों देगा। मतलब यह है भी चीजों का मुनाफे बढ़ गई हैं नीतां वर्ग दी हुई पईआं। सो इस वक्त कदे LIC का प्राइवेट करन कर देना कदे इतने रेलवे स्टेशन ठेके से एयरपोर्ट ठेके के उत्ते इधर डाकघर ठेके के उत्ते सड़क ठेके के उत्ते स्कूल ठेके के उत्ते पता नहीं कड़ी चीज हम ठेके से चलती है जी। हजे तो टहना साहब शुक्र है रब का धन्यवाद करते हैं उस वाहगुरु का। ये हड्डा रोड़ी दियां जिहड़ियां चीजां ने सीमेंट दियां चीजां ने लोहे दियां चीजां ने उन्हां नूं दे रहे ने किते हड्ड मास तों बनी हुई चीज तुहाडा भैण भरा तुहाडी घरवाली तुहाडा पुत्तर धी उह ना ठेके ते देना शुरू कर देण। कईआं तों तां इहने नाते भी तोड़े होए ने घरवालियां तों नाते तोड़े होए ने पुत्तां धीआं तों नाते तोड़ी बैठे ने कई बंदे इह किते उहनां नूं ठेके ते देना ना शुरू कर देण जां फिर अपने आप ठेके ते चढ़ना ना शुरू कर देण उदों पंगा पै जूगा फिर। बिल्कुल जी कुछ भी संभव हैगा हुण तां ना कदे कदे शब्द मुक जांदे आ भी ये की कहते हैं तो की करते हैं। मैं तो कल एक खबर के उत्ते हैरान हो गया आसाम के वालों हुण क्योंकि वोटा पै रही इस वेले आसाम के एक थान उत्ते पोलिंग बूथ के उत्ते 90 वोटा मान लो भी एक एरिया तो उत्ते कुल 90 वोटा ही हैं 90 वोटा और उत्थे EVM के पै गई 171 वोटा उन वोटा जिसे 90 होन उसे EVM 171 वोटा पै जाण पर इसके बावजूद जेकर तुसी EVM दे विच कोई नुक्स कढ़िया तो तुसी वेस्ट होई आ। जेकर तुसी इहदे सिस्टम नूं माड़ा किया कि लोकतंत्र नूं खतरा पैदा करदे हो जेकर तुसी इस सिस्टम नूं गलत कहने हो तां कहने पाकिस्तान चले जाओ तो इदां दीआं स्थितियां हैगियां। सो हले भी कहने EVM बहुत भरोसेयोग EVM की समस्या कोई नहीं। उस दिन पहले ही आप खबर साझी की है BJP के एक उम्मीदवार की गड्डी के चिट्टे रंग की बलैरो गड्डी के EVM लभी है तो कहानी देखो कहने भी अभी सरकारी गड्डी के रख के EVM लगा रहे थे राह के गड्डी खराब होगी अभी एक गड्डी को हथ दिता उन्हें साड़ी EVM रखा ली निजी गड्डी ने तो वह देखो जी कमाल की गल जी गड्डी को हथ दिता वह BJP के उम्मीदवार की गड्डी बन गई। हम इन्होंने वालों ऐसे जो तक किया जा रहा तालाबंदी का डर जिहड़ा कोरोना करके डर जिहड़ा सताउंदा जा रहा है तुहानू लगदा भी हुण मजदूरां दी घाट होऊ पंजाब दे विच? देखो गल इह भी मजदूर जी बेचारे की करन क्योंकि जदों हुण लॉकडाउन पहलां शुरू होया सीगा पिछले साल उदों भी उन्होंने मन के 100 किस्म के डर से अज भी उन्होंने मन के 100 किस्म के डर है। गरीब बंदे ने दुख कमाना सौ खाना उन्होंने यह है जी कित यह ना हो फिर यह तालाबंदी हो जाए तो उस तो बाद असी फिर जोड़े वो रगड़े जाएंगे तो इस करके हम असी वेले फिर कोई ना कोई फैसला ले लीए। हम जानकारी यह प्राप्त हुई है जी कि जोड़े प्रवासी मजदूर आ भावें महाराष्ट्र च रेंगे भावें पंजाब के रेंगे आ उन्होंने मन के डर पत्थरिया हो कि असी जल्दी जल्दी फैसला कर लेंगे जब आप अपने घर चले जाएंगे तो या फिर आपका कोई होर फैसला ले लेंगे सरकार का कोई पता नहीं गा भी एक से कोई नवा फैसला ना कढ़ मारे कि भाई हुण एक बार फिर लॉकडाउन करता तो हुण तुसी भाई इन्ना चिर बाहर नहीं निकलना। पिछली बार भी वह डरदे करके इतों भजे सके तो उही डर उन्होंने मन के होना महाराष्ट्र के भी लखों की गिनती के जोड़े प्रवासी मजदूर आ वह इतने आते कम करने लिए उही जे मजदूर आ वह हम पंजाब के भी आते हैं। सो इस करके जो महाराष्ट्र के हर रोज हजारों की गिनती केस आ रहे हैं
ਤੇ ਪੰਜਾਬ ਦੇ ਵਿੱਚ ਵੀ ਆ ਰਹੇ ਆ ਤਾਂ ਉਹਨਾਂ ਦੇ ਮਨ ਦੇ ਵਿੱਚ ਡਰਤਾ ਹੈਗਾ ਹੀ ਆ। ਉਸ ਤੋਂ ਅਗਲੀ ਗੱਲ ਇਹ ਹੈਗੀ ਆ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਪਹਿਲੀ ਗੱਲ ਤਾਂ ਸਰਕਾਰ ਨੂੰ ਥੋੜਾ ਜਿਹਾ ਨਿਡਰ ਕਰਨਾ ਚਾਹੀਦਾ, ਸਰਕਾਰ ਨੂੰ ਬੇਭੂਸਗੀ ਨਹੀਂ ਆਪਣੀ ਦਿਖਾਉਣੀ ਚਾਹੀਦੀ, ਭਰੋਸੇ ਦੇ ਵਿੱਚ ਇਹਨਾਂ ਮਜ਼ਦੂਰਾਂ ਨੂੰ ਲੈਣਾ ਚਾਹੀਦਾ, ਕਿਉਂਕਿ ਇਹ ਜੋ ਕਮਾਉਂਦੇ ਸੋ ਖਾਂਦੇ ਆ। ਸੋ ਇਸ ਕਰਕੇ ਇਹਨਾਂ ਨੂੰ ਦੱਸਣਾ ਚਾਹੀਦਾ ਜੀ ਕਿ ਅਸੀਂ ਲੋਕਡਾਊਨ ਕਰ ਰਹੇ ਹਾਂ ਜਾਂ ਨਹੀਂ ਕਰ ਰਹੇ, ਕਿਉਂਕਿ ਜੇਕਰ ਇਹ ਚਲੇ ਜਾਂਦੇ ਆ ਤਾਂ ਖੇਤੀਬਾੜੀ ਦੇ ਉੱਤੇ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਆਪਾਂ ਜਾਣਦੇ ਵੀ ਖੇਤੀਬਾੜੀ ਤਾਂ ਪੰਜਾਬ ਦੀ ਤੇ ਹੋਰ ਸੂਬਿਆਂ ਦੀ ਪੂਰੀ ਤਰ੍ਹਾਂ ਨਿਰਭਰ ਇਹਨਾਂ ਲੋਕਾਂ ਦੇ ਉੱਤੇ ਆ। ਸੋ ਇਸ ਕਰਕੇ ਗੱਲ ਆਪਦੀ ਪਹਿਲਾਂ ਕਲੀਅਰ ਕਰ ਦੇਣੀ ਚਾਹੀਦੀ ਹੈ ਜਿਹੜੀ ਕਿ ਨਹੀਂ ਕੀਤੀ ਜਾ ਰਹੀ। ਉਸ ਤੋਂ ਅਗਲੀ ਗੱਲ ਇਹ ਹੈਗੀ ਆ ਕਿ ਪਿਛਲੇ ਦਿਨੀ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ DGP ਨੂੰ ਇੱਕ ਚਿੱਠੀ ਲਿਖੀ ਸੀਗੀ, ਉਸ ਚਿੱਠੀ ਦੇ ਵਿੱਚ ਕੁਝ ਗੱਲਾਂ ਕਹੀਆਂ ਸੀ। ਉਹਦੇ ਵਿੱਚ ਇਹ ਗੱਲ ਕਹੀ ਸੀ ਜੀ ਕਿ ਪੰਜਾਬ ਦੇ ਜਿਹੜੇ ਕਿਸਾਨ ਆ ਸਰਹੱਦੀ ਖੇਤਰ ਦੇ, ਉਹ ਪ੍ਰਵਾਸੀ ਮਜ਼ਦੂਰਾਂ ਨੂੰ ਨਸ਼ੇ ਪੱਤੇ ਦੇ ਉੱਤੇ ਲਾ ਕੇ ਤੇ ਆਪਦਾ ਖੇਤੀਬਾੜੀ ਦਾ ਕੰਮ ਕਰਵਾਉਂਦੇ ਆ, ਇਹ ਉਹਨਾਂ ਨੂੰ ਨਸ਼ੇ ਪੱਤੇ ਦੇ ਉੱਤੇ ਲਾ ਕੇ ਆਪਦੇ ਮਸਲੇ ਹੱਲ ਕਰਦੇ ਆ। ਤੇ ਏਦਾਂ ਨਹੀਂ ਚੱਲੂਗਾ ਕਿ ਸਾਨੂੰ ਕਦੇ ਵੀ ਜਾਣਕਾਰੀ ਮਿਲੀ ਆ ਵੀ ਭਾਈ ਪੰਜਾਬ ਦੇ ਕਿਸਾਨ ਕੀ ਕੁਝ ਕਰ ਰਹੇ ਆ। ਪਰ ਇਸ ਗੱਲ ਦੇ ਉੱਤੇ ਕਿਸਾਨਾਂ ਨੇ ਵੀ ਤੇ ਸਰਕਾਰ ਨੇ ਵੀ ਇਤਰਾਜ਼ ਜ਼ਾਹਰ ਕੀਤਾ ਸੀ ਕਿ ਤੁਸੀਂ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੋ। ਪਰ ਹੁਣ ਇੱਕ ਚੰਗੀ ਗੱਲ ਇਹ ਆ ਵੀ ਜਿਹੜੇ ਪ੍ਰਵਾਸੀ ਮਜ਼ਦੂਰ ਆ ਪੰਜਾਬ ਦੇ ਵਿੱਚ ਕੰਮ ਕਰਨ ਵਾਲੇ ਕਾਮੇ ਆ, ਉਹ ਵੀ ਸਾਹਮਣੇ ਆ ਗਏ ਆ। ਉਹਨਾਂ ਨੇ ਕੇਂਦਰ ਦੀ ਸਰਕਾਰ ਦੇ ਖਿਲਾਫ਼ ਮੋਰਚਾ ਖੋਲ ਲਿਆ। ਉਹ ਕਹਿੰਦੇ ਵੀ ਨਾ ਤਾਂ ਸਾਨੂੰ ਅੱਜ ਤੱਕ ਕਿਸੇ ਕਿਸਾਨ ਨੇ ਨਸ਼ੇ ਦੇ ਉੱਤੇ ਲਾਇਆ ਤੇ ਨਾ ਅਸੀਂ ਕਦੇ ਲੱਗੇ ਆ। ਉਹ ਕਹਿੰਦੇ ਜੀ ਤੁਸੀਂ ਜਾਣ ਬੁੱਝ ਕੇ ਪੰਜਾਬ ਦੀ ਕਿਸਾਨੀ ਨੂੰ ਬਦਨਾਮ ਕਰ ਰਹੇ ਆ ਤੇ ਅਸੀਂ ਵੀ ਕਿਸਾਨੀ ਦੇ ਨਾਲ ਖੜੇ ਆ। ਉਹ ਕਹਿੰਦੇ ਜੀ ਇੱਦਾਂ ਨੀ ਕਦੇ ਕੋਈ ਗੱਲ ਹੋਈ, ਕਦੇ ਤੁਸੀਂ ਬਣਾ ਕੇ ਦੱਸਦੇ ਹੋ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੀ ਇਸ ਗੱਲ ਦੇ ਖਿਲਾਫ਼ ਆ, ਕਿਉਂਕਿ ਉਹ ਕਹਿੰਦੇ ਜੀ ਅਸੀਂ ਤਾਂ ਇੱਥੇ ਦਹਾਕਿਆਂ ਤੋਂ ਕੰਮ ਕਰ ਕਰਕੇ ਆਪਦੇ ਪੱਕੇ ਮਕਾਨ ਵੀ ਬਣਾਏ ਆ, ਅਸੀਂ ਤਾਂ ਆਪਦੇ ਕਾਰੋਬਾਰ ਵੀ ਸ਼ੁਰੂ ਕਰ ਲਏ ਆ, ਅਸੀਂ ਤਾਂ ਪੀੜ੍ਹੀ ਦਰ ਪੀੜ੍ਹੀ ਵੀ ਇੱਥੇ ਆਉਂਦੇ ਹਾਂ, ਪਰ ਤੁਸੀਂ ਜਾਣ ਬੁੱਝ ਕੇ ਕਿਸਾਨਾਂ ਨੂੰ ਖੱਜਲ ਕਰ ਰਹੇ, ਪੰਜਾਬ ਦੀ ਕਿਸਾਨੀ ਦੇ ਬਾਰੇ ਮਾੜਾ ਸੋਚਦੇ ਹੋ। ਸੋ ਮੈਂ ਵੀ ਅੱਜ ਤੱਕ ਦੇਖਿਆ ਨੀ ਕਦੇ ਐਤਵਾੜਾ ਸਾਹਿਬ ਵੀ ਕਿਸੇ ਪ੍ਰਵਾਸੀ ਮਜ਼ਦੂਰ ਨੇ ਕਿਹਾ ਹੋਵੇ ਕਿ ਝੋਨਾ ਲਾਉਣ ਦੇ ਬਦਲੇ ਜਿਹੜੇ ਮੇਰੇ ਪੈਸੇ ਸੀਗੇ ਤੇ ਉਹ ਕਿਸਾਨ ਨੇ ਮਾਰ ਲਏ ਆ। ਇਹ ਤਾਂ ਹੋ ਸਕਦਾ ਵੀ 4 ਦਿਨ ਲੇਟ ਹੋ ਜਾਣ, ਕਿਉਂਕਿ ਕਈ ਪਾਸੋਂ ਆਈ ਚਲਾਈ ਹੁੰਦੀ ਆ। ਨਾ ਮੈਂ ਕਦੇ ਇਹ ਦੇਖਿਆ ਵੀ ਕਿਸੇ ਪ੍ਰਵਾਸੀ ਮਜ਼ਦੂਰ ਨੇ ਪ੍ਰੈਸ ਕਾਨਫਰੰਸ ਕੀਤੀ ਹੋਵੇ ਕਿਸਾਨ ਦੇ ਖਿਲਾਫ਼ ਵੀ ਕਿਵੇਂ ਭਾਈ ਮੇਰੇ ਪੈਸੇ ਮਾਰ ਲਏ ਆ। ਸੋ ਇੱਦਾਂ ਦੀਆਂ ਗੱਲਾਂ, ਪਰ ਕੇਂਦਰ ਦੀ ਸਰਕਾਰ ਹਰ ਰੋਜ਼ ਕੋਈ ਨਾ ਕੋਈ ਵੀ ਸਾਜ਼ਿਸ਼ ਕਰਦੀ ਹੈ ਵੀ ਇਹਨਾਂ ਨੇ ਆਹ ਨਹੀਂ ਜੀ ਹੁਣ ਆਹ ਕਰਤਾ। ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ ਇਹ। ਟਿਣਾ ਸਾਹਿਬ ਇੱਕ ਚੰਗੀ ਖਬਰ ਵੀ ਪੰਜਾਬ ਦੇ ਲਈ ਆਈ ਹੋਈ ਹੈ ਜਿਹੜੀ ਆਪਣੇ ਕੋਲ, ਮੈਂ ਤੁਹਾਡਾ ਆਪਦਾ ਟਰੈਕ ਪੁੱਛਣ ਦੀ ਕੋਸ਼ਿਸ਼ ਕਰੂੰਗਾ। ਪੰਜਾਬ ਦੀ ਜਿਹੜੀ ਦੇ ਲਈ ਕਣਕ ਦੀ ਜਿਹੜੀ ਖਰੀਦ ਹੈ ਉਹਦੇ ਵਾਸਤੇ CCL ਨੂੰ ਹਰੀ ਝੰਡੀ ਮਿਲੀ ਹੈ ਰਿਜ਼ਰਵ ਬੈਂਕ ਆਫ ਜਿਹੜਾ RBI ਨੇ। ਪੰਜਾਬ ਵਿੱਚ ਆਗਾਮੀ ਹਾੜੀ ਮੰਡੀਕਰਨ ਸੀਜ਼ਨ ਲਈ ਮੌਜੂਦਾ ਅਪ੍ਰੈਲ ਦੇ ਅੰਤ ਤੱਕ ਜਿਹੜੀ ਹੈ 21,658 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਜਿਹੜੀ CCL ਜਿਹਨੂੰ ਕਹਿੰਦੇ ਆ ਉਹਨੂੰ ਹਰੀ ਝੰਡੀ ਦੇ ਦਿੱਤੀ ਹੈ ਜੀ। ਇਹ ਚ ਪੰਜਾਬ ਸਰਕਾਰ ਨੇ ਬਿਲਕੁਲ ਇਹ ਪੰਜਾਬ ਦੀ ਸਰਕਾਰ ਨੇ ਦਿੱਤੀ ਵੀ ਹੈ। ਪੰਜਾਬ ਦੀ ਸਰਕਾਰ ਦਾ ਇਹ ਫਰਜ਼ ਨਹੀਂ ਬਣਦਾ ਕਿ ਉਹ ਦੇਵੇ। ਇਹਦੇ ਵਿੱਚ ਇਹ ਹਰ ਸਾਲ ਦਿੱਤੀ ਜਾਂਦੀ ਹੈ, ਸਾਲ ਦੇ ਵਿੱਚ ਝੋਨਾ ਖਰੀਦਣ ਵੇਲੇ ਵੀ ਕਣਕ ਖਰੀਦਣ ਵੇਲੇ ਵੀ ਰਕਮ ਤਾਂ ਤੈਅ ਕਰਨੀ ਹੀ ਪੈਂਦੀ ਹੈ ਕਿ ਐਤਕੀ ਅਸੀਂ ਇੰਨੀ ਰਕਮ ਜਿਹੜੀ ਉਹ ਰੱਖੀ ਹੈ ਇਸ ਕੰਮ ਦੇ ਲਈ। ਸੋ ਇਹ ਇੱਕ ਉਹ ਵੀ ਵੇਲਾ ਹੈਗਾ ਜਦੋਂ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵਾਰ ਵਾਰ ਇਹ ਗੱਲ ਕਹੀ ਜਾਂਦੀ ਹੈ ਕਿ ਮੈਂ ਕੇਂਦਰ ਦੀ ਸਰਕਾਰ ਦੇ ਕੋਲੋਂ ਮਿਲਣ ਦਾ ਵਕਤ ਮੰਗ ਰਿਹਾ, ਮੈਂ ਮੋਦੀ ਸਾਹਿਬ ਦੇ ਕੋਲੋਂ ਮਿਲਣ ਦਾ ਵਕਤ ਮੰਗ ਰਿਹਾ, ਕਿਉਂਕਿ ਮੈਂ ਜਾ ਕੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰ ਦੇਣਾ ਚਾਹੁੰਦਾ ਵੀ ਤੁਸੀਂ ਜਿਹੜਾ ਫੈਸਲਾ ਕਰ ਰਹੇ ਹੋ ਇਸ ਫੈਸਲੇ ਦੇ ਨਾਲ ਕਿੰਨਾ ਵੱਡਾ ਨੁਕਸਾਨ ਹੋਣ ਲੱਗਾ, ਉਹਨਾਂ ਨੂੰ ਮਿਲਣ ਤਾਂ ਵਕਤ ਹੀ ਨਹੀਂ ਮਿਲਦਾ। ਤਾਂ ਉਹਨਾਂ ਨੇ ਆਪਣੀ ਸਰਕਾਰ ਦੇ ਵੱਲੋਂ ਤਾਂ ਇਹ ਰਕਮ ਕੱਸ ਲਈ ਹੈ, ਪਰ ਉਹ ਅੱਗੇ ਗੱਲ ਕਹੀ ਜਾਂਦੀ ਜੀ ਕਿ ਤੁਸੀਂ ਪਹਿਲਾਂ ਖਾਤੇ ਜਮ੍ਹਾਂ ਕਰਵਾਓ ਸਾਨੂੰ, ਤੁਸੀਂ ਆਪਦੀ ਜ਼ਮੀਨ ਦਾ ਰਿਕਾਰਡ ਦਿਓ, ਅਸੀਂ ਉਹਦੇ ਵਿੱਚ ਸਿੱਧੇ ਪੈਸੇ ਪਾਉਣੇ ਆ। ਜੇਕਰ ਉਹ ਸਿੱਧੇ ਪੈਸੇ ਪਾਉਣ ਵਾਲੀ ਜਿਹੜ ਦੇ ਉੱਤੇ ਅੜੇ ਰਹਿੰਦੇ ਆ ਤਾਂ ਫਿਰ ਇਸ ਕੈਸ਼ ਦੀ ਕੀ ਤੱਕ ਬਣੂਗੀ, ਗੱਲ ਤਾਂ ਇਹ ਹੈਗੀ ਆ। ਸੋ ਜਿੰਨੀ ਦੇਰ ਤੱਕ ਕੈਪਟਨ ਅਮਰਿੰਦਰ ਸਿੰਘ ਨੂੰ ਮੋਦੀ ਕੋਲੇ ਜਾਣ ਦਾ ਵਕਤ ਨਹੀਂ ਮਿਲਦਾ ਗਾ, ਕਿਉਂਕਿ ਉਹਨਾਂ ਨੇ ਕੱਲ ਇਹ ਗੱਲ ਕਹੀ ਵੀ ਦੋਵੇਂ ਦੇ ਵਿਚਾਰੇ ਤਿੰਨ, ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਅਸੀਂ ਹੁਣ ਖਰੀਦ ਸ਼ੁਰੂ ਕਰਨੀ ਆ। 10 ਤਰੀਕ ਤੋਂ ਪੰਜਾਬ ਦੇ ਵਿੱਚ 10 ਅਪ੍ਰੈਲ ਤੋਂ ਫਸਲ ਦੀ ਖਰੀਦ ਸ਼ੁਰੂ ਹੋ ਜਾਣੀ ਕਣਕ ਦੀ, ਤੇ ਉਸ ਤੋਂ ਬਾਅਦ ਕੀ ਬਣੂਗਾ ਇਹਦੇ ਉੱਤੇ ਸਵਾਲ ਖੜਾ ਹੋਇਆ। ਬਿਲਕੁਲ ਬਿਲਕੁਲ ਦੇਖਦੇ ਹਾਂ ਜੀ ਵਾਕਈ ਕੀ ਬਣੂਗਾ। ਉਧਰ ਗਾਇਕ ਦਿਲਜਾਨ ਦਾ ਅੰਤਿਮ ਸੰਸਕਾਰ ਜਿਹੜਾ ਕਿ ਬਹੁਤ ਹੀ ਨਵ ਅੱਖਾਂ ਦੇ ਨਾਲ ਜਾਏ ਕਹਿ ਦਈਏ ਬਹੁਤ ਹੀ ਸਦਮੇ ਦੇ ਨਾਲ ਕਰ ਦਿੱਤਾ ਗਿਆ ਹੈ। ਹਰ ਇੱਕ ਬੰਦੇ ਦੀਆਂ ਮੈਨੂੰ ਉਮੀਦ ਹੈ ਵੀ ਜਿੰਨੇ ਵੀ ਇਹ ਖ਼ਬਰ ਦਾ ਪਤਾ ਲੱਗਿਆ ਉਸ ਨੇ ਇਸ ਦੀ
ਅਣ ਮੌਕੇ ਦੀ ਜੀ ਆਪਾਂ ਜਿਹੜੀ ਮੌਤ ਜਿਹੜੀ ਦਲਜਾਨ ਦੀ ਹੋਈ ਹੈ ਸੋਗ ਪ੍ਰਗਟਾਇਆ ਜੀ ਟੈਨਾ ਸਾਹਿਬ ਬਿਲਕੁਲ ਜੀ ਇਹ ਹੈ ਜੀ ਬਹੁਤ ਦੁੱਖ ਦਾ ਮੌਕਾ ਇਹੋ ਜਿਹਾ ਦੁੱਖ ਕਿਸੇ ਦੇ ਉੱਤੇ ਆਵੇ ਨਾ ਇਹਦੀ ਤਾਂ ਅਸੀਂ ਕਾਮਨਾ ਹਮੇਸ਼ਾ ਕਰਦੇ ਹਾਂ ਕਿਉਂਕਿ ਦਿਲਜਾਨ ਵਰਗੇ ਨੌਜਵਾਨ ਚਲੋ ਦਿਲਜਾਨ ਦੀ ਥਾਂ ਦੇ ਉੱਤੇ ਕੋਈ ਹੋਰ ਵੀ ਹੁੰਦਾ ਕਿਸੇ ਹੋਰ ਕਲਾ ਖੇਤਰ ਨਾਲ ਜੁੜਿਆ ਹੁੰਦਾ ਉਹਦੀ ਵੀ ਬਹੁਤ ਵੱਡੀ ਲੋੜ ਆ ਤੇ ਦਿਲਜਾਨ ਨੇ 31 ਸਾਲ ਦੀ ਉਮਰ ਦੇ ਵਿੱਚ ਜੋ ਨਾਮਣਾ ਖੱਟਿਆ ਜਿਸ ਤਰੀਕੇ ਦੇ ਨਾਲ ਉਹਨੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਦਾ ਦਾਇਰਾ ਬਣਾਇਆ ਜਿਵੇਂ ਉਹਦੀ ਗਾਇਕੀ ਦੇ ਦੀਵਾਨੇ ਸੀਗੇ ਲੋਕ ਜਿਵੇਂ ਉਹਦੀ ਪ੍ਰਸ਼ੰਸਾ ਦੇ ਵਿੱਚ ਸ਼ਬਦ ਮੁੱਕ ਜਾਂਦੇ ਆ ਉਹਦੇ ਜਾਣ ਦਾ 31 ਸਾਲ ਦੀ ਉਮਰ ਦੇ ਵਿੱਚ ਜਾਣ ਦਾ ਦੁੱਖ ਆ ਜਿਹੜਾ ਉਹ ਚਲੋ ਸਾਡੇ ਵਰਗੇ ਲੋਕਾਂ ਨੂੰ ਤਾਂ ਰਹਿਣੀ ਆ ਜਿਹੜੇ ਉਹਦੇ ਟੱਬਰ ਦੇ ਜੀ ਆ ਜਿਹੜੇ ਉਹਦੇ ਪਰਿਵਾਰਕ ਮੈਂਬਰ ਆ ਉਹਨਾਂ ਦੇ ਮਨਾਂ ਦੇ ਉੱਤੇ ਕੀ ਬੀਤਦਾ ਹੋਊਗਾ ਆਪਾਂ ਇਸ ਗੱਲ ਨੂੰ ਸਮਝ ਸਕਦੇ ਹਾਂ ਮਾਪਿਆਂ ਨੇ ਜਿਹੜਾ ਉਹਨੂੰ ਪਾਲ ਕੇ ਇੰਨਾ ਵੱਡਾ ਕੀਤਾ ਤੇ ਅਖੀਰ ਦੇ ਉੱਤੇ ਇਹ ਖਬਰ ਆਉਂਦੀ ਹੈ ਜੀ ਕਿ ਉਹਦੀ ਤਾਂ ਮੌਤ ਹੋ ਗਈ ਆ ਤਾਂ ਉਹਨਾਂ ਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ ਅੰਦਾਜ਼ਾ ਲਾਉਣਾ ਔਖਾ ਸੀਗਾ ਉਹ ਦਿਲਜਾਨ ਚਲਾ ਗਿਆ ਉਹਨੂੰ ਕਈ ਦਿਨ ਮੋਰਚਰੀ ਦੇ ਵਿੱਚ ਰੱਖਣਾ ਪਿਆ ਉਹਦੀ ਮ੍ਰਿਤਕ ਦੇਹ ਨੂੰ ਉਹਦਾ ਕਾਰਨ ਇਹ ਆ ਵੀ ਉਹਦੇ ਪਰਿਵਾਰਕ ਮੈਂਬਰ ਆ ਜਿਹੜੇ ਉਹ ਕੈਨੇਡਾ ਦੇ ਵਿੱਚ ਰਹਿੰਦੇ ਆ ਉਹਦੀ ਮਾਤਾ ਜਿਹੜੀ ਹੈਗੀ ਘਰ ਵਾਲੀ ਉਹ ਕੈਨੇਡਾ ਦੇ ਵਿੱਚ ਉਹ ਜਿਹੜੀ ਬੱਚੀ ਆ 2 ਸਾਲ ਦੀ ਉਹ ਕੈਨੇਡਾ ਦੇ ਵਿੱਚ ਉਹ ਫਿਰ ਜਦੋਂ ਹੁਣ ਕੈਨੇਡਾ ਤੋਂ ਵਾਪਸ ਪਰਤ ਕੇ ਆਏ ਆ ਤਾਂ ਉਹਦਾ ਸੰਸਕਾਰ ਆ ਜਿਹੜਾ ਉਹ ਲੰਘੇ ਕੱਲ ਕੀਤਾ ਗਿਆ ਭਾਰਤੀ ਤਰੀਕ ਦੇ ਮੁਤਾਬਕ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਸੀਗੇ ਉਹਦੇ ਪਿਆਰੇ ਸੀਗੇ ਉਹਦੇ ਚਾਹੁਣ ਵਾਲੇ ਉਹਦੇ ਮਾਪੇ ਸੀ ਕਲਾਕਾਰ ਭਾਈਚਾਰਾ ਸੀ ਰਾਜਨੀਤਿਕ ਲੋਕ ਸੀ ਸੋ ਹਰ ਇੱਕ ਦੀ ਅੱਖ ਛਲਕ ਰਹੀ ਸੀ ਹਰ ਇੱਕ ਦੀ ਅੱਖ ਜਿਹੜੀ ਉੱਥੇ ਉੱਠਣ ਰਹੀ ਸੀ ਕਿਉਂਕਿ ਕੁਦਰਤ ਨੇ ਕਹਿਰ ਬਹੁਤ ਵੱਡਾ ਕਮਾਇਆ ਸੋ ਮੈਂ ਪਿਛਲੇ ਕਈ ਹਫ਼ਤਿਆਂ ਤੋਂ ਕਈ ਮਹੀਨਿਆਂ ਤੋਂ ਇਸ ਗੱਲੋਂ ਬੜਾ ਮਾਯੂਸ ਵੀ ਹਾਂ ਵੀ ਹਰ ਰੋਜ਼ ਕੋਈ ਨਾ ਕੋਈ ਖ਼ਬਰ ਇਹੋ ਜਿਹੀ ਆਉਂਦੀ ਹੈ ਮੌਤ ਦੀ ਜਿਹੜੀ ਕਿ ਬੰਦੇ ਨੂੰ ਚੀਰ ਕੇ ਰੱਖ ਜਾਂਦੀ ਆ ਆਹ ਹੁਣ ਸ਼ੌਕਤ ਅਲੀ ਸਾਹਿਬ ਦੀ ਮੌਤ ਦੀ ਖ਼ਬਰ ਆ ਗਈ ਆ ਉਹ ਜਹਾਨੋਂ ਚਲੇ ਗਏ ਆ ਉਸ ਤੋਂ ਪਹਿਲਾਂ ਦਿਲਜਾਨ ਚਲਾ ਗਿਆ ਉਹਦੇ ਤੋਂ ਪਹਿਲਾਂ ਸਰਦੂਲ ਸਿਕੰਦਰ ਚਲੇ ਗਏ ਆ ਉਹਦੇ ਨਾਲ ਹੀ ਬੀ ਐਸ ਨਰੰਗ ਸਾਹਿਬ ਚਲੇ ਗਏ ਆ ਜਗਜੀਤ ਵੀਰ ਵੀ ਬੜੇ ਮਹਾਨ ਗਜ਼ਲ ਗਾਇਕ ਉਹ ਚਲੇ ਗਏ ਆ ਨਰਿੰਦਰ ਚੰਚਲ ਜਿਹੜੇ ਕਿ ਭੇਟਾਂ ਗਾਉਂਦੇ ਹੁੰਦੇ ਸੀ ਉਹ ਚਲੇ ਗਏ ਆ ਰਜਿੰਦਰ ਪਰਦੇਸੀ ਜਿਹੜੇ ਕਿ ਗਜ਼ਲ ਗੋ ਸੀਗੇ ਬਾਕਬਾਲ ਉਹ ਚਲੇ ਗਏ ਆ ਸੋ ਇਹਨਾਂ ਮਹੀਨਿਆਂ ਦੇ ਵਿੱਚ ਅਸੀਂ ਇੰਨਾ ਕੁਝ ਗਵਾ ਲਿਆ ਵੀ ਪੁੱਛੋ ਕਸਮਾਂ ਜੀ ਬਿਲਕੁਲ ਬਿਲਕੁਲ ਦੂਜੇ ਪਾਸੇ ਗੈਂਗਸਟਰ ਦਲਪ੍ਰੀਤ ਸਿੰਘ ਬਾਬਾ ਉਹਦੇ ਜੇਲ੍ਹ ਚੋਂ ਫੋਨ ਕਾਲ ਜਿਹੜੀਆਂ ਵਾਇਰਲ ਹੋਈਆਂ ਨੇ ਕੀ ਕੜਵਾਸ ਮਚਾਇਆ ਉਹਨਾਂ ਨੇ ਫਿਰ ਬਾਹਰ ਆ ਉਹਦੇ ਫੋਨ ਕਾਲਸ ਨੇ ਦੇਖੋ ਗੱਲ ਤਾਂ ਇਹ ਸੀ ਕਿ ਪੰਜਾਬ ਦੇ ਵਿੱਚ ਨਾ ਤਾਂ ਪਹਿਲਾਂ ਘੱਟ ਸੀਗੇ ਗੈਂਗਸਟਰ ਤੇ ਨਾ ਹੀ ਹੁਣ ਗੈਂਗਸਟਰ ਘੱਟ ਆ ਲਗਾਤਾਰ ਗੈਂਗਸਟਰ ਦੀਆਂ ਖ਼ਬਰਾਂ ਸਾਹਮਣੇ ਆਉਂਦੀਆਂ ਜਦੋਂ ਮੈਂ ਇਸ ਗੱਲ ਦੇ ਉੱਤੇ ਵੀ ਪੰਜਾਬ ਦੇ ਵਿੱਚ ਚੱਲਦਾ ਕੀ ਆ ਤੇ ਕਿੰਨੀ ਦੇਰ ਤੱਕ ਇਹ ਕੁਝ ਚੱਲਦਾ ਰਹੂਗਾ ਪੰਜਾਬ ਦੇ ਵਿੱਚ ਜਿਹੜੀ ਵੀ ਪਾਰਟੀ ਦੀ ਸਰਕਾਰ ਹੁੰਦੀ ਆ ਉਹ ਕਹਿ ਦਿੰਦੀ ਕਿ ਅਸੀਂ ਤਾਂ ਹੁਣ ਗੈਂਗਸਟਰ ਮੁਕਾਤੇ ਆ ਗੈਂਗਸਟਰ ਤਾਂ ਖਤਮ ਕਰਤੇ ਆ ਐਂ ਕਰਤਾ ਉਹ ਕਰਤਾ ਪਰ ਪੰਜਾਬ ਦੀਆਂ ਜ਼ਿਲ੍ਹਿਆਂ ਦੇ ਵਿੱਚ ਇਹ ਨਹੀਂ ਚੱਲਦਾ ਹੁਣ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਜਿਹੜਾ ਮੁਖਤਾਰ ਅੰਸਾਰੀ ਯੂਪੀ ਦਾ ਗੈਂਗਸਟਰ ਇੱਥੇ ਪੰਜਾਬ ਦੀ ਜੇਲ੍ਹ ਚ ਬੰਦ ਆ ਰੋਪੜ ਵਾਲੀ ਚ ਉਹਦੇ ਬਾਬਤ ਕੱਲ ਖ਼ਬਰ ਆਈ ਹੈ ਰੋਪੜ ਦੀ ਜੇਲ੍ਹ ਦੇ ਵਿੱਚੋਂ ਇੱਕ ਬੰਦਾ ਜ਼ਮਾਨਤ ਦੇ ਉੱਤੇ ਬਾਹਰ ਆਇਆ ਉਹਨੇ ਆ ਕੇ ਨਵੇਂ ਖੁਲਾਸੇ ਕੀਤੇ ਆ ਉਹ ਕਹਿੰਦਾ ਜੀ ਮੈਂ ਜੇਲ੍ਹ ਦੇ ਵਿੱਚ ਆ ਕੇ ਅੱਖੀ ਵੇਖਿਆ ਮੁਖਤਾਰ ਅੰਸਾਰੀ ਨੂੰ ਤਾਂ ਦਵਾਈਆਂ ਵਾਂਗੂ ਰੱਖਿਆ ਹੋਇਆ ਉਹ ਕਹਿੰਦਾ ਜਿਹੜੀ ਉਹਦੀ ਬੈਰਕ ਆ ਉਸ ਬੈਰਕ ਦੇ ਵਿੱਚ ਵਿਸ਼ੇਸ਼ ਸਿਕਿਉਰਿਟੀ ਲੱਗੀ ਹੈ ਕਿਸੇ ਵੀ ਬੰਦੇ ਨੂੰ ਸਾਡੇ ਵਰਗੇ ਨੂੰ ਪਰਲੇ ਪਾਰ ਨਹੀਂ ਜਾਣ ਦਿੰਦੇ ਤੇ ਉੱਥੇ ਇੱਕ ਲੇਡੀ ਅਕਸਰ ਹੀ ਆਉਂਦੀ ਹੈ ਇੱਕ ਔਰਤ ਉਹਦੇ ਕੋਲ ਅਕਸਰ ਆਉਂਦੀ ਹੈ ਹੁਣ ਪਤਾ ਨਹੀਂ ਔਰਤ ਕੀ ਕਰਨ ਆਉਂਦੀ ਹੈ ਕੌਣ ਆ ਉਹ ਔਰਤ ਕਹਿੰਦੇ ਪਰ ਉਹਨੂੰ ਪੂਰੀ ਆਗਿਆ ਹੈਗੀ ਆ ਵੀ ਜਦੋਂ ਮਰਜ਼ੀ ਆ ਜਦੋਂ ਮਰਜ਼ੀ ਆ ਉਸ ਤੋਂ ਬੜੀ ਗੱਲ ਉਹ ਕਹਿੰਦਾ ਇਹ ਆ ਵੀ ਉਹਦੀ ਬੈਰਕ ਦੇ ਵਿੱਚੋਂ ਅਕਸਰ ਕੂਕਰ ਦੀਆਂ ਸੀਟਕਾਂ ਦੀ ਆਵਾਜ਼ ਆਉਂਦੀ ਆ ਬੱਕਰਾ ਉੱਥੇ ਰੁੰਨਿਆ ਜਾਂਦਾ ਉੱਪਰ ਛੁੱਪੜ ਉੱਥੇ ਬਣਦਾ ਮੱਛੀ ਮੁੱਛੀ ਉੱਥੇ ਬਣਦੀ ਹੈ ਦਾਰੂ ਸ਼ਾਰੂ ਦੀ ਸਪਰਵਾਹ ਪਈ ਉਹਦੀ ਬੈਰਕ ਦੇ ਵਿੱਚ ਪੱਖਾ ਤੇ ਏਸੀ ਵੀ ਲੱਗਾ ਹੋਇਆ ਤੇ ਜੇ ਜੇਲ੍ਹ ਦੇ ਅਧਿਕਾਰੀਆਂ ਨੂੰ ਜੇਲ੍ਹ ਦੇ ਕਰਮਚਾਰੀਆਂ ਨੂੰ ਕਿਸੇ ਕਿਸਮ ਦੀ ਕੋਈ ਤੰਗੀ ਤਰਸੀ ਹੁੰਦੀ ਆ ਜੇ ਕਿਸੇ ਨੇ ਬਦਲੀ ਕਰਵਾਉਣੀ ਆ ਜਾ ਕੇ ਮੁਖਤਾਰ ਅੰਸਾਰੀ ਦੇ ਪੈਰੀ ਹੱਥ ਲਾਉਂਦੇ ਆ ਉਹ ਵੀ ਭਾਈ ਸਾਡੀ ਬਦਲੀ ਕਰਵਾ ਦਿਓ ਕਿਰਪਾ ਕਰਕੇ ਉਹ ਕਹਿੰਦਾ ਜੀ ਅੰਦਰ ਬੈਠਾ ਹੋਇਆ ਉਹਦਾ ਸਾਹਮਣਾ ਚਲਾ ਰਿਹਾ ਤੇ ਇਹ ਆਪਾਂ ਕਿਵੇਂ ਕਹਿ ਸਕਦੇ ਵੀ ਕਿ ਪੰਜਾਬ ਦੇ ਵਿੱਚ ਗੈਂਗਸਟਰ ਰਹੇ ਨੀ ਪੰਜਾਬ ਦੇ ਵਿੱਚ ਸਾਰਾ ਕੁਝ ਪਾਰਦਰਸ਼ੀ ਹੈ ਜੇਕਰ ਉਸ ਬੰਦੇ ਵੱਲੋਂ ਲਾਇਆ ਗਿਆ ਦੋਸ਼ ਸਹੀ ਹੈਗੇ ਤਾਂ ਉਸ ਤੋਂ ਬੜੀ ਗੱਲ ਇਹ ਹੈਗੀ ਵੀ ਕੱਲ ਬਠਿੰਡੇ ਦੀ ਜੇਲ੍ਹ ਦੇ ਵਿੱਚੋਂ ਗੈਂਗਸਟਰ ਦਲਪ੍ਰੀਤ ਬਾਬਾ ਜਿਹੜਾ ਜਿਹਨੇ ਪਰਮੇਸ਼ ਵਰਮੇ ਦੇ ਗੋਲੀ ਮਾਰੀ ਸੀ ਉਹ ਫੋਨ ਕਰਦਾ ਇੱਕ ਪੱਤਰਕਾਰ ਨੂੰ ਜੇਲ੍ਹ ਦੇ ਵਿੱਚ ਉਹ ਫੋਨ ਕਰਕੇ ਕਈ ਨਵੇਂ ਖੁਲਾਸੇ ਕਰਦਾ
ਉਹ ਕਹਿੰਦਾ ਜੀ ਅਸਲ ਦੇ ਵਿੱਚ ਅਸੀਂ ਪਿਛਲੇ ਕਈ ਦਿਨਾਂ ਤੋਂ ਇੱਥੇ ਜੇਲ੍ਹ ਦੇ ਅੰਦਰ ਭੁੱਖ ਹੜਤਾਲ ਤੇ ਬੈਠੇ ਹਾਂ। ਪੱਤਰਕਾਰ ਪੁੱਛਦਾ ਜੀ ਕਿਉਂ ਭੁੱਖ ਹੜਤਾਲ ਤੇ ਬੈਠੇ ਹਾਂ? ਉਹ ਕਹਿੰਦਾ ਜੀ ਇਸ ਕਰਕੇ ਬੈਠੇ ਹਾਂ ਕਿਉਂਕਿ ਸਾਡੇ ਅਧਿਕਾਰਾਂ ਦਾ ਉਲੰਘਣ ਕੀਤਾ ਜਾ ਰਿਹਾ। ਅਸੀਂ ਭਾਵੇਂ ਮਾੜੇ ਲੋਕ ਹੀ ਸਹੀ, ਪਰ ਜੇਲ੍ਹਾਂ ਦੇ ਵਿੱਚ ਬੈਠੇ ਲੋਕਾਂ ਦੇ ਵੀ ਤਾਂ ਅਧਿਕਾਰ ਹੁੰਦੇ ਆ। ਉਹਨੇ ਇਹ ਗੱਲ ਕਹੀ ਆ, ਕਹਿੰਦਾ ਜੀ ਕਿ ਸਾਨੂੰ ਤਾਂ 2 ਘੰਟੇ ਜੇਲ੍ਹ ਦੇ ਵਿੱਚ ਛੱਡਿਆ ਜਾਂਦਾ ਬੈਰਕ ਦੇ ਵਿੱਚ ਬਾਹਰ ਆਉਣ ਦਾ ਮੌਕਾ ਮਿਲਦਾ, ਬਾਕੀ ਤੇ ਜਿਹਨਾਂ ਨੂੰ 8-9 ਘੰਟੇ ਮਿਲਦਾ। ਤੇ ਉਹ ਕਹਿੰਦਾ ਜੀ ਕਿ ਜਿਹੜੀ ਪਰਮੇਸ਼ਵਰ ਨੇ ਇਹਦੇ ਗੋਲੀ ਮਾਰੀ ਸੀ, ਅਸੀਂ ਸਿਰਫ ਪੈਸਿਆਂ ਦੀ ਖਾਤਰ ਮਾਰੀ ਸੀ, ਤੇ ਮੈਂ ਕੁਝ ਕੁ ਮਾੜੇ ਕੰਮ ਵੀ ਕੀਤੇ ਆ, ਕੋਈ ਚੰਗੇ ਕੰਮ ਤਾਂ ਕੀਤੇ ਨੀ, ਪਰ ਇਸ ਦੇ ਬਾਵਜੂਦ ਸਾਡੇ ਅਧਿਕਾਰ ਤਾਂ ਅਧਿਕਾਰ ਹੀ ਹੈ। ਜਿਹੜੀ ਸਾਡੀ ਗੈਂਗਵਾਰ ਦੀਆਂ ਗੱਲਾਂ ਇਹ ਵੱਖਰੀਆਂ, ਪਰ ਜਿਹੜੇ ਸਾਡੇ ਅਧਿਕਾਰਾਂ ਨਾਲ ਉਲੰਘਣ ਕਿਹੜੀ ਗੱਲੋਂ ਹੋ ਰਿਹਾ? ਹੁਣ ਇੱਥੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ ਆ। ਜੇਲ੍ਹ ਦੇ ਵਿੱਚੋਂ ਜਿਹੜੇ ਕੈਦੀ ਆ, ਉਹ ਹਫ਼ਤੇ ਦੇ ਵਿੱਚ ਇੱਕ ਦਿਨ ਆਪਦੇ ਟੱਬਰ ਦੇ ਜੀਆਂ ਦੇ ਨਾਲ ਐਸ ਟੀ ਡੀ ਪੀ ਸੀ ਓ ਤੋਂ ਫੋਨ ਕਰ ਸਕਦੇ ਆ ਜੇਲ੍ਹ ਦੇ ਅੰਦਰ ਲੈ ਲੋ, ਪਰ ਜਦੋਂ ਉਹ ਆਪਣੇ ਟੱਬਰ ਨਾਲ ਗੱਲ ਕਰਦੇ ਆ, ਉਦੋਂ ਪੁਲਿਸ ਕਰਮਚਾਰੀ ਕੋਲੇ ਖੜਾ ਹੁੰਦਾ ਵੀ ਭਾਈ ਇਹ ਕੀ ਗੱਲ ਕਰ ਰਹੇ ਆ, ਕਿਤੇ ਕੋਈ ਇਹੋ ਜਿਹੀ ਰਾਇਤ ਨੀ ਬਣਾਉਂਦੇ ਕਿ ਭਾਈ ਜੇਲ੍ਹ ਦੇ ਨੁਕਸਾਨ ਹੋ ਜੇ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜੇ ਦਿਲਪ੍ਰੀਤ ਬਾਬਾ ਗੈਂਗਸਟਰ ਨੇ ਕਾਲ ਕੀਤੀ ਹੈਗੀ ਹੈ ਪੱਤਰਕਾਰ ਨੂੰ, ਇਹ ਆਪਣੇ ਮੋਬਾਈਲ ਤੋਂ ਕੀਤੀ ਆ ਜਾਂ ਐਸ ਟੀ ਡੀ ਤੋਂ ਕੀਤੀ ਆ? ਜੇ ਤਾਂ ਐਸ ਟੀ ਡੀ ਪੀ ਸੀ ਓ ਤੋਂ ਕੀਤੀ ਆ, ਪਰ ਜੇਲ੍ਹ ਦੇ ਅੰਦਰਲੀਆਂ ਗੱਲਾਂ ਬਾਹਰ ਦੱਸ ਰਿਹਾ ਕਿ ਪੁਲਿਸ ਵਾਲਾ ਕਿੱਥੇ ਖੜਾ, ਤੇ ਜੇ ਉਹਦੇ ਮੋਬਾਈਲ ਤੋਂ ਕੀਤੀ ਹੈ ਪਰਦੇ ਦੇ ਨਾਲ, ਤੇ ਫਿਰ ਜੇਲ੍ਹ ਦੇ ਵਿੱਚ ਮੋਬਾਈਲ ਕਿਵੇਂ ਚਲਾ ਗਿਆ? ਸੋ ਇੱਥੇ ਜੇਲ੍ਹ ਪ੍ਰਸ਼ਾਸਨ ਫਿਰ ਇੱਕ ਵਾਰੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਿਆ। ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਉਧਰ ਸੀ ਬੀ ਆਈ ਦੀ ਜਾਂਚ ਦੇ ਹੁਕਮਾਂ ਦੇ ਮਗਰੋਂ ਮਹਾਰਾਸ਼ਟਰ ਦੇ ਗ੍ਰਹਿ ਮੰਤਰੀ ਦੇਸ਼ਮੁਖ ਵੱਲੋਂ ਅਸਤੀਫ਼ਾ, ਨਾਲ ਦੀ ਨਾਲ ਹੀ ਮਹਾਰਾਸ਼ਟਰ ਦੇ ਜਿਹੜੇ ਨਵੇਂ ਗ੍ਰਹਿ ਮੰਤਰੀ ਦਲੀਪ ਪਾਟਲ ਜੀ, ਉਨ੍ਹਾਂ ਨੇ ਜ਼ਿੰਮੇਵਾਰੀ ਸੰਭਾਲ ਲਈ ਆਪਣੀ। ਬਿਲਕੁਲ ਜੀ, ਦਲੀਪ ਪਾਟਲ ਦੇ ਕੋਲ ਹੋਰ ਮਹਿਕਮੇ ਸੀਗੇ, ਉਹਨਾਂ ਦੇ ਉਹ ਮਹਿਕਮੇ ਜਿਹੜੇ ਉਹ ਵੰਡ ਦਿੱਤੇ ਗਏ ਆ ਬਾਕੀ ਸਾਥੀਆਂ ਨੂੰ, ਤੇ ਉਹਨਾਂ ਨੂੰ ਹੁਣ ਇਹ ਅਨਿਲ ਦੇਸ਼ਮੁਖ ਵਾਲਾ ਮਹਿਕਮਾ ਮਿਲ ਗਿਆ। ਚਲੋ ਦੇਖੋ, ਇਹ ਉਹਨਾਂ ਦੇ ਆਪਣੇ ਪ੍ਰਸ਼ਾਸਨਿਕ ਤੌਰ ਦੇ ਉੱਤੇ ਮਹੱਤਵਪੂਰਨ ਗੱਲਾਂ ਹੈਗੀਆਂ, ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ। ਪਰ ਸੋਲਾਂ ਦਾ ਸਵਾਲ ਇਹ ਆ ਵੀ ਜੋ ਡੀ ਜੀ ਪੀ ਹੈਗੇ ਆ ਮਹਾਰਾਸ਼ਟਰ ਦੇ ਸਾਬਕਾ ਪਰਮਵੀਰ ਸਿੰਘ, ਉਹਨਾਂ ਦੇ ਵੱਲੋਂ ਜਿਹੜੇ ਖੁਲਾਸੇ ਕੀਤੇ ਗਏ ਆ ਉਹ ਕਿੰਨੇ ਕੁ ਸਹੀ ਹੈਗੇ ਆ? ਸੋ ਉਹਨਾਂ ਦੇ ਵੱਲੋਂ ਖੁਲਾਸੇ ਇਹ ਕੀਤੇ ਗਏ ਸੀ ਜੀ ਕਿ 100 ਕਰੋੜ ਰੁਪਏ ਦੀ ਹੇਰਾਫੇਰੀ ਹੋਈ ਆ, 100 ਕਰੋੜ ਰੁਪਇਆ ਉਭਰਾਇਆ ਗਿਆ, 100 ਕਰੋੜ ਰੁਪਏ ਦੇ ਦੋਸ਼ ਲਾਏ ਸੀ ਉਹਨਾਂ ਦੇ ਘਪਲੇਬਾਜ਼ੀ ਦੇ, ਤੇ ਉਸ ਤੋਂ ਬਾਅਦ ਅਨਿਲ ਦੇਸ਼ਮੁਖ ਦੀਆਂ ਮੁਸ਼ਕਿਲਾਂ ਵੱਧ ਗਈਆਂ ਸੀ। ਹਾਲਾਂਕਿ ਅਨਿਲ ਦੇਸ਼ਮੁਖ ਨੇ ਗੱਲ ਕਹੀ ਜੀ ਕਿ ਮੈਂ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦਿੱਤਾ, ਇਹਦੀਆਂ ਗੱਲਾਂ ਦੇ ਵਿੱਚ ਕੋਈ ਸੱਚਾਈ ਹੈ ਨਹੀਂ ਜੀ। ਪਰ ਦੇਖੋ, ਇੱਕ ਵਿਕਟ ਉਹਨਾਂ ਨੇ ਲੈ ਲਈ ਆ ਕਿ ਹੁਣ ਦਲੀਪ ਪਾਟਲ ਦੇ ਉੱਤੇ ਜ਼ਿੰਮੇਵਾਰੀ ਮਹਾਰਾਸ਼ਟਰ ਦੇ ਗ੍ਰਹਿ ਮੰਤਰੀ ਦੇ ਤੌਰ ਦੇ ਉੱਤੇ ਪੈ ਗਈ ਹੈ। ਇੱਕ ਹੋਰ ਕਸੂਤੀ ਖ਼ਬਰ ਹੈ ਜੀ, ਮੈਂ ਕਸੂਤੀ ਉਹਨੂੰ ਇਸ ਕਰਕੇ ਕਹਿਣਾ, ਦਿੱਲੀ ਦੀਆਂ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਉੱਥੇ ਦਿੱਲੀ ਦੀਆਂ ਹੋ ਰਹੀਆਂ ਨੇ, ਜਿਹੜਾ ਸ਼ਰਨਾ ਧੜ ਹੈ ਉਹਨੇ ਆਪਣੇ ਪ੍ਰਚਾਰ ਦੇ ਲਈ ਨਾ ਦੇਵਨਗਰੀ ਦੀ ਵਰਤੋਂ ਕੀਤੀ ਹੈ, ਭਾਸ਼ਾ ਦੀ, ਗੁਰਮੁਖੀ ਦੀ ਜਗ੍ਹਾ ਦੇਵਨਗਰੀ ਜਿਹੜੀ ਹੈ ਤਕਰੀਬਨ ਹਿੰਦੀ ਦੇ ਵਿੱਚ ਹਿੰਦੀ ਵਾਲੇ ਪਾਸੇ ਨੂੰ ਚਲੀ ਜਾਂਦੀ ਹੈ, ਉਦਾਂ ਦੇ ਉਹਨਾਂ ਨੇ ਬੋਰਡ ਲਾਏ ਨੇ, ਤੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀ, ਦੇਵਨਗਰੀ ਦਾ ਪ੍ਰਚਾਰ ਕਰਨਾ, ਕਿਵੇਂ ਲੱਗਦਾ ਤੁਹਾਨੂੰ? ਦੇਖੋ, ਮੈਨੂੰ ਤਾਂ ਇਹ ਗਲਤ ਲੱਗਦਾ ਹੀ ਹੈ ਜੀ। ਇਹ ਗੱਲ ਕੱਲੇ ਸਰਨਾ ਗਰੁੱਪ ਦੀ ਨਹੀਂ ਜੀ, ਕਿ ਜਿਹੜੇ ਬਾਕੀ ਗਰੁੱਪ ਹਨ ਉਹਨਾਂ ਦੇ ਵਿੱਚੋਂ ਵੀ ਕਈਆਂ ਦੇ ਵੱਲੋਂ ਇਹ ਕੁਝ ਕੀਤਾ ਗਿਆ, ਜਿਹੜੇ ਬੋਰਡ ਲਾਏ ਆ, ਜਿਹੜੇ ਪੋਸਟਰ ਲਾਏ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ, ਉਹ ਆਪਦੇ ਪ੍ਰਚਾਰ ਵਾਲੇ ਬੋਰਡਾਂ ਦੇ ਉੱਤੇ ਦੇਵਨਾਗਰੀ ਦੀ ਵਰਤੋਂ ਕੀਤੀ ਆ, ਜਿਵੇਂ ਸਾਡੀ ਗੁਰਮੁਖੀ ਆ, ਜਿਵੇਂ ਅੰਗਰੇਜ਼ੀ ਦੀ ਉੱਪਰ ਰੋਮਨ ਲਿਪੀ ਕਹਿੰਦੇ ਆ, ਉਵੇਂ ਦੇਵਨਾਗਰੀ ਜਿਹੜੀ ਉਹਦੇ ਵਿੱਚ ਲਿਖਿਆ ਗਿਆ ਕਿ ਹਮ ਆਪਕੇ ਲਈ ਇਹ ਕਰੇਂਗੇ, ਹਮ ਆਪਕੇ ਲਈ ਉਹ ਕਰੇਂਗੇ। ਸਵਾਲ ਇਹ ਪੈਦਾ ਹੁੰਦਾ ਵੀ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਹੋਣ ਤੇ ਤੁਸੀਂ ਪੰਜਾਬੀ ਤੋਂ ਮੁਨਕਰ ਹੋ ਕੇ ਤੇ ਹਿੰਦੀ ਦੀ ਬੁੱਕਲ ਚ ਬਹਿ ਜਾਓ, ਤੇ ਅੱਗੇ ਉੱਤਰ ਇਹ ਦਿੱਤਾ ਜਾ ਰਿਹਾ ਜੀ ਕਿ ਜਿਹੜੀ ਇਹ ਪੀੜ੍ਹੀ ਹੈ ਨਾ ਦਿੱਲੀ ਵਰਗੇ ਸ਼ਹਿਰ ਦੀ ਮਹਾਨਗਰ ਦੀ, ਉਹਨੂੰ ਹਿੰਦੀ ਛੇਤੀ ਸਮਝ ਆਉਂਦੀ ਆ, ਉਹ ਪੰਜਾਬੀ ਜਾਣਦੇ ਨੇ, ਤੇ ਇਹ ਵੀ ਤਾਂ ਥੋੜੀ ਜਿਹੀ ਮੂਰਖ ਮਤ ਕਰਦੇ ਭਾਈ, ਤੁਸੀਂ ਹਾਲੇ ਤੱਕ ਨਿਆਣੇ ਨੂੰ ਪੰਜਾਬੀ ਨਹੀਂ ਸਿਖਾ ਸਕੇਗੇ। ਇਹ ਸਾਡੇ ਦੇਸ਼ ਦਾ ਕੈਸਾ ਸਿਸਟਮ ਆ ਵੀ ਭਾਈ ਅਸੀਂ ਲੋਕਾਂ ਨੂੰ ਉਹਨਾਂ ਦੀ ਮਾਂ ਬੋਲੀ ਤੋਂ ਵਾਂਝੇ ਕਰ ਰਹੇ ਹਾਂ, ਉਹਨਾਂ ਨੂੰ ਮਾਂ ਬੋਲੀ ਦੇ ਨਾਲ ਜੋੜ ਕੇ ਨਹੀਂ ਰੱਖ ਸਕੇ? ਸੋ ਇੱਦਾਂ ਦੇ ਸਵਾਲ ਹੈਗੇ ਆ। ਪਰ ਗੱਲ ਇਹ ਵੀ ਕਿ 25 ਅਪ੍ਰੈਲ ਨੂੰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ, ਇਹਦੇ ਵਿੱਚ ਉਹਨਾਂ ਨੇ ਸੱਚੀ ਮੁੱਚੀ ਗੱਲ ਇਹ ਵੀ ਸਿਰ ਧੜ ਦੀ ਬਾਜ਼ੀ ਲਾਈ ਵੀ ਆ। ਸਾਰੀਆਂ ਪਾਰਟੀਆਂ ਦਾਅਵਾ ਕਰ ਰਹੀਆਂ ਕਿ ਸੰਗਤ ਸਾਨੂੰ ਸੇਵਾ ਦਾ ਮੌਕਾ ਦੇਊਗੀ, ਪਰ ਇਹ ਸੇਵਾ ਸਿਰਫ ਸ਼ਬਦਾਂ ਦੀ ਆ, ਕੋਈ ਵੀ ਰਾਜਨੀਤਿਕ ਧੜਾ ਕੱਲੀ ਸੇਵਾ ਦੇ ਲਈ ਮਾਰਕੀਟ ਦੇ ਵਿੱਚ ਨਹੀਂ ਆਉਂਦਾ ਵਾ, ਤੇ ਇਹਨਾਂ ਨੇ ਧਾਰਮਿਕ ਚੋਣਾਂ ਨੂੰ ਵੀ ਇੱਕ ਮਾਰਕੀਟ ਬਣਾ ਕੇ ਰੱਖਿਆ ਹੋਇਆ। ਸੋ ਦੇਖੋ ਕਿਹਦਾ ਜੁਗਾੜ ਲੱਗਦਾ, ਪਰ ਕੋਸ਼ਾਂ ਸਾਰਿਆਂ ਦੇ ਵੱਲੋਂ ਸਿਰ ਧੜ ਦੇ।
उधर लास्ट खबर है टाणा साहब लुधियाने दे विच एक फैक्ट्री दा लेंटर डिग पिया, चार हलाक हो ने, 37 मजदूर जख्मी जी। बिल्कुल जी, बड़े दुख की खबर हैगी है कि लुधियाने दे विच एक कुछ वापरिया, लुधियाने च एक कुछ नहीं सी होना चाहिए, कितने भी ना हो गई। लुधियाने दे विच इक ट्रैक्टरां दे पुर्जे बनाने वाली फैक्ट्री है, ट्रैक्टर पार्ट्स बनाने वाली, उहदी तीजी मंगल दा लेंटर डिगया, जिदे करके 34-35 मजदूर है जो तो बचा ले गए, सुरक्षित कढ ले गए है, पर तीन मजदूर की हुण तक मौत हो चुकी है। तो लुधियाने के डीसी साहब के कहने के मुताबिक, मेरी कल डीसी साहब ने गल भी हुई थी, उन्होंने कहने के मुताबिक 3 से लेकर 5 मजदूर तक हुण भी थले हो सकते हैं। तो जिहड़ी पंजाब की सरकार है उहदे वल्लों जिहड़े मृतक आ उन्होंने टब्बरां नूं 2-2 लाख रुपया देने का ऐलान किया गया। तो यह गल आखी गई है कि जिहड़े जख्मी आ उन्होंने इलाज असं मुफ्त करवावे। सो दुख की घड़ी है, मौका औखा जी, तो बाकी देखते भी की बनता, पर ये कारण जो की कारण आ भी तीजी मंगल डिगी क्यों, लेंटर किवें डिगया, यह हम बाद पड़ताल करने वाली गल है। बहुत बहुत शुक्रिया टाणा साहब, बहुत बहुत धन्यवाद, लैन थोड़े को इजाजत फिर कल मिलने के बाद। सताल जी, मेहरबानी, शुक्रिया। सो दोस्तों, यह सरदार सवान टैणा जी सा जुड़े से जलंधर तो। अगला प्रोग्राम लैके गुरबच मान जी तैयार बैठे ने, चलदे मान साहब के मैं इतने दो इजाजत फिर मिलने के बाद। सताल दोस्तों, जुड़ते रहो रेडियो चन परदेसी।